ਸੋ ਹੁਣ ਆਪਾਂ ਵੀ ਗੋਇੰਗ ਟੂ ਫਰਦਰ ਡਾਊਨ ਆਪਾਂ ਬੇਸਿਕਸ ਲਰਨ ਕੀਤੇ ਆ ਵੀ ਗੋਇੰਗ ਇਨਟੂ ਮੋਰ ਟੈਕਨੀਕਲ ਡਿਟੇਲ ਕਿ ਟੈਕਨੀਕਲੀ ਮਾਰਕੀਟ ਜਿਹੜੀ ਆ ਕਿੱਦਾਂ ਫੰਕਸ਼ਨ ਕਰਦੀ ਆ ਕਿਹੜੇ ਜਿਹੜੇ ਦੋ ਪਿਲਰ ਹੁੰਦੇ ਆ ਜਦੋਂ ਆਪਾਂ ਮਾਰਕੀਟ ਨੂੰ ਐਨਾਲਾਈਜ਼ ਕਰਦੇ ਆ ਸੋ ਵੀ ਟਾਕ ਅਬਾਊਟ ਫੰਡਾਮੈਂਟਲ ਐਨਾਲਿਸਿਸ ਐਂਡ ਟੈਕਨੀਕਲ ਐਨਾਲਿਸਿਸ ਸੋ ਫੰਡਾਮੈਂਟਲ ਐਨਾਲਿਸਿਸ ਜਿਹੜੇ ਹੁੰਦੇ ਆ ਇਹ ਹੁੰਦੇ ਆ ਬੇਸਡ ਔਨ ਇਕਨੋਮਿਕ ਫੈਕਟਰਸ ਮਾਈਕਰੋ ਮੈਕਰੋ ਜਿੱਦਾਂ ਦੇ ਵੀ ਹੋਣ ਛੋਟੇ ਵੱਡੇ ਸਾਰੇ ਤਰ੍ਹਾਂ ਦੇ ਹੀ ਇਕਨੋਮਿਕ ਫੈਕਟਰ ਜਿਹੜੇ ਆ ਉਹਨਾਂ ਨੂੰ ਆਪਾਂ ਫੰਡਾਮੈਂਟਲ ਕੈਟੇਗਰੀ ਦੇ ਵਿੱਚ ਲੈ ਆਉਂਦੇ ਆ ਕਿਉਂਕਿ they move the market every day they give the value to the currencies ਉਹਨਾਂ ਦੀ ਕਰੰਸੀਆਂ ਦੀ ਜਿਹੜੀ ਵੈਲਿਊ ਆ ਘਟਣੀ ਵਧਣੀ ਉਹ ਡਿਪੈਂਡ ਕਰਦਾ ਹੁੰਦਾ ਫੰਡਾਮੈਂਟਲਸ ਦੇ ਉੱਤੇ ਤੇ ਟੈਕਨੀਕਲ ਜਿਹੜੇ ਹੁੰਦੇ ਆ ਇਹ ਮਕੈਨੀਕਲ ਤੇ ਬੇਸਡ ਹੁੰਦੇ ਆ ਟੈਕਨੀਕਲ ਹੁੰਦੇ ਆ ਜ਼ਿਆਦਾਤਰ ਜਦੋਂ ਤੁਸੀਂ ਚਾਰਟ ਰੀਡਿੰਗ ਕਰਦੇ ਆ ਸੋ ਜਿਹਨਾਂ ਲੋਕਾਂ ਨੂੰ ਲਰਨ ਕਰਨਾ ਹੈ ਚਾਰਟ ਰੀਡਿੰਗ ਕਿੱਦਾਂ ਸਿਗਨਲ ਬਣਾਉਣੇ ਆ ਜਿੱਦਾਂ ਮੈਂ ਰੋਜ਼ ਟ੍ਰੇਡਿੰਗ ਕਰਦਾ ਮੈਂ ਕਿਹੜੀਆਂ ਚੀਜ਼ਾਂ ਦੇਖਦਾ ਚਾਰਟਸ ਦੇ ਵਿੱਚ ਜਦੋਂ ਮੈਂ ਟੈਕਨੀਕਲ ਫੈਕਟਰ ਲੱਭਦਾ ਆ ਮੈਂ ਕਿੱਦਾਂ ਬਾਏ ਕਰਦਾ ਕਿੱਦਾਂ ਸੈਲ ਕਰਨ ਦਾ ਡਿਸੀਜਨ ਬਣਾਉਣਾ ਆ ਸੋ ਅੱਜ ਮੈਂ ਤੁਹਾਨੂੰ ਉਹ ਚੀਜ਼ਾਂ ਦਿਖਾਉਣੀਆਂ ਦੋਨਾਂ ਦੇ ਵਿੱਚ ਕਿ ਕਿਹੜੀਆਂ ਕੈਂਡਲਸ ਦੇਖੀ ਦੀਆਂ ਕਿਹੜੀਆਂ ਇੰਪੋਰਟੈਂਟ ਕੈਂਡਲਸ ਆ ਦੇਖਣ ਵਾਲੀਆਂ ਜਿਹੜੀਆਂ ਤੁਹਾਨੂੰ ਹੈਲਪ ਕਰਨਗੀਆਂ ਆਉਣ ਵਾਲੇ ਟਾਈਮ ਦੇ ਵਿੱਚ ਟੂ ਬਿਕਮ ਅ ਬੈਟਰ ਟ੍ਰੇਡਰ ਠੀਕ ਹੈ ਸੋ ਪਹਿਲਾਂ ਆਪਾਂ ਗੱਲ ਕਰਦੇ ਹਾਂ ਫੰਡਾਮੈਂਟਲ ਐਨਾਲਿਸਿਸ ਤੇ ਸੋ ਫੰਡਾਮੈਂਟਲ ਐਨਾਲਿਸਿਸ ਜਿਹੜੇ ਹੁੰਦੇ ਆ ਪ੍ਰਾਇਮਰੀ ਆਬਜੈਕਟਿਵ ਦੀ ਇੱਕੋ ਹੀ ਚੀਜ਼ ਇਹਦਾ ਪ੍ਰਾਇਮਰੀ ਆਬਜੈਕਟਿਵ ਜਿਹੜਾ ਆ ਕਿ ਤੁਹਾਨੂੰ ਨੌਲੇਜ ਦੇ ਨਾਲ ਫਿਲ ਕਰਨਾ ਤਾਂ ਕਿ ਤੁਸੀਂ ਜਿਹੜੀ ਮਾਰਕੀਟ ਜਿਹੜੀ ਫੋਰੈਕਸ ਮਾਰਕੀਟ ਦੇ ਬਿਹਾਈਂਡ ਜਿਹੜੀ ਮੇਨ ਫੋਰਸ ਆ ਜਿਹੜੀ ਡਰਾਈਵ ਕਰਦੀ ਆ ਮਾਰਕੀਟ ਨੂੰ ਉਹਦੇ ਬਾਰੇ ਤੁਹਾਨੂੰ ਦੱਸਣਾ ਕਿ ਕੀ ਇਹਦਾ ਪਰਪਸ ਆ ਕਿੱਦਾਂ ਇਹ ਮੂਵ ਕਰਦੀ ਮਾਰਕੀਟ ਨੂੰ ਤੁਹਾਨੂੰ ਐਜੂਕੇਟ ਕਰਨਾ ਕਿ ਇੱਕ ਕਿਉਂ ਮੋਸਟ ਪਪੂਲਰ ਮੈਥਡ ਆਫ ਐਨਾਲਿਸਿਸ ਕਿਉਂ ਆ ਫੰਡਾਮੈਂਟਲ ਐਨਾਲਿਸਿਸ ਜਿਹੜੇ ਡੇਟਾ ਪੁਆਇੰਟਸ ਹੈ ਟੂਲ ਜਿਹੜੇ ਹੈਲਪ ਕਰਦੇ ਤੁਹਾਨੂੰ ਬੈਟਰ ਇਨਫੋਰਮ ਟ੍ਰੇਡਿੰਗ ਡਿਸੀਜਨਸ ਇਦਾਂ ਦਾ ਇਹ ਟੌਪਿਕ ਆ ਜਿਹੜਾ ਬਹੁਤ ਵਾਈਡਰ ਵੀ ਕਵਰ ਹੁੰਦਾ ਆ ਪਰ ਇਹਨੂੰ ਸਹੀ ਤਰੀਕੇ ਦੇ ਨਾਲ ਆਪਾਂ ਕਿੱਦਾਂ ਕਵਰ ਕਰਨਾ ਆ I'm gonna go through all this today. Analysis refer to analysis ਇਹਦੇ ਚ ਪਤਾ ਕੀ ਹੁੰਦਾ ਹੈ ਆਪਾਂ ਜ਼ਿਆਦਾਤਰ ਪੋਲੀਟੀਕਲ ਸਿਚੁਏਸ਼ਨਸ ਨੂੰ ਐਨਾਲਿਸਿਸ ਕਰਦੇ ਆ ਕਿਸੇ ਕੰਟਰੀ ਦੇ ਵਿੱਚ ਗਵਰਨਮੈਂਟਸ ਕਿੱਦਾਂ ਆ ਸਟੇਬਲ ਗਵਰਨਮੈਂਟ ਆ ਅਨਸਟੇਬਲ ਗਵਰਨਮੈਂਟ ਆ ਪਾਲਿਸੀਜ਼ ਕਿੱਦਾਂ ਦੀਆਂ ਆ ਲਿਬਰਲ ਆ ਡੈਮੋਕ੍ਰੈਟਿਕ ਕਿੱਦਾਂ ਦੀਆਂ ਪਾਲਿਸੀਜ਼ ਉੱਥੇ ਦੀ ਕੰਟਰੀ ਦੀਆਂ ਆ ਇਕਨੋਮਿਕ ਕੰਡੀਸ਼ਨ ਕੀ ਆ ਕੰਟਰੀ ਗਰੋ ਕਰ ਰਹੀ ਆ ਕੰਟਰੀ ਨਹੀਂ ਗਰੋ ਕਰ ਰਹੀ ਇੰਡਸਟਰੀ ਗਰੋ ਹੋ ਰਹੀ ਆ ਲੇਬਰ ਗਰੋ ਹੋ ਰਹੀ ਆ ਉੱਥੇ ਦੇ ਲੋਕਾਂ ਕੋਲ ਜੌਬਾਂ ਹੈਗੀਆਂ ਜਾਂ ਨਹੀਂ ਕਿੰਨੇ ਲੋਕੀ ਉੱਥੇ ਅਨਇੰਪਲੋਇਡ ਆ ਸੋ ਫਿਜ਼ੀਕਲ ਇਵੈਂਟਸ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ ਆਪਾਂ ਫੰਡਾਮੈਂਟਲਸ ਦੇ ਵਿੱਚ ਕਵਰ ਕਰਦੇ ਹਾਂ ਥੀਸ ਮੇ ਕੰਸਿਸਟ ਆਫ ਰਿਪੋਰਟਸ ਇਹਦੇ ਚ ਕਾਫੀ ਜ਼ਿਆਦਾ ਰਿਪੋਰਟਸ ਜਿਹੜੀਆਂ ਆਪਾਂ ਰੋਜ਼ ਤੁਸੀਂ ਦੇਖਿਆ ਹੋਣਾ ਮੈਨੂੰ ਜੇ ਤੁਸੀਂ ਮੈਨੂੰ ਫੋਲੋ ਕਰਦੇ ਆ ਟਾਈਮ ਤੋਂ ਕਿ ਆਪਾਂ ਕਿੱਦਾਂ ਗੱਲਾਂ ਕਰੀਆਂ ਕਿ ਅਨਇੰਪਲੋਇਮੈਂਟ ਵੱਧ ਗਈ ਆ ਇਕਨੋਮਿਕ ਮੋਨਿਟਰੀ ਪਾਲਿਸੀਜ਼ ਆ ਚੇਂਜ ਹੋ ਗਈਆਂ ਅਮਰੀਕਾ ਵਾਲੇ ਆ ਕਰਦੇ ਆ ਯੂਰਪ ਵਾਲੇ ਆ ਕਰਦੇ ਪਏ ਆ ਇਕਨੋਮਿਕ ਗਰੋਥ ਰੇਟ ਆ GDP ਫਿਗਰਸ ਜਿਹੜੀਆਂ ਆਪਾਂ ਨੋਰਮਲੀ ਚੈੱਕ ਕਰਦੇ ਆ ਸੋ ਇਹ ਸਾਰੀਆਂ ਚੀਜ਼ਾਂ ਨੋਰਮਲੀ ਮੈਂ ਜਿਹੜੀਆਂ ਰੋਜ਼ ਐਵਰੀਡੇ ਲੈਵਲ ਤੇ ਗੱਲਾਂ ਕਰਦਾ ਰਹਿੰਦਾ ਇਹ ਤੁਹਾਨੂੰ ਰੋਜ਼ ਸਮਝਣੀਆਂ ਪੈਂਦੀਆਂ ਆ ਇਹ ਤੁਹਾਨੂੰ ਦੇਖਣਾ ਪੈਂਦਾ ਕਿ ਕਿਹੜੀ ਕੰਟਰੀ ਦੀ ਅੱਜ GDP ਆ ਰਹੀਆਂ ਕਿਹੜੀ ਕੰਟਰੀ ਦੀਆਂ ਅੱਜ ਇੰਟਰਸਟ ਰੇਟ ਰਿਜ਼ਲਟ ਆ ਰਹੇ ਆ ਕੀ ਮਤਲਬ ਕਿਸੇ ਕੰਟਰੀ ਦੇ ਵਿੱਚ ਕੀ ਇਵੈਂਟ ਹੋ ਰਿਹਾ ਜਿੱਦਾਂ ਹੁਣ 2024 ਆ 2024 ਦੇ ਵਿੱਚ ਆਈ ਥਿੰਕ ਦੁਨੀਆ ਦੀਆਂ 12 ਕੰਟਰੀਆਂ ਦੇ ਵਿੱਚ ਜੋ ਵੋਟਸ ਹੋਣ ਜਾ ਰਹੀਆਂ ਇਹ ਸਾਰੀਆਂ ਕੰਟਰੀਆਂ ਜਿਹੜੀਆਂ ਕਿੱਦਾਂ ਅਫੈਕਟ ਹੋਣਗੀਆਂ VOTING ਕੀ ਇਹਨਾਂ ਦਾ ਪੋਲੀਟੀਕਲ ਸਿਨੈਰੀਓ ਇਹਨਾਂ ਕੰਟਰੀਆਂ ਦਾ ਕਿੱਦਾਂ ਇਹ ਮਾਰਕੀਟ ਨੂੰ ਅਫੈਕਟ ਕਰਨਗੀਆਂ ਸੋ ਦੇयर इज ਅ lot to learn before trading in the market is essential that forex traders have at least general understanding of forces that can affect the world of currency market ਸੋ ਜਿਹੜੇ ਫੋਰੈਕਸ ਟ੍ਰੇਡਰ ਤੁਸੀਂ ਫੋਰੈਕਸ ਟ੍ਰੇਡਿੰਗ ਕਰਨੀ ਚਾਹੁੰਦੇ ਆ ਤੁਹਾਨੂੰ ਇਹ ਲੀਸਟ ਆ ਇਹ ਬਹੁਤ ਪਤਾ ਹੋਣਾ ਚਾਹੀਦਾ ਤੁਹਾਨੂੰ ਇਹਦੇ ਬਾਰੇ ਕਿ ਇਹ ਫੰਡਾਮੈਂਟਲਸ ਹੁੰਦੇ ਕੀ ਆ ਇਹ ਕਿਹੜੇ ਦਿਨ ਹੁੰਦੇ ਆ ਕਿੱਦਾਂ ਇਹਨਾਂ ਦੀ ਇਨਫੋਰਮੇਸ਼ਨ ਫਾਈਂਡ ਆਊਟ ਕਰਨੀ ਆ ਕੀ ਇਹ ਇਵੈਂਟ ਹੁੰਦੇ ਆ ਜਿਹੜੇ ਇਹ ਮਾਰਕੀਟ ਨੂੰ ਮੂਵ ਕਰਦੇ ਤੇ ਕਿਉਂ ਮੂਵ ਕਰਦੇ ਆ ਕਿਉਂਕਿ ਜਿੰਨੀ ਵੀ ਦੁਨੀਆ ਦੀਆਂ ਕੰਟਰੀਆਂ ਆ ਸਾਰੀਆਂ ਹੀ they base their currency's value is based on their monetary policies their political situation ਉਹ ਕੰਟਰੀ ਇਕਨੋਮਿਕਲੀ ਕਿੰਨੀ ਸਟਰੋਂਗ ਆ ਸੋ ਇਸ ਕਰਕੇ ਇਹ ਫੰਡਾਮੈਂਟਲ ਐਨਾਲਿਸਿਸ ਜਿਹੜੇ ਆ ਸਾਰਾ ਕੁਝ ਮੈਟਰ ਕਰਦੇ ਆ ਮਾਰਕੀਟ ਦੇ ਵਿੱਚ ਤੁਹਾਨੂੰ ਜਿਹੜੇ ਵੀ ਟ੍ਰੇਡਰ ਆ ਉਹਨੂੰ ਪਤਾ ਹੋਣਾ ਚਾਹੀਦਾ ਕਿ ਫੰਡਾਮੈਂਟਲਸ ਹੈ ਕੀ ਆ ਸੋ ਇਹਦੇ ਚ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਦੋ ਤਰ੍ਹਾਂ ਦੀਆਂ ਅਜ਼ੰਪਸ਼ਨ ਜਿਹੜੀਆਂ ਮੇਨ ਵਿੱਚ ਕਵਰ ਕਰਦੇ ਆ ਆਪਾਂ ਇੱਕ ਹੁੰਦਾ ਲੌਂਗ ਟਰਮ ਟਾਈਮ ਫਰੇਮਸ ਫੰਡਾਮੈਂਟਲ ਦੇ ਵਿੱਚ ਹੁੰਦਾ ਕਿ ਜਿੱਦਾਂ ਹੁਣ ਇੰਟਰਸਟ ਰੇਟ ਵਧਣੀ ਸ਼ੁਰੂ ਹੋ ਗਿਆ ਆ ਸੋ ਸਾਡਾ ਲੌਂਗ ਟਰਮ ਜਿਹੜਾ ਟਾਈਮ ਫਰੇਮ ਇਹ ਹੋ ਗਿਆ ਕਿ ਇਹ ਇੱਕੋ ਵਾਰੀ ਨਹੀਂ ਵਧਣੇ ਇਹ 2-4 ਮਹੀਨੇ 6 ਮਹੀਨੇ 10 ਮਹੀਨੇ ਜਾਂ ਸਾਲ 2 ਸਾਲ ਵੱਧਦੇ ਰਹਿਣੇ ਆ ਕਿਉਂਕਿ until government reach some specific goal ਜਾਂ ਇਨਫਲੇਸ਼ਨ ਦਾ ਜਾਂ ਮੋਨਿਟਰੀ ਵੈਲਿਊ ਜਿਹੜੀ ਹੈ ਕੰਟਰੀ ਦੀ ਉਸ ਹਿਸਾਬ ਨਾਲ
ਸੋ ਜਿਹੜਾ ਵੀ ਗੋਲ ਗਵਰਨਮੈਂਟ ਨੇ ਸੈੱਟ ਕੀਤਾ ਹੁੰਦਾ ਦੇ ਵਾਂਟ ਟੂ ਰੀਚ ਟੂ ਇੰਟਰਸਟ ਰੇਟ। ਜੀਡੀਪੀ ਫਿਗਰਸ ਆ, ਜਦੋਂ ਮੰਥਲੀ ਜੀਡੀਪੀ ਫਿਗਰਸ ਆਉਣੀਆਂ ਉਹਦੇ ਨਾਲ ਸਾਨੂੰ ਪਤਾ ਲੱਗਦਾ ਕਿ ਇਹ ਕੰਟਰੀ ਜਿਹੜੀ ਮੰਥਲੀ ਇਦਾਂ ਗਰੋ ਕਰ ਰਹੀ ਆ, ਕੁਆਟਰਲੀ ਇਦਾਂ ਗਰੋ ਕਰ ਰਹੀ ਆ, ਹਾਫ ਈਅਰਲੀ ਇਦਾਂ ਤੇ ਈਅਰਲੀ ਇਦਾਂ। ਸੋ ਆਉਣ ਵਾਲੇ ਈਅਰ ਦੇ ਵਿੱਚ ਇਹ ਕਿੱਦਾਂ ਗਰੋ ਕਰੇਗੀ। ਸੋ ਵੀ ਬੇਸਡ ਔਨ ਸਮਾਲ ਇੰਡੀਕੇਟਰਸ ਵੀ ਅਸਿਊਮ ਕਿ ਇਹ ਕੰਟਰੀ ਇੱਧਰ ਨੂੰ ਜਾ ਰਹੀ ਆ। ਇਹ ਜਿੰਨਾ ਵੀ ਡੇਟਾ ਸਾਨੂੰ ਮਿਲਦਾ ਆ ਛੋਟੇ ਛੋਟੇ ਇਵੈਂਟਸ ਦੇ ਥਰੂ, ਮੰਥਲੀ ਇਵੈਂਟਸ ਜਾਂ ਵੀਕਲੀ ਇਵੈਂਟਸ ਦੇ ਥਰੂ, ਉਸ ਹਿਸਾਬ ਨਾਲ ਅਸੀਂ ਲੌਂਗ ਟਰਮ ਐਨਾਲਾਈਜ਼ ਕਰਦੇ ਆ ਮਾਰਕੀਟ ਨੂੰ। ਕਰੰਸੀ ਟ੍ਰੇਡਿੰਗ ਰਿਲੇਸ਼ਨਸ਼ਿਪ ਬਿਟਵੀਨ ਵਨ ਕੰਟਰੀ ਕਰੰਸੀਜ਼ ਟੂ ਅਨਦਰਸ। ਸੋ ਕਰੰਸੀ ਜਿਹੜੀ ਆ ਆਪਾਂ ਮੇਨਲੀ ਜਦੋਂ ਟ੍ਰੇਡ ਵੀ ਕਰਦੇ ਆ, ਸਾਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਕਿ ਇੱਕ ਕੰਟਰੀ ਦੀ ਜਿਹੜੀ ਟ੍ਰੇਡਿੰਗ ਕਰ ਰਹੇ ਆ ਆਪਾਂ, ਦੂਜੀ ਕੰਟਰੀ ਦੀ ਕਰੰਸੀ ਦੇ ਨਾਲ ਟ੍ਰੇਡਿੰਗ ਕਰਨੀ ਆ। ਸੋ ਦੋ ਕੰਟਰੀਆਂ ਹਰੇਕ ਟ੍ਰੇਡ ਦੇ ਵਿੱਚ ਇਨਵੋਲਵ ਹੁੰਦੀਆਂ। ਸੋ ਤੁਹਾਨੂੰ ਥੋੜੀ ਬਹੁਤੀ ਫਾਈਨੈਂਸ਼ੀਅਲ ਨੌਲੇਜ ਹੋਣੀ ਚਾਹੀਦੀ ਆ। ਇਹ ਕੰਟਰੀਆਂ ਜਿਹੜੀਆਂ ਆ ਕਿੱਦਾਂ ਇਹ ਡਾਟਾ ਕਲੈਕਟ ਕਰਦੀਆਂ, ਕਿੱਦਾਂ ਇਹ ਡਾਟਾ ਸ਼ੋ ਕਰਦੀਆਂ, ਹਾਊ ਜੈਨੂਅਨ ਆ ਤੇ ਠੀਕ ਹੈ। ਸੋ ਬਹੁਤ ਸਾਰੀਆਂ ਕੰਟਰੀਆਂ ਕਈ ਮੈਨੀਪੂਲੇਟ ਵੀ ਕਰਦੀਆਂ ਡੇਟਾ ਗੈਦਰ ਕਰਨ ਨੂੰ। ਜਦੋਂ ਚਾਈਨਾ ਇਜ਼ ਹਿਊਜ ਕੰਟਰੀ, ਉੱਥੇ ਬਹੁਤ ਸਾਰੇ ਡੇਟਾ ਜਦ ਤੱਕ ਉਹ ਲੋਕਾਂ ਦੇ ਸਾਹਮਣੇ ਆਉਂਦਾ ਇਟ ਗੈਟ ਮੈਨੀਪੂਲੇਟਡ। ਰਿਐਲਿਟੀ ਤੇ ਰੀਅਲ, ਇਸੇ ਕਰਕੇ ਬਹੁਤ ਸਾਰੇ ਲੋਕੀ they don't trade Chinese currencies. This is the bigger reason they don't trade it as well, because they don't know the current real situation of China. ਸੋ ਕਿਸੇ ਕੰਟਰੀ ਦੇ ਵਿੱਚ ਕਿੱਦਾਂ ਦੇ ਚੇਂਜਸ ਆ ਰਹੇ ਆ, ਸਾਰੇ ਇਹ ਪਤਾ ਹੋਣੇ ਚਾਹੀਦੇ ਆ ਕਿ ਜਿਹੜੀਆਂ ਇਵੈਂਟਸ ਆ ਕਿਦੋਂ ਹੋਲਡ ਹੁੰਦੇ ਆ, ਕਿੱਥੇ ਹੈਲਡ ਹੁੰਦੇ ਆ। ਸੋ ਆਮ ਗੋਇੰ ਟੂ ਟੇਕ ਯੂ ਕੈਨ ਗੋ ਟੂ ਨਾਰਮਲੀ investing.com। investing.com ਦੇ ਉੱਤੇ ਜਾ ਕੇ ਯੂ ਕੈਨ ਚੇਂਜ ਯੂਰ ਕੰਟਰੀ ਫਲੈਗ, ਜਾਂ ਜਿਹੜੇ ਵੀ ਰੀਜਨ 'ਚ ਤੁਸੀਂ ਰਹਿੰਦੇ ਆ, ਸਾਈਡ ਤੇ ਰਾਈਟ ਹੈਂਡ ਸਾਈਡ ਤੇ ਟੌਪ ਤੇ ਹੁੰਦਾ ਆ। ਤੇ ਜਦੋਂ ਫਲੈਗ ਚੇਂਜ ਕਰ ਲਿਆ ਦੈਨ ਯੂ ਲੁੱਕ ਫॉर ਇਕਨੋਮਿਕ ਕੈਲੰਡਰ। ਜਦੋਂ ਇਕਨੋਮਿਕ ਕੈਲੰਡਰ ਤੇ ਕਲਿੱਕ ਕਰੋਗੇ ਇਟ ਵਿਲ ਬੀ ਸ਼ੋਇੰਗ ਯੂ ਅਕੋਰਡਿੰਗ ਟੂ ਯੋਰ ਕੰਟਰੀਜ਼ ਟਾਈਮ ਫਰੇਮ ਕਿ ਇਹ ਜਿਹੜਾ ਟਾਈਮ ਆ, ਇਹ ਜਿਹੜਾ ਇਵੈਂਟ ਆ ਕਿਹੜੇ ਟਾਈਮ ਫਰੇਮ ਤੇ ਹੋਣਾ ਆ। ਐਂਡ ਦੈਨ ਯੂ ਨੀਡ ਟੂ ਮੇਕ ਐ ਐਫਰਟ ਟੂ ਅਟੈਂਡ ਦੈਟ ਇਵੈਂਟ, ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਇਹ ਇਵੈਂਟ ਦੇ ਹੋਣ ਦੇ ਨਾਲ ਮਾਰਕੀਟ ਦੇ ਵਿੱਚ ਕੀ ਮੂਵ ਹੁੰਦਾ ਆ। ਫੰਡਾਮੈਂਟਲ ਨਿਊਜ਼ ਅਨਾਉਂਸਮੈਂਟ ਔਨ ਸਪੈਸੀਫਿਕ ਕੰਟਰੀਜ਼ ਹੈਲਥ। ਕਿਸੇ ਕੰਟਰੀ ਦੀ ਹੈਲਥ ਕਿੱਦਾਂ ਆ, ਉਹਦੇ ਦੀ ਮਤਲਬ ਇਕਨੋਮੀ ਕਿੱਦਾਂ ਕਰ ਰਹੀ ਆ। ਕੈਨ ਬੀ ਲਾਈਕ ਪੋਪਿੰਗ ਅ ਸ਼ੂਗਰ ਪਿਲ, ਇਟ ਇਜ਼ ਰੀਅਲੀ ਰੈਂਪ ਦ એનર્ਜੀ ਆਫ ਦ ਮਾਰਕੀਟ ਪਾਰਟਿਸਿਪੈਂਟਸ। ਸੋ ਜੇ ਕਿਸੇ ਕੰਟਰੀ ਦੇ ਵਿੱਚ ਕੋਈ ਵਧੀਆ ਇਕਨੋਮਿਕ ਇਵੈਂਟ ਹੁੰਦਾ ਆ, ਉਹ 3 ਸਟਾਰ ਇਵੈਂਟ ਹੁੰਦਾ, ਜਿਹੜੇ ਜਿੱਦਾਂ ਟੌਪ ਇਵੈਂਟਸ ਜਿੱਦਾਂ ਇੰਟਰਸਟ ਰੇਟ ਹੋ ਗਿਆ, ਅਨਐਮਪਲੋਇਮੈਂਟ ਫਿਗਰ ਹੋ ਗਈਆਂ, ਇੰਡਸਟਰੀਅਲ ਪ੍ਰੋਡਕਸ਼ਨ ਹੋ ਗਈ, ਜੀਡੀਪੀਜ਼ ਹੋ ਗਈਆਂ, ਇੰਟਰਸਟ ਰੇਟ, ਬਹੁਤ ਸਾਰੇ ਇਦਾਂ ਦੇ ਇਵੈਂਟ ਹੁੰਦੇ ਜਿਹੜੇ ਮੇਨਲੀ ਕੰਟਰੀ ਨੂੰ ਮੂਵ ਕਰਦੇ। ਸੋ ਇਹ ਇਦਾਂ ਹੁੰਦਾ ਜਿੱਦਾਂ ਸ਼ੂਗਰ ਪਿਲ ਪੌਪ ਕਰਦੇ ਆ, ਬਿਕੋਜ਼ ਇਟ ਗਿਵਸ ਅ એનર્ਜੀ ਟੂ ਦ ਮਾਰਕੀਟ। ਮਾਰਕੀਟ ਜਦੋਂ ਇਹ ਇਵੈਂਟ ਦੇਖਦੀ ਆ ਕਿ ਗਵਰਨਮੈਂਟ ਨੇ ਇੰਟਰਸਟ ਰੇਟ ਵਧਾਤਾ, ਸੋ ਮਾਰਕੀਟ ਜਿਹੜੀ ਉਹ ਹਾਈਪ ਹੋ ਜਾਂਦੀ ਹੈ ਕਿ ਹੁਣ ਇਹ ਪਹਿਲਾ ਇੰਟਰਸਟ ਰੇਟ ਵਧਿਆ, ਮਤਲਬ ਹੁਣ ਗਵਰਨਮੈਂਟ ਨੇ ਹੋਰ ਵੀ ਇੰਟਰਸਟ ਰੇਟ ਵਧਾਉਣੇ ਆ, ਕਿਉਂਕਿ ਗਵਰਨਮੈਂਟ ਹੁਣ ਇਸ ਪਾਸੇ ਨੂੰ ਸੋਚਣ ਲੱਗ ਪਈ ਕਿ ਵੀ ਗੋਟ ਟੂ ਹਾਈ ਅਪ ਦ ਇੰਟਰਸਟ ਰੇਟ ਟੂ get the less money in the market, get the demand down, get more people unemployed, ਤਾਂ ਕਿ ਅਨਐਮਪਲੋਇਮੈਂਟ ਹੋਣ ਨਾਲ ਮਾਰਕੀਟ ਦੇ ਵਿੱਚ ਡਿਮਾਂਡ ਘਟੂਗੀ, ਡਿਮਾਂਡ ਘਟਣ ਦੇ ਨਾਲ ਪ੍ਰਾਈਜ਼ਾਂ ਜਿਹੜੀਆਂ ਆ ਥੱਲੇ ਆਉਣਗੀਆਂ। ਸੋ ਇਸ ਕਰਕੇ ਗਵਰਨਮੈਂਟ देयर own way of putting pressure on the market ਕਿ ਇਨਫਲੇਸ਼ਨ ਨੂੰ ਕਿੱਦਾਂ ਕੰਟਰੋਲ ਕਰਨਾ। ਬਹੁਤ ਸਾਰੇ ਤਰੀਕੇ ਹੁੰਦੇ ਆ। ਅਨਐਮਪਲੋਇਮੈਂਟ ਰੇਟ ਜਿਹੜੀ ਆ ਉਹ ਦੱਸਦੀ ਆ ਕਿ ਕਿੰਨੇ ਇਸ ਕੰਟਰੀ ਦੇ ਵਿੱਚ ਲੋਕੀ ਅਨਐਮਪਲੋਇਡ ਆ, ਕਿੰਨੇ ਲੋਕੀ ਜਿਹੜੇ ਗਵਰਨਮੈਂਟ ਦੇ ਬੈਨੀਫਿਟਸ ਤੇ ਡਿਪੈਂਡ ਆ। ਕਿ ਜਿੰਨੇ ਜ਼ਿਆਦਾ ਅਨਐਮਪਲੋਇਮੈਂਟ ਵਧੀ ਜਾਊਗੀ ਓਨੀ ਹੀ ਕਰੰਸੀ ਵੀਕ ਹੋ ਜਾਣੀ ਉਸ ਕੰਟਰੀ ਦੀ, ਕਿਉਂਕਿ ਲੋਕਾਂ ਨੇ ਕਹਿਣਾ ਕਿ ਜੇ ਇੱਥੇ ਲੋਕਾਂ ਨੂੰ ਕੰਮ ਨਹੀਂ ਮਿਲਦਾ ਤਾਂ ਮਤਲਬ ਵਾਟਸ ਦ ਵੈਲਿਊ ਆਫ ਦ ਕਰੰਸੀ, ਕਿ ਕੰਮ ਹੀ ਨਹੀਂ ਮਿਲਦਾ ਇੱਥੇ, ਤਾਂ ਜੌਬਾਂ ਹੀ ਹੈ ਨਹੀਂ ਇਸ ਕੰਟਰੀ ਦੇ ਵਿੱਚ। ਜਿਸ ਕੰਟਰੀ ਦੇ ਵਿੱਚ ਇੰਪਲੋਇਮੈਂਟ ਜ਼ਿਆਦਾ ਹੁੰਦੀ ਆ ਉੱਥੇ ਕਰੰਸੀ ਵੀ ਸਟਰੋਂਗ ਹੁੰਦੀ ਆ, ਕਿਉਂਕਿ ਜਿੰਨੇ ਜ਼ਿਆਦਾ ਲੋਕੀ ਕੰਮ ਕਰਦੇ ਆ ਉਨੀ ਹੀ ਬੈਟਰ ਕਰੰਸੀ ਹੁੰਦੀ ਆ ਉਹਨਾਂ ਦੀ ਇਕਨੋਮੀ ਦੇ ਹਿਸਾਬ ਨਾਲ, ਕਿ ਆਲ ਦ ਪੀਪਲ ਆਰ ਇੰਪਲੋਇਡ। ਇਹ ਜਿਹੜੇ ਜਦੋਂ ਤੁਸੀਂ ਫੰਡਾਮੈਂਟਲ ਅੰਡਰਸਟੈਂਡ ਕਰਨ ਲੱਗ ਪਏ ਨੇ, ਤੁਸੀਂ ਦੇਖਣ ਲੱਗ ਪਏ ਨੇ ਕਿ ਰੋਜ਼ ਐਵਰੀਡੇ ਕੀ ਸਕੈਡਿਊਲ ਹੈ। ਜਿੱਦਾਂ ਯੂਕੇ ਯੂਰਪ ਦੇ ਮੋਸਟਲੀ ਰਿਜ਼ਲਟ 7 ਵਜੇ ਸ਼ੁਰੂ ਹੁੰਦੇ ਸਵੇਰ ਨੂੰ ਯੂਕੇ ਦੇ ਹਿਸਾਬ ਨਾਲ। ਅਮਰੀਕਾ ਦੇ ਰਿਜ਼ਲਟ ਯੂਕੇ ਦੇ ਹਿਸਾਬ ਨਾਲ ਦੁਪਹਿਰ ਨੂੰ 1:30 ਵਜੇ, 2:30 ਵਜੇ, 1:30 ਵਜੇ, 3:30 ਵਜੇ ਏਦਾਂ ਟਾਈਮਲੀ ਮੈਟਰਸ ਨਾਲ ਆਉਂਦੇ ਆ। 9 ਵਜੇ ਸ਼ਾਮ ਨੂੰ 7 ਵਜੇ ਵੀ ਆਉਂਦੇ ਆ ਰਿਜ਼ਲਟਸ। ਸੋ ਜਦੋਂ ਤੁਹਾਨੂੰ ਇਹ ਪਤਾ ਲੱਗ ਪਿਆ ਕਿ ਕਿਹੜਾ ਰਿਜ਼ਲਟ ਕਿਹੜੇ ਟਾਈਮ ਦੇ ਉੱਤੇ ਡਿਕਲੇਅਰ ਹੁੰਦਾ ਆ, you start scheduling your trading habits according to those events। ਉਸ ਇਵੈਂਟ ਦੇ ਹਿਸਾਬ ਨਾਲ ਆਪਣੇ ਸਾਰੇ ਸਕੇਡਿਊਲ ਬਣਾਉਣ ਲੱਗ ਪੈਂਦੇ ਆ। ਕਦੋਂ ਇਹ ਇਵੈਂਟ ਆ, ਕੀ ਇਸ ਇਵੈਂਟ ਨਾਲ ਹੁੰਦਾ ਆ, ਤੁਸੀਂ ਆਪਣੀਆਂ ਪ੍ਰੋਫਾਈਲਾਂ ਬਣਾ ਸਕਦੇ, ਜਿਹੜੀਆਂ ਮੈਂ ਤੁਹਾਨੂੰ ਲੇਟਰ ਔਨ ਦਿਖਾਉਣੀਆਂ ਆ ਕਿ ਕਿੱਦਾਂ ਪ੍ਰੋਫਾਈਲਸ ਬਣਾਈ ਦੀਆਂ ਹੁੰਦੀਆਂ ਆ ਡਿਫਰੈਂਟ ਇਵੈਂਟਸ ਨੂੰ ਟਾਰਗੇਟ ਕਰਨ ਦੇ ਲਈ। ਡਿਫਰੈਂਟ ਜਦੋਂ ਇਵੈਂਟ ਹੁੰਦੇ ਆ ਅਸੀਂ ਕਿਹੜੀਆਂ ਪੇਅਰਸ ਟ੍ਰੇਡ ਕਰ ਸਕਦੇ ਹੁੰਦੇ ਆ। So I will teach you all today. So don't worry about anything. Don't worry about any questions. ਹਲੇ ਬਹੁਤ ਕੁਛ ਆ ਕਵਰ ਕਰਨ ਨੂੰ। ਜਦੋਂ ਪ੍ਰੈਕਟੀਕਲ ਜਾਣਾ ਆ then there will be a lot more.
ਸੋ ਮੋਸਟਲੀ ਆਨਲਾਈਨ ਬ੍ਰੋਕਰ ਜਿਹੜੇ ਉਹ ਸਾਨੂੰ ਇਕਨੋਮਿਕ ਕੈਲੰਡਰ ਪ੍ਰੋਵਾਈਡ ਕਰਦੇ ਆ, ਪਰ ਤੁਸੀਂ investing.com ਤੇ ਜਾ ਸਕਦੇ ਆ, ਉੱਤੇ ਵੀ ਜਾ ਕੇ ਇਕਨੋਮਿਕ ਕੈਲੰਡਰ ਦੇ ਸਕਦੇ ਆ। ਈਵਨ MetaTrader itself have their own MetaTrader economic calendar as well. ਸੋ ਉਹਦੇ ਚ ਜਿਹਦਾ ਸਟਾਰ ਜਿਹਦਾ ਨੋਰਮਲੀ ਹੁੰਦੇ ਆ 1 ਸਟਾਰ ਇਵੈਂਟ, 2 ਸਟਾਰ ਇਵੈਂਟ, 3 ਸਟਾਰ ਇਵੈਂਟਸ। 3 ਸਟਾਰ ਇਵੈਂਟਸ ਆਰ ਦ ਮੋਸਟ ਇਫੈਕਟਿਵ ਵਨ, ਜਿਹੜੇ ਮਾਰਕੀਟ ਨੂੰ ਮੂਵ ਕਰਦੇ ਆ। 2 star events are medium events, ਜਿਹੜੇ market ਨੂੰ they still affect the market but not as 3 stars. 1 star events they don't affect the market much, ਪਰ ਉਹਨਾਂ ਦਾ ਬਹੁਤ ਵੱਡਾ ਇਨਫਲੂਐਂਸ ਹੁੰਦਾ ਜਦੋਂ ਕਿੰਨੇ ਸਾਰੇ 1 star event ਇਕੱਠੇ ਹੋਣ। So they can influence the market looking at it ਕਿ ਇਹ ਛੋਟੀ ਛੋਟੀਆਂ ਜਿਹੀਆਂ ਚੀਜ਼ਾਂ ਆ come together and they move the market big way as well. So ਇਸ ਕਰਕੇ ਕਦੀ ਵੀ ਕਿਸੇ ਨੂੰ ਘੱਟ ਪ੍ਰਾਇੋਰਟੀ ਚ ਨਹੀਂ ਦੇਖੀ ਜਾਂਦਾ। So you always need to see ਕਿ ਕਿੰਨੇ ਇਵੈਂਟ ਹੋ ਰਹੇ ਆ ਉਸ ਟਾਈਮ ਫਰੇਮ ਦੇ ਵਿੱਚ। There are a number of different kind of indicators provided by the government or academic institutions. So ਇਹ ਜਿਹੜੇ ਨੰਬਰ ਹੁੰਦੇ ਆ, ਇਹ ਹੁੰਦੇ ਆ ਗਵਰਨਮੈਂਟ ਸਾਨੂੰ ਦੱਸਦੀ ਆ ਕਿ ਇਸ ਇੱਥੇ ਇੰਨੇ ਲੋਕੀ employed ਆ, ਇੰਨੇ unemployed ਆ, ਅਸੀਂ ਇੰਨਾ ਇੰਟਰਸਟ ਰੇਟ ਵਧਾਉਣਾ ਆ। ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਆ, ਉਹ ਲੌਂਗ ਟਰਮ ਸਾਨੂੰ ਹੈਲਥ ਦੱਸਦੇ ਆ ਕਿ ਇਸ ਕੰਟਰੀ ਦਾ ਡੇਟਾ ਜਿਹੜਾ ਆ, ਇੰਨਾ GDP ਆ ਰਿਹਾ, ਇੰਨੇ ਲਾਸਟ 2 ਸਾਲ ਦਾ, 3 ਸਾਲ ਦਾ, ਇੰਨੇ ਲੋਕੀ employed ਆ, ਇੰਨੇ ਲੋਕੀ ਅਨਇੰਪਲੋਇਡ ਆ, ਇੰਨੀ ਇਹਨਾਂ ਦੀ ਇੰਡਸਟਰੀਅਲ ਪ੍ਰੋਡਕਸ਼ਨ ਆ। ਉਹ ਸਾਰੇ ਡੇਟਾ ਨੂੰ ਐਨਾਲਾਈਜ਼ ਕਰਕੇ ਦੇ ਗਿਵ ਅਸ ਫਿਊਚਰ ਪ੍ਰੈਡਿਕਸ਼ਨਸ ਕਿ ਇਹ ਜਿਹੜੀਆਂ ਫਿਊਚਰ ਪ੍ਰੈਡਿਕਸ਼ਨਸ ਆ ਕਿ ਇੰਨਾ ਡੇਟਾ ਦੇਖ ਕੇ ਲੱਗਦਾ ਕਿ ਕੰਟਰੀ ਵਧੀਆ ਰਾਹ ਤੇ ਜਾ ਰਹੀ, ਜਾਂ ਇਹ ਕੰਟਰੀ ਗਾਂਹ ਤੋਂ ਜਾ ਕੇ ਬੈਡ ਹੈਲਥ ਲੂਜ਼ ਕਰ ਸਕਦੀ ਆ, ਇਕਨੋਮੀ ਬੈਡ ਹੋ ਸਕਦੀ ਆ, ਜਾਂ ਉਸ ਕੰਟਰੀ ਦੇ ਵਿੱਚ ਕਿਹੜੀ ਗਵਰਨਮੈਂਟ ਆ ਰਹੀ, ਉਹਨਾਂ ਦੀਆਂ ਪਾਲਿਸੀਆਂ ਕਿੱਦਾਂ ਦੀਆਂ, ਕੀ ਪ੍ਰੋਮਿਸ ਕਰ ਰਿਹਾ ਲੋਕਾਂ ਨੂੰ। ਹਰੇਕ ਚੀਜ਼ ਕੋਈ ਵੀ ਗਵਰਨਮੈਂਟ ਹੈ ਕਿਸੇ ਵੀ ਕੰਟਰੀ ਦੇ ਵਿੱਚ ਆਉਂਦੀ ਆ, ਵੈਨ ਦੇ ਆਫਰ ਫ੍ਰੀ ਵੀਜ਼, ਵੈਨ ਦੇ ਆਫਰ ਕਿ ਲੋਕਾਂ ਨੂੰ ਅਸੀਂ ਸਾਨੂੰ ਦੇਵਾਂਗੇ, ਤੁਹਾਨੂੰ ਟੈਕਸ ਘੱਟ ਕਰਾਂਗੇ, ਹੋਰ ਚੀਜ਼ਾਂ ਦੱਸਦੇ ਆ ਕਿ ਸਾਡੇ ਬੈਨੀਫਿਟ ਲਈ ਕਰਾਂਗੇ। that always directly indirectly come out from your own pocket. It doesn't government ਕੋਈ ਆਪਣਾ ਨਹੀਂ ਪੇ ਕਰਦੀ, ਉਹਨੇ ਤਾਂ ਤਨਖਾਹ ਵਧੀ ਜਾਣੀ ਹੈ every year and year. They take it out if ਜੇ ਉਹ ਇੱਕ ਟੈਕਸ ਘਟਾ ਦਿੰਦੇ ਆ, ਕਿਤੇ ਹੋਰ ਟੈਕਸ ਵਧਾ ਦਿੰਦੇ ਆ, ਤਾਂ ਕਿ they can take that money back from you by giving you. So they look good, but indirectly backdoor they take that money away from you. So there's so many ways governments function. So ਬਹੁਤ ਸਾਰੇ economic event ਹੁੰਦੇ ਆ, they divide into different factors. The indicator release after the economy has already begun to follow certain trends. ਸੋ ਜਦੋਂ ਵੀ ਕੋਈ ਵੀ ਇੰਡੀਕੇਟਰ ਰਿਲੀਜ਼ ਹੁੰਦਾ ਹੈ, ਜਦੋਂ ਉਹ ਇੱਕ ਸਰਟਨ ਟ੍ਰੈਂਡ ਨੂੰ ਫੋਲੋ ਕਰਦੇ ਆ, ਐਵਰੀ ਮੰਥ ਔਨ ਮੰਥ ਸਾਰਾ ਡੇਟਾ ਕੀ ਕਹਿੰਦਾ ਹੈ, ਲਾਸਟ 6 ਮਹੀਨਿਆਂ ਦਾ, 3 ਮਹੀਨਿਆਂ ਦਾ, ਲਾਸਟ 1 ਸਾਲ ਦਾ ਡੇਟਾ। ਐਵਰੇਜ ਡਿਊਰੇਸ਼ਨ ਆਫ ਅਨਇੰਪਲੋਇਮੈਂਟ, ਕਿਸੇ ਕੰਟਰੀ ਦੇ ਵਿੱਚ ਐਵਰੇਜ ਅਨਇੰਪਲੋਇਮੈਂਟ ਕਿੰਨੀ ਰਹਿੰਦੀ ਹੈ, ਠੀਕ ਹੈ। ਸੋ ਜਦੋਂ ਐਵਰੀ ਮੰਥ ਜਦੋਂ ਇਹ ਰਿਜ਼ਲਟ ਆਉਂਦਾ ਆ, ਸੋ ਸਾਲ ਦੀ ਐਵਰੇਜ ਬਣ ਜਾਂਦੀ ਆ, 5 ਸਾਲ ਦੀ ਐਵਰੇਜ ਬਣ ਜਾਂਦੀ ਕਿ 5 ਸਾਲ 'ਚ ਐਵਰੇਜ ਅਨਇੰਪਲੋਇਮੈਂਟ ਇੰਨੀ ਰਹੀ ਆ, ਇਸ ਸਾਲ ਐਵਰੇਜ ਅਨਇੰਪਲੋਇਮੈਂਟ ਇੰਨੀ ਰਹੀ ਆ। ਸੋ ਸਮਟਾਈਮ ਗਵਰਨਮੈਂਟਸ ਜਿਹੜੀਆਂ ਆ they use those figures to blame the previous governments, ਜਾਂ current opposition parties they use these figures to blame the current government of increasing the unemployment. ਸੋ ਇਹ ਬਹੁਤ ਸਾਰੇ ਜਿਹੜੇ ਫੈਕਟਰ ਹੁੰਦੇ ਜਿਹੜੇ ਵੋਟਾਂ ਦੇ ਵਿੱਚ ਵੋਟਰਸ ਨੂੰ ਇਨਫਲੂਐਂਸ ਕਰਦੇ ਆ, ਪਰ ਉਹ ਡੇਟਾ ਆਉਂਦਾ ਕਿੱਥੋਂ ਆ? It comes through these events. Inventories to sales ratio, manufacturing and trade, labor cost per unit, manufacturing ਕਿੱਦਾਂ ਹੁੰਦੀ ਹੈ, ਇਹਨਾਂ ਦੀ per unit ਕੀ cost ਹੈ labor ਦੀ, average prime rate ਕੀ ਆ, commercial and industrial loans ਕਿੰਨੇ ਆ ਉਸ ਕੰਟਰੀ ਦੇ ਵਿੱਚ। ਇਹ ਜਿੰਨੇ ਜ਼ਿਆਦਾ ਲੋਕੀ ਲੋਨਸ ਦੇ ਲੈਂਦੇ ਆ, ਮਤਲਬ ਉੱਥੇ ਇੰਟਰਸਟ ਰੇਟਸ ਘੱਟ ਆ, ਜੇ ਜ਼ਿਆਦਾ ਲੋਨਸ ਲੈ ਰਹੇ ਲੋਕੀ, ਮਤਲਬ ਇਹ ਆ ਕਿ ਇੰਟਰਸਟ ਰੇਟ ਘੱਟ ਆ ਤੇ ਲੋਨਸ ਲੈਣੇ ਸੌਖੇ ਆ। ਮਤਲਬ ਜੇ ਬਿਜ਼ਨਸਿਸ ਲੋਨ ਲੈ ਰਹੇ ਆ, ਕਮਰਸ਼ੀਅਲ ਕੰਪਨੀਆਂ ਲੋਨ ਲੈ ਰਹੀਆਂ, ਮਤਲਬ ਉਹ ਵੱਧ ਰਹੀਆਂ, ਦੇ ਇਨਵੈਸਟਿੰਗ ਇਨਟੂ ਫਿਊਚਰ to increase their operations, ਜਾਂ increase their whatever the factories they're running already. ਸੋ ਇਹਦੇ ਨਾਲ ਹੈਲਥ, ਲੌਂਗ ਟਰਮ ਹੈਲਥ ਪਤਾ ਲੱਗਦੀ ਆ ਕਿ ਜਿੰਨੇ ਜ਼ਿਆਦਾ ਲੋਕੀ ਲੋਨ, ਜੇ ਡੋਮੈਸਟਿਕ ਲੋਕੀ ਜ਼ਿਆਦਾ ਲੋਨ ਲੈ ਰਹੇ ਆ, ਮਤਲਬ ਉੱਥੇ ਡਿਮਾਂਡ ਆ, ਪਰ ਉਹਦਾ ਇਹ ਵੀ ਸਾਈਨ ਹੋ ਸਕਦਾ ਕਿ ਇੱਥੇ ਲੋਕਾਂ ਦੀ ਇਨਕਮ ਨਹੀਂ ਇਨਫ ਹੈਗੀ ਟੂ ਫੁਲਫਿਲ ਦੇਅਰ ਪਰਸਨਲ ਨੀਡਸ, ਜਾਂ ਜੋ ਉਹਨਾਂ ਦੀ ਰਿਕੁਆਇਰਮੈਂਟਸ ਆ। ਸੋ ਇਸ ਕਰਕੇ ਇਟਸ ਵੈਰੀ ਇੰਪੋਰਟੈਂਟ ਟੂ ਪੇ ਅਟੈਂਸ਼ਨ। ਕੰਜ਼ਿਊਮਰ ਇੰਸਟਾਲਮੈਂਟ ਕ੍ਰੈਡਿਟ ਟੂ ਪਰਸਨਲ ਇਨਕਮ ਰੇਸ਼ੋ, ਕਿ ਪਰਸਨਲ ਇਨਕਮ ਕਿੰਨੀ ਆ ਤੇ ਉਹਦੇ ਅਗੇਂਸਟ ਲੋਨ ਲੋਕੀ ਕਿੰਨਾ ਲੈਂਦੇ ਆ। ਕੰਜ਼ਿਊਮਰ ਪ੍ਰਾਈਸ ਇੰਡੈਕਸ, ਪ੍ਰਾਈਸ ਕੀ ਆ, CPI ਰਿਪੋਰਟਸ ਕੀ ਆ, ਮਹਿੰਗਾਈ ਕਿੰਨੀ ਹੋ ਰਹੀ ਆ, ਕਿੰਨੀ ਵੱਧ ਰਹੀ, ਕਿੰਨੀ ਘਟ ਰਹੀ ਆ। ਸੋ ਇਹ ਸਾਰੇ ਹੀ ਜਿਹੜੇ ਇੰਡੀਕੇਟਰਸ ਹੁੰਦੇ ਆ, they lead us to all these fundamentals, ਕਿ ਇਹ ਜਿਹੜੇ ਫੰਡਾਮੈਂਟਲ ਆ, ਛੋਟੇ ਛੋਟੇ ਇਵੈਂਟ ਇਕੱਠੇ ਹੋ ਕੇ ਕਿੱਦਾਂ ਕਿਸੇ ਕੰਟਰੀ ਦੀ ਇਕਨੋਮੀ ਨੂੰ ਮੂਵ ਕਰਦੇ ਆ। Indicator release whose changes perceived changes in the economy. These type of indicators are used to forecast changes in the economy.
ਇੰਟਰਸਟ ਰੇਟ। ਸੋ ਜਿਹੜਾ ਮੇਨ ਜਿਹੜਾ ਸਾਰਿਆਂ ਨਾਲੋਂ ਵੱਡਾ ਇਵੈਂਟ ਹੁੰਦਾ ਆ, ਇੰਟਰਸਟ ਰੇਟ ਬਹੁਤ ਡਰਾਮੈਟਿਕ ਇਫੈਕਟ ਹੁੰਦਾ ਆ ਕੈਪੀਟਲ ਇਨਫਲੋ ਦੇ ਉੱਤੇ। ਕਿਸੇ ਕੰਟਰੀ ਦੇ ਵਿੱਚ ਹਾਈ ਇੰਟਰਸਟ ਰੇਟ ਹੋਵੇ, ਇੱਕ ਤਾਂ ਉੱਥੇ ਦੇ ਲੋਕਲ ਕਰੰਸੀ ਦੀ ਜਿਹੜੀ ਆ ਸਰਕੂਲੇਸ਼ਨ ਘੱਟ ਜਾਂਦੀ ਆ, ਜਿਹਦੇ ਕਰਕੇ ਕਿਉਂਕਿ ਲੋਕੀ ਕਰੰਸੀ ਨੂੰ ਬੈਂਕਾਂ 'ਚ ਡਿਪੋਜ਼ਿਟ ਕਰਨ ਲੱਗ ਪੈਂਦੇ ਆ, ਬੈਂਕਾਂ 'ਚ ਡਿਪੋਜ਼ਿਟ ਕਰਦੇ ਆ, ਕਰੰਸੀ ਮਾਰਕੀਟ 'ਚੋਂ ਨਿਕਲ ਜਾਂਦੀ ਆ, ਉਹਦੇ ਨਾਲ ਡਿਮਾਂਡ ਘੱਟ ਜਾਂਦੀ ਆ, ਲੋਕੀ ਬਾਏ ਕਰਨੀਆਂ ਚੀਜ਼ਾਂ ਘੱਟ ਜਾਂਦੇ ਆ, ਲਗਜ਼ਰੀ ਗੁੱਡਸ ਜਾਂ ਹੋਰ ਵੀ ਆਮ ਚੀਜ਼ਾਂ। People only buy necessities because they get the more value of money in a bank। ਠੀਕ ਹੈ, ਪਰ ਉਹਦੇ ਨਾਲ ਇੱਕ ਦੂਜਾ ਕੀ ਹੁੰਦਾ ਕਿ ਕਰੰਸੀ ਦੀ ਡਿਮਾਂਡ ਵਧਣ ਦੇ ਨਾਲ ਬਾਹਰਲੀਆਂ ਕੰਟਰੀਆਂ ਜਿਹੜੀਆਂ ਉੱਥੇ ਜ਼ਿਆਦਾ ਇਨਵੈਸਟ ਕਰਦੀਆਂ, ਬਿਕੋਜ਼ ਆਫ ਦਾ ਹਾਇਰ ਇੰਟਰਸਟ ਰੇਟ that country attract the foreign investment into their country। ਕਿ ਫੋਰਨ ਕੰਟਰੀ ਆਉਂਦੇ ਆ, ਉਹਨਾਂ ਨੂੰ ਪਤਾ ਹੁੰਦਾ ਕਿ ਇਹਨਾਂ ਦਾ ਇੰਨਾ ਇੰਟਰਸਟ ਆ, let's put money into their bank and then get the interest, and ਜਦੋਂ ਘਟਾਉਣ ਲੱਗੂਗੇ then we can take it out। So there's a direct and indirect way of bringing another investment from outside the countries as well। Generally speaking, the high interest rate offered country attract foreign investments। This result in increased demand for the country's currency। So ਜਿੰਨੀ ਜ਼ਿਆਦਾ ਕਰੰਸੀ ਦੀ ਡਿਮਾਂਡ ਆ, ਉਨੀ ਜ਼ਿਆਦਾ ਕਰੰਸੀ ਦੀ ਵੈਲਿਊ। ਸੋ ਇਸੇ ਕਰਕੇ ਬਹੁਤ ਸਾਰੇ ਲੋਕੀ ਜਿਹੜੇ ਆ ਬਹੁਤ ਨੈਗੇਟਿਵ ਮਾਈਂਡਸੈਟ ਰੱਖਦੇ ਆ ਕਰੰਸੀਆਂ ਬਾਰੇ। ਜਦੋਂ ਤੁਸੀਂ ਗੱਲ ਵੀ ਕਰਦੇ ਨਾ, ਉਹ USA ਤਾਂ ਫਿਨਿਸ਼ ਆ, ਡਾਲਰ ਤਾਂ ਫਿਨਿਸ਼ ਹੋ ਜਾਣਾ, ਬ੍ਰਿਕ ਵਾਲੇ ਆ ਗਏ, ਏਦਾਂ ਕਰ ਲਿਆ ਇਹਨਾਂ ਨੇ, ਬ੍ਰਿਕ ਵਾਲਿਆਂ ਨੇ ਉਹ ਕਰ ਲਿਆ। ਇਹ ਇਦਾਂ ਦੀਆਂ ਨਿਊਜ਼ ਬਹੁਤ ਆਉਂਦੀਆਂ ਆ। ਇਹ ਚੀਜ਼ਾਂ ਮੈਂ ਆਲਵੇਜ਼ ਕਹਿੰਦਾ ਨਾ, ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਦੇ ਨੋ ਪਰਮਾਨੈਂਟ। ਬ੍ਰਿਕ ਵਰਗੀਆਂ ਪਤਾ ਨਹੀਂ ਕਿੰਨੀਆਂ ਆਰਗੇਨਾਈਜੇਸ਼ਨਸ ਪਹਿਲਾਂ ਵੀ ਆਈਆਂ। ਇਹ ਅਮਰੀਕਾ ਜਾਂ ਹੋਰ ਕਿਸੇ ਕੰਟਰੀ ਦੀ ਪ੍ਰੋਬਲਮ ਨਹੀਂ ਹੈਗੀ। ਦਿਸ ਇਜ਼ ਅ ਪ੍ਰੋਬਲਮ ਜਦੋਂ ਵਰਲਡ ਡਿਵਾਈਡ ਹੁੰਦਾ। ਵਰਲਡ ਆਲਵੇਜ਼ ਬੀਨ ਡਿਵਾਈਡਡ। ਵਰਲਡ ਕਦੇ ਵੀ ਨਹੀਂ ਡਾਲਰ ਦੇ ਫੇਵਰ 'ਚ ਰਿਹਾ। ਸੋ ਇਸ ਕਰਕੇ ਇਹਨੂੰ ਡਾਲਰ ਨੂੰ ਥੱਲੇ ਲਾਉਣਾ ਜਾਂ ਇਹ ਦੇਖਣਾ ਕਿ ਹਾਂ ਡਾਲਰ ਤਾਂ ਬਸ ਹੈ ਨਹੀਂ ਹੁਣ ਜਾਣ, ਇਹ ਚੀਜ਼ਾਂ ਨਾ। Nobody can finish the dollar। Simple thing is that ਜਿੰਨਾ ਤੁਸੀਂ ਛੇਤੀ ਇਹ ਚੀਜ਼ ਅੰਡਰਸਟੈਂਡ ਕਰ ਲਓਗੇ, ਓਨਾ ਹੀ ਵਧੀਆ ਤਰੀਕੇ ਨਾਲ ਤੁਸੀਂ ਆਪਣੇ ਸੋਲਿਡ ਡਿਸੀਜਨ ਬਣਾ ਸਕਦੇ ਆ। ਜਦੋਂ ਵੀ ਵਰਲਡ ਕਰਨ ਲੱਗ ਪੈਂਦਾ, US going to in big recession, US going to this, they come out with very strong guns blazing, showing their economy indicator ਕਿ ਅਸੀਂ ਇੰਨੀ GDP increase ਕੀਤੀ, ਸਾਡਾ ਇੰਨਾ trade balance ਆ। So they always prove them wrong। So ਏਦਾਂ ਨਹੀਂ ਹੁੰਦਾ ਕਿ this is why I always say ਕਿ ਹਮੇਸ਼ਾ ਨਿਊਟਰਲ ਰਹੀਦਾ ਹੁੰਦਾ। ਨਿਊਟਰਲ ਰਹੀਦਾ ਹੁੰਦਾ ਤਾਂ ਕਿ ਤੁਸੀਂ ਕਿਸੇ ਕੰਟਰੀ ਨੂੰ ਪਿਆਰ ਵੀ ਨਹੀਂ ਕਰਦੇ, ਤੁਸੀਂ ਕਿਸੇ ਕੰਟਰੀ ਨੂੰ ਨਫ਼ਰਤ ਵੀ ਨਹੀਂ ਕਰਦੇ, ਬਿਕੋਜ਼ your purpose is to making money from this market। ਐਂਡ ਜੋ ਵੀ ਸਾਨੂੰ ਸਾਈਨ ਮਿਲਦੇ ਆ, ਇੰਡੀਕੇਟਰ ਮਿਲਦੇ ਆ, ਅਸੀਂ ਖਾਮ ਦਿਮਾਗ ਦੇ ਨਾਲ ਆਪਣੇ ਨਾਲ we gonna analyze them and make up a solid trading decisions ਕਿ ਕੀ ਹੁੰਦੇ ਆ ਇਹ। Employment situation, unemployment rate। ਅਨਇੰਪਲੋਇਮੈਂਟ ਰੇਟ ਜਿਹੜੀ ਆ, ਜਿੱਥੇ ਲੋਕੀ ਕਿੰਨੇ ਬੇਕਾਰ ਆ ਉਸ ਕੰਟਰੀ ਦੇ ਵਿੱਚ, ਕਿੰਨੇ ਲੋਕੀ ਕੰਮ ਨਹੀਂ ਕਰਦੇ ਜਾਂ ਗਵਰਨਮੈਂਟ ਦੇ ਬੈਨੀਫਿਟ ਤੇ ਪੜ ਰਹੇ ਆ, ਜਾਂ ਕਈ ਵਾਰ ਏਦਾਂ ਹੁੰਦਾ ਅਨਇੰਪਲੋਇਮੈਂਟ ਲੋਕੀ ਡਿਪੈਂਡ ਔਨ ਦਾ what unemployment ability। there might be a more disability rate, might be ਬਿਮਾਰੀਆਂ ਕਰਕੇ ਨਹੀਂ ਲੋਕੀ ਕਰਦੇ, might be ਲੋਕੀ ਕੰਮ ਹੀ ਨਹੀਂ ਕਰਨਾ ਚਾਹੁੰਦੇ, they healthy, they don't want to work। So there are so many different aspects of unemployment as well। ਸੋ ਜਿੰਨੀ ਜ਼ਿਆਦਾ ਅਨਇੰਪਲੋਇਮੈਂਟ ਹੋਏਗੀ, ਉਨੀ ਹੀ ਜ਼ਿਆਦਾ ਕੰਟਰੀ ਦੀ ਕਰੰਸੀ ਜਿਹੜੀ ਆ ਵੀਕ ਹੋਏਗੀ। ਨੌਨ ਫਾਰਮ ਪੇਰੋਲ ਇਹ ਬਹੁਤ ਇੰਪੋਰਟੈਂਟ ਇਵੈਂਟ ਆ। ਐਵਰੀ ਫਰਾਈਡੇ, ਫਸਟ ਫਰਾਈਡੇ ਐਵਰੀ ਮੰਥ ਦੇ ਹੁੰਦਾ ਆ। ਆਈ ਥਿੰਕ ਯੂ ਗਾਇਜ਼ ਮਸਟ ਹੈਵ ਸੀਨ ਮੀ ਵੀ ਕਵਰ ਐਵਰੀ ਟਾਈਮ। ਸੋ ਇਹਦੇ ਨੌਨ ਫਾਰਮ ਪੇਰੋਲ ਜਿਹੜਾ ਹੁੰਦਾ ਆ, ਇਹਦੇ ਵਿੱਚ ਕੀ ਹੁੰਦਾ ਆ, it changes the number of employed people during the last month of all non-farming businesses। ਸੋ ਪਿਛਲੇ ਮਹੀਨੇ ਦੇ ਵਿੱਚ ਖੇਤੀਬਾੜੀ ਤੋਂ ਇਲਾਵਾ ਜਿੰਨੇ ਵੀ ਬਿਜ਼ਨਸ ਆ ਅਮਰੀਕਾ ਦੇ ਵਿੱਚ, ਕਿੰਨੇ ਲੋਕੀ ਇੰਪਲੋਇਡ ਸੀ। ਸੋ what it does is, ਕਿਉਂਕਿ ਖੇਤੀਬਾੜੀ ਜਿਹੜੀ ਆ ਉਹ ਪਰਮਾਨੈਂਟ, ਉਹ ਸੀਜ਼ਨਲ ਵਰਕ ਹੁੰਦਾ ਆ। ਸੋ ਇਸ ਕਰਕੇ ਉਹ ਖੇਤੀਬਾੜੀ ਨੂੰ ਕੱਢ ਦਿੰਦੇ ਆ ਇਸ ਇੰਡੀਕੇਟਰ ਦੇ ਵਿੱਚੋਂ। ਸੋ all the private sectors, industrial, private, service sector, ਸਾਰਾ ਕੁਝ ਇਨਕਲੂਡਡ ਹੁੰਦਾ everything। ਸੋ ਇਹ ਬਹੁਤ ਤਾਂ ਇੰਪੋਰਟੈਂਟ ਬਣ ਜਾਂਦਾ ਕਿਉਂਕਿ ਇਟ ਸ਼ੋਜ਼ ਹੈਲਥ ਆਫ ਅਮਰੀਕਨ ਇਕਨੋਮੀ। ਜਿੰਨੇ ਜ਼ਿਆਦਾ ਲੋਕੀ ਇੰਪਲੋਇਡ ਆ, ਉਨੀ ਹੀ ਇਕਨੋਮੀ ਵਧੀਆ ਕਰ ਰਹੀ ਆ। ਸੋ ਜਿੰਨਾ ਇਹ ਕਨਸਟੈਂਟਲੀ ਇਹ ਵਧੀਆ ਜੌਬ ਨੰਬਰਸ ਦੇ ਰਿਹਾ ਆ, ਕਨਸਟੈਂਟਲੀ ਐਵਰੀ ਮੰਥ ਵਧੀਆ ਨੰਬਰ ਦੇ ਰਿਹਾ, ਉਨੀ ਹੀ ਵਧੀਆ ਕਰ ਰਿਹਾ। ਪਰ ਜਦੋਂ ਇਹ 2-3 ਮਹੀਨੇ ਨੰਬਰਸ ਨੈਗੇਟਿਵ ਆਉਣ ਲੱਗ ਪੈਂਦੇ ਆ, then big economies start talking, ਜਾਂ newspapers start talking, that's it, America is finished, job people are getting unemployed, there's less and less jobs। ਪਰ it doesn't happen constantly ਕਦੀ ਨਹੀਂ ਏਦਾਂ ਹੁੰਦਾ ਕਿ ਇੱਕੋ ਕੰਟਰੀ ਜਿਹੜੀ ਆ, ਅਮਰੀਕਾ ਵਾਲੇ constantly ਜੌਬਾਂ ਘਟ ਰਹੀਆਂ, constantly ਜੌਬਾਂ ਵੱਧ ਰਹੀਆਂ। ਸੋ ਇਟਸ ਆਲਵੇਜ਼ ਅਪ ਐਂਡ ਡਾਊਨ। ਮਾਰਕੀਟ ਦੀ ਜਿਹੜੀ ਹਾਰਟ ਬੀਟ ਆ, ਇਟਸ ਆਲਵੇਜ਼ ਗੋਇੰਗ ਇਨ ਅਪ ਐਂਡ ਡਾਊਨ। ਦਿਸ ਇਜ਼ ਵਾਈ ਜਿਹੜੇ ਚਾਰਟ ਵੀ ਹੁੰਦੇ ਆ, ਰੈਡ ਐਂਡ ਗ੍ਰੀਨ ਕੈਂਡਲਸ ਹਰੇਕ ਚਾਰਟ ਦੇ ਵਿੱਚ ਹੁੰਦੀਆਂ, ਕਿਉਂਕਿ ਦੇ ਰੀਪ੍ਰੈਜ਼ੈਂਟ, ਇਹ ਲਾਈਫ ਆ ਮਾਰਕੀਟ ਦੀ ਲਾਈਫ ਇਹੀ ਆ ਕਿ ਇਹਨੇ ਸਾਡੇ ਦਿਲ ਦੀ ਧੜਕਣ ਵਾਂਗੂ ਆ। ਇਟਸ ਗੋਨਾ ਕਮ ਡਾਊਨ, ਗੋ ਅਪ, ਕਮ ਡਾਊਨ, ਗੋ ਅਪ। ਦਿਸ ਇਜ਼ ਏਦਾਂ ਹੀ ਅਸੀਂ ਡਿਫਾਈਨ ਕਰਦੇ ਆ ਲਾਈਫ।
ਲਾਈਫ ਜਿਹੜੀ ਆ ਉਹ ਤਾਂ ਹੀ ਡਿਫਾਈਨ ਕਰਦੀ ਜਦੋਂ ਅਸੀਂ ਉਹ ਲਾਈਨ ਨੂੰ, ਦਿਲ ਦੀ ਧੜਕਣ ਨੂੰ ਦੇਖਦੇ ਹਾਂ ਕਿ ਉੱਪਰ ਥੱਲੇ ਜਾ ਰਹੀ ਆ, ਮਤਲਬ ਜੀਂਦੀ ਆ, ਦਿਲ ਦੀ ਧੜਕਣ ਚੱਲ ਰਹੀ ਆ। ਮਾਰਕੀਟ ਦੀ ਲਾਈਨ ਵੀ ਏਦਾਂ ਹੀ ਆ, ਜਿੰਨਾ ਚਿਰ ਅਸੀਂ ਰੈੱਡ ਐਂਡ ਗ੍ਰੀਨ ਕੈਂਡਲਾਂ ਦੇਖਦੇ ਰਹਿੰਦੇ ਆ, ਮੀਨਸ ਮਾਰਕੀਟ ਇਜ਼ ਫੰਕਸ਼ਨਿੰਗ ਵੈਰੀ ਵੈਲ। ਜਦੋਂ ਅਸੀਂ ਇੱਕੋ ਤਰ੍ਹਾਂ ਦੀਆਂ ਕੈਂਡਲਾਂ ਦੇਖਦੇ ਆ, then it's you need to start worrying after having those candles for a long time. ਗ੍ਰੋਸ ਡੋਮੈਸਟਿਕ ਪ੍ਰੋਡਕਟ, GDP, ਕਿਸੇ ਕੰਟਰੀ ਦੀ ਟੋਟਲ ਜਿਹੜਾ ਇੰਡੀਕੇਟਰ ਆ, ਇਕਨੋਮੀ ਜਿਹੜੀ ਆ ਉੱਥੇ ਦੀ ਕਿੱਦਾਂ ਕਰ ਰਹੀ ਆ, ਉਹ ਐਵਰੇਜ ਇਕਨੋਮੀ ਕਿੰਨੀ ਗਰੋ ਹੋਈ ਆ ਉੱਥੇ, ਇਹਦੇ ਵਿੱਚ ਬਹੁਤ ਸਾਰੇ ਇੰਡੀਕੇਟਰ ਹੁੰਦੇ ਆ। ਇਹਦੇ ਵਿੱਚ ਹੁੰਦੀ ਆ ਜੌਬ ਗਰੋਥ, ਹੁੰਦੀ ਆ ਇੰਡਸਟਰੀਅਲ ਪ੍ਰੋਡਕਸ਼ਨ ਕਿੰਨੀ ਆ, ਲੋਕਾਂ ਨੇ ਖਰਚਾ ਕਿੰਨਾ ਕਰਦੇ, ਲੋਕੀ ਕਿੰਨੀ ਡਿਮਾਂਡ ਆ ਪ੍ਰੋਡਕਟਸ ਦੀ। ਸੋ ਬਹੁਤ ਸਾਰੇ ਇੰਡੀਕੇਟਰ ਜਿਹੜੇ ਇਕੱਠੇ ਹੋ ਕੇ ਜਿਹੜੇ GDP ਨੂੰ ਫਾਰਮ ਕਰਦੇ ਆ ਕਿ ਇੱਕ ਟੋਟਲ ਇਕਨੋਮਿਕ ਜਿਹੜੀ ਇਕਨੋਮਿਕ ਹੈਲਥ ਆ ਉਸ ਕੰਟਰੀ ਦੀ ਕਿੱਦਾਂ ਆ। ਸੋ ਵਧੀਆ GDP ਮਤਲਬ ਕੰਟਰੀ ਪ੍ਰੋਗਰੈਸ ਕਰ ਰਹੀ ਆ, ਬੈਡ GDP ਕੰਟਰੀ ਕੈਨ ਗੋ ਇਨ ਅ ਰਿਸੈਸ਼ਨ ਐਸ ਵੈਲ। ਸੋ ਨੋਰਮਲੀ ਰਿਸੈਸ਼ਨ ਇਜ਼ ਡਿਫਾਈਨਡ ਬਾय ਜਦੋਂ ਕੋਈ ਵੀ ਕੰਟਰੀ ਦੀ GDP ਨੈਗੇਟਿਵ ਚ ਰਵੇ ਕਨਸਟੈਂਟਲੀ 3 ਮਹੀਨੇ, ਟੈਕਨੀਕਲੀ that country is in recession। ਪਰ ਬਹੁਤ ਸਾਰੀਆਂ ਕੰਟਰੀਆਂ ਨਹੀਂ ਐਕਸੈਪਟ ਕਰਦੀਆਂ ਇਸ ਮੈਥਡ ਨੂੰ, ਪਰ this is how general term works in around the world। ਟ੍ਰੇਡ ਬੈਲੈਂਸ ਹੁੰਦਾ ਹੈ, ਇਹ ਹੁੰਦਾ ਹੈ ਮੈਜ਼ਰਮੈਂਟ ਹੁੰਦਾ ਹੈ ਕਿ ਕਿਸੇ ਕੰਟਰੀ ਦੇ ਵਿੱਚ ਕਿੰਨੇ ਐਕਸਪੋਰਟ ਹੋ ਰਹੇ ਆ ਤੇ ਕਿੰਨੇ ਇੰਪੋਰਟ ਹੋ ਰਹੇ ਆ। ਸੋ ਇਹਨੂੰ ਦੋ ਤਰੀਕੇ ਨਾਲ ਲੈ ਸਕਦੇ ਆ। ਹੁਣ ਕਿਸੇ ਕੰਟਰੀ ਦੇ ਵਿੱਚ ਬੈਲੈਂਸ ਪੋਜ਼ਿਟਿਵ ਹੁੰਦਾ ਆ, ਮੀਨਸ ਉਹ ਕੰਟਰੀ ਐਕਸਪੋਰਟ ਜ਼ਿਆਦਾ ਕਰਦੀ ਹੈ ਤੇ ਇੰਪੋਰਟ ਘੱਟ ਕਰਦੀ, ਜਦੋਂ ਚਾਈਨਾ ਆ। ਅਮਰੀਕਾ ਵੀ ਆ, ਅਮਰੀਕਾ ਦੇ ਵਿੱਚ ਵੀ ਬੈਲੈਂਸ ਇਦਾਂ ਹੀ ਆ, ਪੋਜ਼ਿਟਿਵ ਆ। ਪਰ ਜਿੱਦਾਂ ਹੁਣ ਇੰਡੀਆ ਹੋ ਗਿਆ, ਜਾਪਾਨ ਹੋ ਗਿਆ, ਉੱਥੇ ਨੈਗੇਟਿਵ ਆ, ਕਿਉਂਕਿ ਉਹ ਕੰਟਰੀਆਂ ਇੰਪੋਰਟ ਜ਼ਿਆਦਾ ਕਰਦੀਆਂ, ਐਕਸਪੋਰਟ ਘੱਟ ਕਰਦੀਆਂ, ਕਿਉਂਕਿ ਉੱਥੇ ਦੀ ਇੱਕ ਤਾਂ ਉੱਥੇ ਜਾਪਾਨ ਆ, ਉਹਦੀ ਡਿਫਰੈਂਟ ਪ੍ਰੋਬਲਮ ਹੈ। ਜਾਪਾਨ ਦੇ ਵਿੱਚ ਬਹੁਤ ਕੁਛ ਜਿਹੜਾ ਪ੍ਰੋਡਿਊਸ ਨਹੀਂ ਹੁੰਦਾ, ਜਾਂ they gone so technical where they can't just support the basic functionality of the businesses। India population ਬਹੁਤ ਜ਼ਿਆਦਾ ਆ, there's a lot of pressure on government to feed the public, to get the businesses to grow। so ਉਹਨਾਂ ਨੂੰ import ਕਰਨੀ ਪੈਣੀਆਂ ਚੀਜ਼ਾਂ। so they're trying to, the both countries are trying to be less reliable। ਪਰ ਜਿੰਨਾ ਜ਼ਿਆਦਾ ਉਹਨਾਂ ਦੀ ਕਰੰਸੀ ਵੀਕ ਹੋਊਗੀ, ਉਨਾ ਹੀ ਉਹ ਜ਼ਿਆਦਾ ਬੈਨੀਫਿਟ ਲੈਂਦੇ ਆ ਉਸ ਚੀਜ਼ ਦਾ। ਪਰ they trying to make the currency stronger ਤਾਂ ਕਿ ਉਹਨਾਂ ਨੂੰ ਘੱਟ ਕਰੰਸੀ ਦੇਣੀ ਪਵੇ ਚੀਜ਼ਾਂ ਖਰੀਦਣ ਲਈ। ਪਰ ਜਿੱਦਾਂ ਜਿੱਦਾਂ ਕਰੰਸੀ ਉਹਨਾਂ ਦੀ ਵੀਕ ਹੁੰਦੀਆਂ ਰਹਿੰਦੀਆਂ ਆ, ਉਦਾਂ ਉਸ ਕੰਟਰੀ ਦੇ ਉੱਤੇ ਹੋਰ ਇਕਨੋਮਿਕ ਪ੍ਰੈਸ਼ਰ ਪੈਂਦਾ ਰਹਿੰਦਾ, ਬਿਕੋਜ਼ they had to spend more pounds, they had to spend more of their money to buy the pound to do the business with the world। ਸੋ ਇਸ ਕਰਕੇ ਬਹੁਤ ਸਾਰੇ ਲੋਕ ਜਿਹੜੇ ਕਹਿੰਦੇ ਆ ਕਿ ਇੰਡੀਆ ਨੇ ਬ੍ਰਿਕ ਜੁਆਇਨ ਕੀਤਾ, ਰਸ਼ੀਆ ਨੇ, ਸਾਊਥ ਅਫਰੀਕਾ ਨੇ ਬ੍ਰਿਕ ਜੁਆਇਨ ਕੀਤਾ, ਦੇ ਗੋਇੰਗ ਟੂ ਚੇਂਜ ਦ ਵਰਲਡ, ਇਟਸ ਨਥਿੰਗ ਗੋਇੰਗ ਟੂ ਹੈਪਨ। 5-10 ਸਾਲ ਤਾਂ ਉਦੋਂ ਨਹੀਂ ਕੁਝ ਪਤਾ ਲੱਗਦਾ ਹੁੰਦਾ ਇਹਨਾਂ ਦਾ, ਕਿਉਂਕਿ they not gonna agree on their terms, they gonna do different contracts। ਰਸ਼ੀਆ ਵਾਲਿਆਂ ਨੇ ਇੰਡੀਆ ਦੀ ਕਰੰਸੀ ਨਹੀਂ ਲਾਈਕ ਕਰਨੀ, ਕਿਉਂਕਿ ਜਦੋਂ ਕਿਸੇ ਇੱਕ ਕੰਟਰੀ ਦੀ ਕਰੰਸੀ ਦੂਜੀ ਕੰਟਰੀ ਦੇ ਕੋਲ ਬਹੁਤ ਜ਼ਿਆਦਾ ਹੋ ਜਾਂਦੀ ਆ, they want to get rid of it, so they're trying to find a way to how to get rid of it। then what they do is they stop taking, ਉਹ ਉਸ ਕੰਟਰੀ ਦੀ ਕਰੰਸੀ ਲੈਣੀ ਬੰਦ ਕਰ ਦਿੰਦੇ ਆ, ਕਹਿੰਦੇ ਕਿ ਨਹੀਂ ਭਾਈ ਇੰਡੀਆ ਵਾਲਿਓ, ਤੁਸੀਂ ਸਾਨੂੰ ਰੁਪਈਆਂ 'ਚ ਨਾ ਦਿਓ, ਤੁਸੀਂ ਸਾਨੂੰ ਰੂਬਲ 'ਚ ਦੇ ਦਿਓ ਜਾਂ ਸਾਨੂੰ ਡਾਲਰਾਂ 'ਚ ਦੇ ਦਿਓ। ਸੋ ਇੱਕ ਟਾਈਮ ਤੋਂ ਬਾਅਦ ਇਹ ਥੱਕ ਜਾਂਦੇ ਇੱਕ ਦੂਜੇ ਤੋਂ, ਅੱਕ ਜਾਂਦੇ ਆ ਕਿ ਨਹੀਂ, ਵੀ ਨੋਟ ਗੋਣਾ ਟੇਕ ਯੂਰ ਰੁਪੀਜ਼ ਐਨੀ ਮੋਰ, ਕਿ ਸਾਡੀਆਂ ਬੈਂਕਾਂ ਕੋਲ ਆਲਰੇਡੀ ਬਹੁਤ ਰੁਪਈਆ ਇਕੱਠਾ ਹੋ ਗਿਆ, ਸੋ ਤੁਹਾਡੇ ਰੁਪਈਏ ਤੇ ਵੈਲਿਊ ਵੀ ਹੈ ਨਹੀਂ। ਸੋ ਦੇਰ ਆਰ ਸੋ ਮੈਨੀ ਡਿਫਰੈਂਟ ਵੇਜ਼ ਇਨ ਬ੍ਰਿਕਸ, ਜਿਹੜੀਆਂ ਚੀਜ਼ਾਂ ਇਹ ਨਹੀਂ ਫੰਕਸ਼ਨ ਕਰਨੀਆਂ। ਬ੍ਰਿਕਸ, ਚਾਈਨਾ, ਇੰਡੀਆ, ਇਹ ਦੋਨੇ ਇੱਕ ਦੂਜੇ ਦੇ ਐਨਮੀਜ਼ ਆ, ਦੇ ਨੋਟ ਗੋਇੰਗ ਟੂ ਫੰਕਸ਼ਨ ਟੁਗੇਦਰ ਔਨ ਐਨੀਥਿੰਗ। ਦੋਨਾਂ ਦੇ ਮੂੰਹ ਕਦੀ ਵੀ ਇੱਕ ਰੋਡ ਤੇ ਸਿੱਧੇ ਨਹੀਂ ਹੋਣੇ। ਸੋ ਇਸ ਕਰਕੇ ਨੈਚੁਰਲੀ, ਨਿਊਟਰਲੀ ਪੁਆਇੰਟ ਆਫ ਵਿਊ, you need to analyze the situation behind the scenes, ਜਿਹੜੀ ਸਿਚੁਏਸ਼ਨ ਹੈ ਕੀ ਹੁੰਦੀ ਆ, not by emotionally involving yourself into these things। CPI, ਇਹ ਹੁੰਦਾ ਆ ਜਿਹੜੀਆਂ ਪ੍ਰਾਈਸ, ਗੁੱਡਸ ਐਂਡ ਸਰਵਿਸਿਜ਼, ਜਿਹੜੀਆਂ ਚੀਜ਼ਾਂ ਉੱਥੇ ਵਿਕਦੀਆਂ ਆ ਜਾਂ ਸਰਵਿਸਿਜ਼ ਵਿਕਦੀਆਂ ਕਿਸੇ ਕੰਟਰੀ ਵਿੱਚ, ਉਹ ਪ੍ਰਾਈਸਾਂ ਵੱਧਦੀਆਂ ਜਾਂ ਘਟਦੀਆਂ ਆ। ਸੋ ਬੇਸਿਕਲੀ ਇਹਦੇ ਨਾਲ ਕਹਿੰਦੇ ਕਿ ਕੰਜ਼ਿਊਮਰ ਦਾ ਪਤਾ ਲੱਗਦਾ ਕਿ ਕਿੰਨੀ ਕੁ ਡਿਮਾਂਡ ਹੈ, ਕਿੰਨੀ ਕੁ, ਜਦੋਂ ਪ੍ਰਾਈਸਾਂ ਵੱਧਦੀਆਂ, CPI ਵੱਧਦੀ ਹੈ, ਡਿਮਾਂਡ ਘਟਣ ਲੱਗ ਪੈਂਦੀ, ਕਿਉਂਕਿ ਲੋਕਾਂ ਕੋਲ ਪੈਸਾ ਨਹੀਂ ਹੁੰਦਾ ਉਹਨੂੰ ਬਾਤ ਕਰਨ ਲਈ, ਖਰੀਦਣ ਲਈ। ਸੋ ਲੋਕਾਂ ਦੀ ਜਿਹੜੀ ਉਹਨਾਂ ਦਾ ਜਿਹੜਾ ਲੈਵਲ ਆਫ ਲਾਈਫ ਹੈ ਉਹ ਡਾਊਨਗ੍ਰੇਡ ਹੋਣ ਲੱਗ ਪੈਂਦਾ, ਕਿਉਂਕਿ ਲੋਕਾਂ ਕੋਲ ਘੱਟ ਪੈਸਾ ਬਚਦਾ ਆ ਆਫਟਰ ਸਪੈਂਡਿੰਗ, ਬਾਇੰਗ ਦ ਨੈਸੈਸਰੀ ਥਿੰਗਸ। PPI ਇਹਦੇ ਵਿੱਚ ਹੁੰਦਾ ਆ ਸੈਲਿੰਗ ਪ੍ਰਾਈਸ ਰਿਸੀਵਡ ਬਾਈ ਡੋਮੈਸਟਿਕ ਪ੍ਰੋਡਿਊਸਰਸ ਐਂਡ ਗੁੱਡਸ ਐਂਡ ਸਰਵਿਸਿਜ਼। ਸੋ ਜਿਹੜੇ ਡੋਮੈਸਟਿਕ ਜਿਹੜੀ ਕੰਪਨੀਆਂ ਪ੍ਰੋਡਿਊਸ ਕਰਦੀਆਂ ਪ੍ਰਾਈਸ, ਉਹਨਾਂ ਨੂੰ ਕੀ ਪ੍ਰਾਈਸਾਂ ਮਿਲਦੀਆਂ ਆ, ਠੀਕ ਹੈ। ਇਹ ਵੀ ਇਹਦੇ 'ਚ ਵੀ ਇਹ ਸੇਮ ਚੀਜ਼ ਹੁੰਦੀ CPI ਨੂੰ, ਕਿ ਜਦੋਂ ਵੀ ਇਹ PPI ਦੀ ਪ੍ਰਾਈਸ ਵੱਧਦੀ ਆ, ਮੀਨਸ ਉੱਥੇ ਮਹਿੰਗਾਈ ਆ ਜ਼ਿਆਦਾ, ਉਹ ਕੰਪਨੀਆਂ ਲਈ ਸਰਵਿਸ, ਰॉ ਮਟੀਰੀਅਲਸ ਮਹਿੰਗੇ ਹੋ ਰਹੇ ਆ, ਸਰਵਿਸਿਜ਼ ਲੈਣੀਆਂ ਮਹਿੰਗੀਆਂ ਹੋ ਰਹੀਆਂ। ਸੋ ਉਹਦੇ ਨਾਲ ਫਿਰ ਬਿਜ਼ਨਸ, ਉਹਨਾਂ ਨਾਲ ਜਦੋਂ ਆਪਣਾ ਪ੍ਰੋਡਕਟ ਲਾਂਚ ਕਰਦੇ ਮਾਰਕੀਟ ਦੇ ਵਿੱਚ, ਉਹਨਾਂ ਨੂੰ ਫਿਰ ਮਹਿੰਗਾਈ ਕਰਨੀ ਪੈਂਦੀ ਟੂ ਗੈਟ ਟੂ ਦ ਕੰਜ਼ਿਊਮਰ। ਸੋ ਕੰਜ਼ਿਊਮਰ ਪੇ ਮੋਰ ਪ੍ਰਾਈਸ। ਸੋ CPI and PPI mostly they go in same direction, but not all the time। Some days, some months you will see PPI is down, but CPI is up।
So it's a sign of long term government economy direction, ਕਿਉਂਕਿ PPI ਦੀਆਂ ਜਿਹੜੀਆਂ directions ਆ, they can be controlled with the interest rates. So sometimes CPI can't be controlled because CPI ਤੇ depend ਕਰਦਾ ਕਿ ਤੁਸੀਂ ਰੋਜ਼ ਕੀ buy sell ਕਰਦੇ ਆ. PPI, government can control it through the taxes, government can control it through the different factors ਕਿ ਉਹ ਉੱਥੇ ਦੇ businesses ਨੂੰ ਕੀ grants ਦੇ ਰਹੀਆਂ. So there is so many factors ਜਿਹਦੇ ਨਾਲ ਇਹ ਚੀਜ਼ਾਂ change ਕੀਤੀਆਂ ਜਾ ਸਕਦੀਆਂ government ਵੱਲੋਂ. ਰਿਟੇਲ ਸੇਲਸ ਜਿਹੜਾ ਇੰਡੀਕੇਟਰ ਹੁੰਦਾ, ਰਿਟੇਲ ਸੇਲਸ ਹੁੰਦਾ ਮੋਸਟਲੀ ਕਿ ਉਸ ਕੰਟਰੀ ਦੇ ਵਿੱਚ ਜਿਹੜੀ ਰਿਟੇਲ ਸੇਲ ਆ, ਜਿਹੜੇ ਰਿਟੇਲ ਆਊਟਲੈਟਸ ਹੁੰਦੀਆਂ ਜਾਂ ਜਿਹੜੇ ਕੰਜ਼ਿਊਮਰ ਸਪੈਂਡਿੰਗ ਆ, ਲੋਕੀ ਕਿੰਨਾ ਸਪੈਂਡ ਕਰ ਰਹੇ ਆ ਰਿਟੇਲ ਦੇ ਉੱਤੇ ਚੀਜ਼ਾਂ. ਜਦੋਂ ਹੁਣ ਕ੍ਰਿਸਮਸ ਸੀ, one of the busiest retail months companies gonna have. So ਏਦਾਂ ਇਹ ਚੀਜ਼ਾਂ ਜਿੰਨੀ ਜ਼ਿਆਦਾ ਰਿਟੇਲ ਸੇਲਸ ਵੱਧਦੀ ਹੈ ਕਿਸੇ ਕੰਟਰੀ ਦੇ ਵਿੱਚ, means people have money there. ਉਹਦਾ ਮਤਲਬ ਹੁੰਦਾ ਲੋਕਾਂ ਕੋਲ ਪੈਸਾ ਆ ਉਸ ਕੰਟਰੀ ਦੇ ਵਿੱਚ, ਪੈਸਾ ਆ ਲੋਕਾਂ ਕੋਲ, ਲੋਕੀ ਗਰੋ ਕਰਦੇ ਆ ਉਸ ਪੈਸੇ ਦੇ ਨਾਲ. ਤੇ ਜਦੋਂ ਲੋਕੀ they upgrade their lifestyle, ਉਹ ਲਗਜ਼ਰੀਆਂ ਬਾਏ ਕਰਦੇ ਆ, ਸੋ ਉਹਨਾਂ ਡਿਮਾਂਡ ਵੱਧਦੀ ਆ, ਤੇ ਜਦੋਂ ਡਿਮਾਂਡ ਵਧਣ ਲੱਗ ਪੈਂਦੀ ਆ, ਪ੍ਰਾਈਜ਼ਾਂ ਵਧਣ ਲੱਗ ਪੈਂਦੀਆਂ. ਸੋ there is everything is connected with the dots. PMI ਇਹ ਬੇਸਿਕਲੀ ਮੇਜਰ ਕਰਦਾ ਆ ਇਕਨੋਮਿਕ ਹੈਲਥ ਆਫ ਦ ਮੈਨੂਫੈਕਚਰਿੰਗ ਸੈਕਟਰ. ਜਦੋਂ ਉੱਥੇ ਦੀ ਜਿਹੜੀ ਮੈਨੂਫੈਕਚਰਿੰਗ ਯੂਨਿਟਸ ਹੁੰਦੇ ਆ, ਇੰਡਸਟਰੀਆਂ ਹੁੰਦੀਆਂ ਉੱਥੇ ਦੀਆਂ, ਉਹ ਕਿੱਦਾਂ ਵਧੀਆ ਪਰਫਾਰਮ ਕਰ ਰਹੀਆਂ, ਕਿੱਦਾਂ ਉਹਨਾਂ ਦੀ ਇਕਨੋਮਿਕ ਹੈਲਥ ਹੈ, ਆਰ ਦੇ ਮੋਸਟ ਔਨ ਲੋਨਸ, ਕਿੰਨੇ ਕੁ ਲੋਨ ਹੈ ਉਹਨਾਂ ਦੇ ਸਿਰ ਤੇ, ਆਰ ਦੇ ਪੇਇੰਗ ਦੈਮ ਔਨ ਟਾਈਮ. ਸੋ ਬਹੁਤ ਕੁਛ ਜਿਹੜਾ ਆ PMI ਇੰਡੈਕਸ ਦੇ ਵਿੱਚ ਕਾਊਂਟ ਹੁੰਦਾ ਆ. So this is measured for residential housing stats. Housing stats ਹੁੰਦਾ ਆ ਕਿਸੇ ਕੰਟਰੀ ਦੇ ਵਿੱਚ ਕਿੰਨੇ ਘਰ ਬਣ ਰਹੇ ਆ, ਕਿੰਨੇ ਵਿਕ ਰਹੇ ਆ, ਘਰਾਂ ਦੀਆਂ ਪ੍ਰਾਈਜ਼ਾਂ ਵੱਧ ਰਹੀਆਂ ਜਾਂ ਘਟ ਰਹੀਆਂ. It does affect the country's economy. ਕਿਸੇ ਕੰਟਰੀ ਦੇ ਵਿੱਚ ਹਾਊਸਿੰਗ ਮਾਰਕੀਟ ਦੀਆਂ ਪ੍ਰਾਈਜ਼ਾਂ ਘਟ ਰਹੀਆਂ ਆ, it shows ਕਿ ਉੱਥੇ ਡਿਮਾਂਡ ਹੈ ਨਹੀਂ, ਲੋਕੀ ਜਾਂ ਜ਼ਿਆਦਾ ਲੋਕੀ ਘਰ ਬਾਏ ਨਹੀਂ ਕਰ ਰਹੇ, ਜਾਂ ਇਹਦੇ ਆਊਟ ਆਫ ਦ ਅਫੋਰਡੇਬਿਲਿਟੀ. ਕਿਸੇ ਕੰਟਰੀ ਦੇ ਵਿੱਚ ਘਰਾਂ ਦੀ ਡਿਮਾਂਡ ਜ਼ਿਆਦਾ ਆ, ਮੀਨਸ ਇਟ ਸ਼ੋਜ਼ ਕਿ ਪੀਪਲ ਅਰਨਿੰਗ ਗੁੱਡ, ਅਫੋਰਡ ਕਰ ਸਕਦੇ ਆ ਹਾਊਸਿੰਗ ਉੱਥੇ, ਸੋ ਇਸ ਕਰਕੇ ਲੋਕੀ ਬਾਏ ਕਰ ਰਹੇ ਆ. ਸੋ ਇਟ ਡਾਇਰੈਕਟਲੀ ਇਨਡਾਇਰੈਕਟਲੀ ਇਟ ਅਗੇਨ ਲਿੰਕ ਟੂ ਦ ਇਕਨੋਮਿਕ ਹੈਲਥ ਆਫ ਦ ਕੰਟਰੀ. ਇੰਡਸਟਰੀਅਲ ਪ੍ਰੋਡਕਸ਼ਨ, ਕਿਸੇ ਕੰਟਰੀ ਦੇ ਵਿੱਚ ਕਿੰਨੀ ਇੰਡਸਟਰੀਅਲ ਪ੍ਰੋਡਕਸ਼ਨ ਹੋ ਰਹੀ ਆ, ਆਊਟਪੁੱਟ ਕੀ ਆ ਇੰਡਸਟਰੀਅਲ ਐਕਟੀਵਿਟੀ ਤੋਂ. It gives us a good indicator of strength in the manufacturing sector. ਸੋ ਮੈਨੂਫੈਕਚਰਿੰਗ ਜਿਹੜੀ ਆ ਕਿੰਨੀ ਹੋ ਰਹੀ ਆ ਉਸ ਕੰਟਰੀ ਦੇ ਵਿੱਚ, ਉਹ ਡਿਪੈਂਡ ਕਰਦਾ ਹੁੰਦਾ ਇੰਡਸਟਰੀਅਲ ਪ੍ਰੋਡਕਸ਼ਨ ਤੋਂ. ਕਿਸੇ ਕੰਟਰੀ ਦੇ ਵਿੱਚ ਇੰਡਸਟਰੀਅਲ ਪ੍ਰੋਡਕਸ਼ਨ ਵੱਧਦੀ ਆ, ਇਟਸ ਅ ਸਾਈਨ ਆਫ ਕੰਟਰੀ ਆਈਦਰ ਐਕਸਪੋਰਟਿੰਗ ਦਾ ਆਈਟਮ, ਕੰਟਰੀਆਂ ਚਾਹੇ ਐਕਸਪੋਰਟ ਕਰ ਰਹੀਆਂ ਆਈਟਮਸ ਨੂੰ, ਜਾਂ ਉੱਥੇ ਲੋਕਲ ਜਿਹੜੀ ਆ ਲੋਕੀ ਆ ਉਹ ਡਿਮਾਂਡ ਕਰ ਰਹੇ ਆ ਉੱਥੇ ਦੀਆਂ ਆਈਟਮਸ ਦੀ. ਸੋ ਦੈਟ ਸਿੰਪਲੀ ਮੀਨ ਕਿ ਜਾਂ ਲੋਕੀ ਜਿਹੜੇ ਉੱਥੇ ਦੇ ਵਧੀਆ ਵੇਜਿਸ ਅਰਨ ਕਰ ਰਹੇ ਆ. ਸੋ ਦੇਰ ਆਰ all kind of links. Consumer confidence. This is measurement of the level of confidence consumers have in economic activity. ਇਹਦੇ ਚ ਰਿਟੇਲ ਸੇਲਸ, ਹੋਰ ਵੀ ਬਹੁਤ ਸਾਰੀਆਂ ਲੋਨਸ ਵਗੈਰਾ ਵੀ ਆਉਂਦੇ ਆ. ਕੰਜ਼ਿਊਮਰ ਕੌਨਫੀਡੈਂਸ ਹੁੰਦਾ ਕਿ ਲੋਕੀ ਕਿੰਨੇ ਕੌਨਫੀਡੈਂਟ ਆ ਕਿ ਸਾਡੀ ਇਕਨੋਮੀ ਵਧੀਆ ਕਰ ਰਹੇ ਆ, ਸਾਡੀਆਂ ਜੌਬਾਂ ਵਧੀਆ, ਸਾਡੀਆਂ ਵੇਜਿਸ ਵਧੀਆ ਆ. ਸੋ ਇਹ ਨੋਰਮਲੀ ਸਰਵਿਸ ਦੇ ਥਰੂ ਹੁੰਦਾ, ਜਾਂ ਉਹਨਾਂ ਦੀ ਜਿਹੜੀ ਸਪੈਂਡਿੰਗ ਹੈਬਿਟਸ ਹੁੰਦੀਆਂ ਆ, ਕੰਜ਼ਿਊਮਰ ਸਪੈਂਡਿੰਗ, ਉਹਦੇ ਤੋਂ ਇਹਨੂੰ ਚੈੱਕ ਕੀਤਾ ਜਾਂਦਾ ਆ. ਪਰ ਇਟਸ ਰੀਅਲੀ ਗੁੱਡ. ਕੰਜ਼ਿਊਮਰ ਕੌਨਫੀਡੈਂਸ ਜਿੰਨਾ ਵੱਧਦਾ ਆ, ਓਨਾ ਹੀ ਉਹ ਇਕਨੋਮੀ ਲਈ, ਕਰੰਸੀ ਦੇ ਲਈ ਵਧੀਆ ਹੁੰਦਾ ਆ. Implications, although as a trader you do not need to understand every minute of detail of data, it goes into economic indicator. ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਹਰੇਕ ਛੋਟੀ ਤੋਂ ਛੋਟੀ ਚੀਜ਼ ਅੰਡਰਸਟੈਂਡ ਕਰਨੀ ਹੈ ਕਿ ਕੀ ਇਸ ਇੰਡੀਕੇਟਰ ਦੇ ਵਿੱਚ ਜਾਂਦਾ ਹੈ. ਜ਼ਿਆਦਾਤਰ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਇਸ ਇੰਡੀਕੇਟਰ ਦੇ ਵਿੱਚ ਕੀ ਡੇਟਾ, ਇਹਦਾ ਮਤਲਬ ਕੀ ਆ. ਸੋ ਯੂ ਜਸਟ ਲੁੱਕ ਐਟ ਦ ਨੰਬਰਸ, ਗ੍ਰੀਨ, ਰੈਡ, ਬਲੈਕ. ਗ੍ਰੀਨ ਨੰਬਰ ਆਉਂਦੇ ਆ, ਮਤਲਬ ਉਹ ਫੇਵਰ ਆ ਕਰੰਸੀ ਦੇ. This is how I take the data. So green number ਆਉਂਦੇ ਆ, ਉਹ ਕਰੰਸੀ ਦੇ ਫੇਵਰ ਚ ਹੁੰਦੇ ਆ. ਜਦੋਂ ਤੁਸੀਂ investing.com ਤੇ ਜਾਂਦੇ ਨਾ, so this is why that calendar is very good. So sometimes you don't even need to see ਕਿ ਉਹਦੇ exact number ਕੀ ਆ. So green number is favor in a currency, red numbers is goes against the currency, black numbers ਜਿੰਨਾ expected ਸੀਗਾ ਉਸ ਇਵੈਂਟ ਤੋਂ ਓਨਾ ਹੀ ਹੋਇਆ, ਸੋ ਨਾ ਉੱਪਰ ਨਾ ਘੱਟ. ਸੋ ਹੁਣ ਗ੍ਰੀਨ ਤੇ ਰੈਡ ਨੰਬਰ ਦੇ ਵਿੱਚ ਦੋ ਤਰ੍ਹਾਂ ਦੀ ਚੀਜ਼ਾਂ ਜਿਹੜੀਆਂ ਤੁਸੀਂ ਨੋਟ ਕਰਨੀਆਂ ਹੁੰਦੀਆਂ, ਜਿਹੜੀਆਂ ਮੈਂ ਹਮੇਸ਼ਾ ਚੈੱਕ ਟਰਾਈ ਕਰਦਾ ਹੁੰਦਾ, always before I make a decision to buy and sell. ਸੋ ਕਈ ਵਾਰ ਇਦਾਂ ਹੁੰਦਾ ਕਿ ਗ੍ਰੀਨ ਨੰਬਰ ਆਰ ਲਾਸਟ ਮਹੀਨੇ ਜੋਬਲੈਸ ਲੋਕੀ 2 ਲੱਖ ਸੀ, ਹੁਣ ਇਸ ਮਹੀਨੇ ਐਕਸਪੈਕਟਡ ਆ 1,90,000. ਠੀਕ ਹੈ. ਸੋ ਮੇਰੇ ਹਿਸਾਬ ਨਾਲ ਜੇ ਤਾਂ ਹੋਈਆਂ ਕਾਲੇ ਅੱਖਰ ਨਾਲ ਬਲੈਕ ਫਿਗਰਸ ਆਈਆਂ, ਮੀਨਸ ਕਿ ਜਿੰਨੇ ਐਕਸਪੈਕਟਡ ਆ ਓਨੇ ਆ, ਸੋ ਘਟੇ ਆ, ਪਰ ਐਕਸਪੈਕਟਡ ਸੀ ਕਿ ਇੰਨੇ ਘਟਣੇ ਆ. ਸੋ ਦੂਜਾ ਹੋ ਸਕਦਾ ਕਲਰ ਰੈਡ.
ਰੈੱਡ ਮਤਲਬ ਕਿ ਉਹ ਤੋਂ ਵੀ ਘੱਟ ਆ, 1,90,000 ਤੋਂ ਵੀ ਘੱਟ ਗਈਆਂ ਜੋਬਾਂ, 1,80,000 ਹੋ ਗਈਆਂ, 1,85,000 ਹੋ ਗਈਆਂ, ਮਤਲਬ ਦੈਟਸ ਬੈਡ ਫॉर द ਕਰੰਸੀ। ਪਰ ਇੱਕ ਹੁੰਦਾ ਆ ਗ੍ਰੀਨ ਕਲਰ, ਜਿੱਥੇ ਬਹੁਤ ਭੁਲੇਖਾ ਪੈਂਦਾ, ਉਹ ਇਹ ਪੈਂਦਾ ਆ ਕਿ ਫਿਗਰ ਆਈਆਂ 1,95,000, ਸੋ ਫਿਗਰ ਆਈ ਆ ਗ੍ਰੀਨ, ਠੀਕ ਆ, ਕਿਉਂਕਿ ਐਕਸਪੈਕਟਡ 1,90,000 ਸੀ, ਆਈਆਂ 1,95,000 ਆ। ਪਰ ਮਾਰਕੀਟ ਨੇ ਫੇਰ ਵੀ ਉਲਟਾ ਰਿਐਕਟ ਕੀਤਾ। ਕਿਉਂ ਰਿਐਕਟ ਕੀਤਾ ਮਾਰਕੀਟ ਨੇ ਉਲਟਾ ਰਿਐਕਟ ਕਿਉਂ ਕੀਤਾ? ਕਿਉਂਕਿ ਜਿਹੜੀਆਂ ਲਾਸਟ ਮੰਥ ਦੀਆਂ ਫਿਗਰ ਸੀ ਉਹ 2 ਲੱਖ ਸੀਗੀਆਂ, ਸੋ 2 ਲੱਖ ਲੋਕੀ ਇੰਪਲੋਇਡ ਸੀ। ਹੁਣ ਕੀ ਹੋਇਆ, ਇਸ ਮਹੀਨੇ ਅਸੀਂ ਐਕਸਪੈਕਟ ਕਰ ਰਹੇ ਸੀ ਕਿ 1,90,000 ਲੋਕੀ ਇੰਪਲੋਇਡ ਹੋਣਗੇ, ਮਤਲਬ ਜੋਬਾਂ ਘਟਣਗੀਆਂ, ਪਰ ਐਕਚੁਅਲੀ 1,95,000 ਆ। ਸੋ ਸਾਡੇ ਹਿਸਾਬ ਨਾਲ ਜਦੋਂ ਅਸੀਂ ਦੇਖਦੇ ਹਾਂ ਕਿ 1,95,000 ਆ, ਐਕਸਪੈਕਟਡ 1,90,000 ਸੀ, ਵਧੀਆ ਹੋਣੀ ਚਾਹੀਦੀ, ਪਰ ਨੋ, ਬਿਕੋਜ਼ ਦੇ ਸਟਿਲ ਲੂਜ਼ ਉਹ 5,000 ਲੋਕੀ ਹਲੇ ਵੀ ਲਾਸ ਹੋਏ ਆ ਉਸ ਇਕਨੋਮੀ ਦੇ ਵਿੱਚ ਜਿਨ੍ਹਾਂ ਕੋਲ ਜੋਬਾਂ ਨਹੀਂ ਹੈਗੀਆਂ। ਸੋ ਇਸ ਕਰਕੇ ਇਹ ਬਹੁਤ ਵਧੀਆ ਜਿਹੜੀ ਟ੍ਰਿਕ ਆ ਤੁਹਾਨੂੰ ਚੇਤ ਰੱਖਣੀ ਚਾਹੀਦੀ ਆ ਕਿ ਜਿਹੜੇ ਨੰਬਰ ਐਕਸਪੈਕਟਡ ਹੁੰਦੇ ਆ, ਉਹਨਾਂ ਤੋਂ ਜੇ ਫਿਗਰ ਗ੍ਰੀਨ ਆਈ ਆ, ਇਜ਼ ਦੈਟ ਗ੍ਰੀਨ ਫਿਗਰ ਇਜ਼ ਬੈਟਰ ਦੈਨ ਦ ਲਾਸਟ ਮੰਥ ਔਰ ਨੋਟ। ਸੋ ਜਦੋਂ ਤੁਸੀਂ ਉਹ ਚੈੱਕ ਕਰਦੇ ਆ ਕਿ ਲਾਸਟ ਮੰਥ ਤੋਂ ਇਹ ਫਿਗਰ ਵਧੀਆ ਆ ਜਾਂ ਨਹੀਂ, ਦੈਟ ਇਜ਼ ਵੈਨ ਯੂ ਮੇਕ ਡਿਸੀਜਨ। ਉਦੋਂ ਬਾਅਦ ਇਹ ਡਿਸੀਜਨ ਬਣਾਈਦਾ ਹੁੰਦਾ ਮੈਂ ਬਾਏ ਕਰਨਾ ਜਾਂ ਸੈਲ ਕਰਨਾ ਹੈ। ਸੋ ਤੁਸੀਂ ਦੇਖਿਆ ਹੋਣਾ ਕਿ ਕਈ ਵਾਰ ਹੁੰਦਾ ਕਿ ਆਪਣੇ ਕੋਲ ਮਿਕਸ ਰਿਜ਼ਲਟ ਆਉਂਦੇ ਆ, ਜਦੋਂ 2-4 ਇਕਨੋਮਿਕ ਇਵੈਂਟਸ ਆਉਣ ਵਾਲੇ ਹੁੰਦੇ ਆ, ਵੀ ਗੈਟ ਰੈਡ ਐਂਡ ਗ੍ਰੀਨ ਮਿਕਸ ਹੁੰਦੇ, ਉਦੋਂ ਮਾਰਕੀਟ ਵੀ ਮਿਕਸ ਹੁੰਦੀ ਆ, ਬਿਕੋਜ਼ ਮਾਰਕੀਟ ਡਜ਼ ਨੋਟ ਨੋ ਕਿੱਧਰ ਨੂੰ ਜਾਣਾ ਆ, ਬਿਕੋਜ਼ ਸਾਰੇ ਜਿੰਨੇ ਵੀ ਟ੍ਰੇਡਰ ਆ ਉਹ ਅਜ਼ਿਊਮ ਕਰਦੇ ਆ ਕਿ ਮਾਰਕੀਟ ਦੇ ਵਿੱਚ ਇੱਧਰ ਨੂੰ ਜਾਣਾ, ਮਾਰਕੀਟ ਨੇ ਇੱਧਰ ਨੂੰ ਜਾਣਾ। ਸੋ ਉੱਥੇ ਸਾਰੇ ਤਰ੍ਹਾਂ ਦੇ ਟ੍ਰੇਡਰ ਹੁੰਦੇ ਆ, ਬਾਇਰਸ ਵੀ ਹੁੰਦੇ ਆ, ਸੈਲਰਸ ਵੀ ਹੁੰਦੇ ਆ। ਇਹ ਜਿਹੜੀ ਮਾਰਕੀਟ ਆ, ਦੋ ਤਰ੍ਹਾਂ ਦੇ ਲੋਕੀ ਰਨ ਕਰਦੇ ਆ, ਜਿਹੜੇ ਇੱਕ ਬਾਇਰਸ ਹੁੰਦੇ, ਇੱਕ ਸੈਲਰਸ ਹੁੰਦੇ ਆ। ਇਹਦੇ ਚ ਹੋਰ ਕੋਈ ਤੀਜਾ ਬੰਦਾ ਇਨਵੋਲਵ ਨਹੀਂ ਹੁੰਦਾ। ਪੀਪਲ ਹੂ ਬਾਏ ਇਨ ਦ ਮਾਰਕੀਟ, ਪੀਪਲ ਹੂ ਸੈਲ ਇਨ ਦ ਮਾਰਕੀਟ। ਸੋ ਜਿਹੜੇ ਬਾਇਰਸ ਹੈਵੀ ਹੋ ਜਾਂਦੇ ਆ, ਦੇ ਡਰਾਈਵ ਦ ਮਾਰਕੀਟ ਟੂ ਦ ਬਾਇੰਗ ਪੋਜੀਸ਼ਨ। ਜਿਹੜੇ ਸੈਲਰਸ ਹੈਵੀ ਹੋ ਜਾਂਦੇ ਆ, ਦੇ ਬਾਇੰਗ ਦ ਮਾਰਕੀਟ ਟੂ ਦ ਸੈਲਿੰਗ ਪੋਜੀਸ਼ਨ। ਸਿੰਪਲ। ਤੁਸੀਂ ਇਹਨਾਂ ਨੂੰ ਜਦੋਂ ਤੁਸੀਂ investor.com ਤੇ ਜਾਂਦੇ ਆ, you click on the event ਕਿ ਆਹ ਇਵੈਂਟ ਹੋ ਰਿਹਾ ਅੱਜ, I will show you guys later on anyway, but when you click on the event you can see all the old data ਕਿ ਲਾਸਟ 6 ਮਹੀਨਿਆਂ ਚ, ਸਾਲ ਚ, 5 ਸਾਲ ਚ, 10 ਸਾਲ ਚ ਕਿੰਨਾ ਡੇਟਾ ਸੀਗਾ, ਕੀ ਨੰਬਰ ਆਏ ਸੀ, ਇਹਨਾਂ ਦੇ ਰਿਜ਼ਲਟ ਕੀ ਸੀਗੇ। ਸੋ ਇਸ ਕਰਕੇ ਬਹੁਤ ਇੰਪੋਰਟੈਂਟ ਆ ਇਹਦੀਆਂ ਇੰਪਲੀਕੇਸ਼ਨਸ ਨੂੰ ਚੈੱਕ ਕਰਨਾ। Generally speaking, the financial market trend react more on a small handful of indicators while ignoring others, which of course can change according to the economical and political conditions of the time. ਸੋ ਕਈ ਵਾਰ ਇਦਾਂ ਹੁੰਦਾ ਕਿ ਆਪਾਂ ਵੱਡੇ ਇੰਡੀਕੇਟਰ ਵੇਟ ਕਰਦੇ ਰਹਿੰਦੇ ਆ, ਪਰ ਜਦੋਂ ਮੈਂ ਪਹਿਲਾਂ ਵੀ ਦੱਸਿਆ ਕਿ ਛੋਟੇ ਇੰਡੀਕੇਟਰ ਜਿਹੜੇ ਹੁੰਦੇ ਆ, ਕਈ ਵਾਰ ਉਹ 4-5 ਗਰੁੱਪ ਦੇ ਵਿੱਚ ਹੁੰਦੇ ਆ, they can influence the market more than the 3-star event that's coming next to them. ਸੋ ਇੰਪੋਰਟੈਂਟ ਹੁੰਦਾ ਆ ਕਿ ਟੋਟਲ ਸਾਰੇ ਫੈਕਟਰਸ ਚੈੱਕ ਕਰਨੇ ਜਦੋਂ ਰਿਜ਼ਲਟਸ ਆਉਂਦੇ ਆ। ਐਕਸਪੈਕਟਿੰਗ ਦਾ ਅਨਐਕਸਪੈਕਟਡ। ਸੋ ਜਿੱਦਾਂ ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਸੋ ਇਹ ਇੰਪੋਰਟੈਂਟ ਆ ਜਦੋਂ ਤੁਸੀਂ ਡੇਟਾ ਕਈ ਵਾਰ ਸਹੀ ਨਹੀਂ ਚੈੱਕ ਕਰਦੇ, ਵੀ ਓਨਲੀ ਲੁੱਕ ਐਟ ਕਿ ਹਾਂ ਗ੍ਰੀਨ ਆ, ਰੈਡ ਆ ਕਲਰ, black color ਆ, ਸੋ ਸਾਨੂੰ rather than we making those decisions we need to start looking into the figures. green ਆ perfectly fine, means it's supporting the currency, ਪਰ ਉਹ green ਕਿੰਨੇ ਵੱਡੇ ਆ ਲਾਸਟ ਮਹੀਨੇ ਨਾਲੋਂ, that's more important to see the idea of ਕਿ ਮਾਰਕੀਟ ਕਿੱਧਰ ਨੂੰ ਜਾਣੀ ਆ ਹੁਣ। So report gives the picture from what the market participant economics are expecting, ਠੀਕ ਹੈ, ਉਹ ਕਿੰਨਾ ਕੀ ਐਕਸਪੈਕਟ ਕਰਦੇ ਆ। ਕਈ ਰਿਜ਼ਲਟ ਸਰਪ੍ਰਾਈਜ਼ਿੰਗ ਹੁੰਦੇ ਆ, ਜੋ ਐਕਸਪੈਕਟ ਕਰ ਰਿਹਾ ਉਹ ਤੋਂ ਵੀ ਬਹੁਤ ਦੂਰ ਗਏ ਹੁੰਦੇ ਆ ਰਿਜ਼ਲਟਸ। ਸੋ ਮਾਰਕੀਟ ਕੈਨ ਸਡਨਲੀ ਰਿਐਕਟ, ਸਡਨਲੀ ਗੋ ਬਰਸਰਕ, ਦਿਸ ਇਜ਼ ਵਾਈ ਵੀ ਕਾਲ ਵੋਲੇਟਾਈਲ ਸਿਚੁਏਸ਼ਨ। ਜਦੋਂ ਮਾਰਕੀਟ ਵੋਲੇਟਾਈਲ ਹੁੰਦੀ ਆ, ਉਹ ਇਦਾਂ ਦੇ ਇਵੈਂਟ ਹੁੰਦੇ ਆ, ਜਦੋਂ ਇਵੈਂਟਸ ਜਿਹੜੇ ਆ ਬਹੁਤ ਡਿਫਰੈਂਟ ਰਿਜ਼ਲਟ ਦਿੰਦੇ ਆ, ਜੋ ਐਕਸਪੈਕਟਡ ਨਹੀਂ ਹੁੰਦੇ ਉਸ ਲੈਵਲ ਤੋਂ। Data point. Although academy economics might appreciate the comprehensive detail of figures that are released in economic report, ਜਿਹੜੇ ਟ੍ਰੇਡਰ ਹੁੰਦੇ ਆ ਜਨਰਲੀ ਉਹਨਾਂ ਦਾ ਹੁੰਦਾ ਹੈ ਕਿ ਉਹ ਛੋਟੀਆਂ ਨੰਬਰਾਂ ਤੋਂ ਨਹੀਂ ਜਾਂਦੇ ਹੁੰਦੇ, they just look at it ਕਿ ਮੇਨ ਫਿਗਰ ਕੀ ਆ। ਸੋ ਜੇ ਅਨਇੰਪਲੋਇਮੈਂਟ, they just look at it ਕਿ 8.9% ਆ, that's high unemployment, they go with that. non farm payroll ਆ, ਉਹ ਕਿੰਨੇ ਆਇਆ, 2,16,000 ਆਈ ਆ। So they make informed decision quickly looking at those numbers. They don't go in detail ਕਿ ਕਿਉਂ ਇਹ ਨੰਬਰ ਘਟਿਆ, ਕਿਉਂ ਵਧਿਆ, ਕੀ reasons ਆ, no, they don't bother. Traders ਜਿਹੜੇ ਆ ਉਹਨਾਂ ਦੇ ਲਈ ਇਹ ਨੰਬਰ ਹੀ ਕਾਫੀ ਹੁੰਦੇ ਆ ਡਿਸੀਜਨ ਬਣਾਉਣ ਲਈ ਕਿ I'm going to buy in the market, I'm going to sell in the market. So always have economic calendar nearby, so you are up to date of any major economic news events. So ਹਮੇਸ਼ਾ
ਐਵਰੀ ਡੇ ਚੈੱਕ ਕਰਨਾ। ਮੇਰਾ ਸਾਰਿਆਂ ਨੂੰ ਪਹਿਲਾਂ ਜਦੋਂ ਮੈਂ ਸੁੱਤਾ ਉੱਠਦਾ ਸਵੇਰ ਨੂੰ, ਸਾਰਿਆਂ ਨੂੰ ਪਹਿਲਾਂ ਮੇਰਾ ਜਿਹੜਾ ਮੇਨ ਟ੍ਰੇਡਿੰਗ ਰੂਟੀਨ ਹੁੰਦੀ ਆ ਉਹਦੀ ਚੈੱਕ ਕਰਨਾ ਇਕਨੋਮਿਕ ਕੈਲੰਡਰ, ਕਿ ਅੱਜ ਮੈਂ ਕਿਹੜੇ ਇਵੈਂਟ ਫੇਸ ਕਰਨੇ। ਈਵਨ ਦੋ I'll check weekly calendars every week, every Sunday evening I spend couple of hours doing my routines ਕੀ ਮਾਰਕੀਟ ਦੇ ਵਿੱਚ ਹੋਣਾ ਆ ਨੈਕਸਟ ਵੀਕ, what the things I need to read, ਕਿਹੜੇ ਡਿਫਰੈਂਟ ਐਨਲਿਸਟ ਕੀ ਗੱਲ ਕਰਦੇ ਪਏ ਆ, ਕਿਹੜੀਆਂ ਕੰਟਰੀਆਂ ਦੇ ਵਿੱਚ ਕਿਹੜੇ ਇਕਨੋਮਿਕ ਰਿਜ਼ਲਟਸ ਹੋਣੇ ਆ। So there's a lot to see in the market every day. So you need to prepare yourself. ਆਪਣੇ ਆਪ ਨੂੰ prepare ਕਰਨਾ ਪੈਂਦਾ ਹੁੰਦਾ ਹੈ ਇਹਨਾਂ ਬਾਰੇ। ਠੀਕ ਹੈ, so that was the fundamentals. So fundamentals basically ਜਿਹੜੇ ਸਾਨੂੰ data points ਮਿਲਦੇ ਆ every week, every day, ਕਿੱਦਾਂ ਉਹ ਮਾਰਕੀਟ ਮੂਵ ਹੁੰਦੀ ਹੈ ਉਹਨਾਂ data points ਨਾਲ। We talk about that. So fundamentals are those. So technicals, as it sound technical, so ਇਹ technically ਆ ਇੱਕ ਤਰ੍ਹਾਂ ਨਾਲ, so ਇਹ ਥੋੜੇ complicated ਹੁੰਦੇ ਆ, ਪਰ they only based on a chart. So ਜਦੋਂ ਮੈਂ ਤੁਹਾਨੂੰ ਦੱਸੂਗਾ ਚੀਜ਼ਾਂ, you will say ਕਿ ਹਾਂ ਇੰਨਾ ਸੌਖਾ ਹੈ ਚਾਰਟ ਪੜ੍ਹਨੇ, ਇੰਨੇ ਸੌਖੇ ਆ ਟ੍ਰੇਡ ਲੈਣੇ, you will be blown away with that mindset ਕਿ it's not as complicated as it seems, ਕਿ ਜਿੰਨੀ complicated ਲੱਗਦੀ ਆ ਇੰਨੀ ਹੈ ਨਹੀਂ ਗੀ ਟ੍ਰੇਡਿੰਗ, ਇੰਨੀ ਹੈ ਨਹੀਂ ਗੀ ਟੈਕਨੀਕਲ ਐਨਾਲਿਸਿਸ। ਸੋ ਮੈਂ ਤੁਹਾਨੂੰ ਇਦਾਂ ਦੀ ਚੀਜ਼ਾਂ ਟੀਚ ਕਰਨੀਆਂ ਜਿਹੜੀਆਂ ਮੈਂ ਖੁਦ ਜਿਹੜੀਆਂ ਚੀਜ਼ਾਂ ਸਿੱਖ ਕੇ ਗਰੋ ਹੋਇਆ। ਸੋ ਮੈਂ ਬਹੁਤ ਕੰਪਲਿਕੇਟਡ ਮੈਂ ਲਾਈਕ ਨਹੀਂ ਕਰਦਾ। ਜਦੋਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਕੀਪ ਇਟ ਸਿੰਪਲ। ਆਪਣੀ ਟ੍ਰੇਡਿੰਗ ਨੂੰ ਜਿੰਨਾ ਸਿੰਪਲ ਰੱਖੋਗੇ ਓਨਾ ਹੀ ਤੁਸੀਂ ਵਧੀਆ ਗਰੋ ਕਰੋਗੇ। ਜਿੰਨਾ ਕੰਪਲਿਕੇਟ ਕਰੀ ਜਾਓਗੇ, ਜਿੰਨੇ ਆ ਤੁਸੀਂ ਇੰਡੀਕੇਟਰਾਂ ਤੇ ਪੈਸੇ ਲੈ ਜਾਓਗੇ ਜਾਂ ਹੋਰ ਇੰਡੀਕੇਟਰ ਐਪ ਇਨਵੋਲਵ ਕਰੀ ਜਾਓਗੇ ਮੈਪਾਂ ਦੇ ਵਿੱਚ, ਓਨਾ ਹੀ ਜ਼ਿਆਦਾ ਤੁਹਾਡੀ ਟ੍ਰੇਡਿੰਗ ਕੰਪਲਿਕੇਟ ਹੋ ਜਾਣੀ ਹੈ ਐਂਡ ਯੂ ਨੈਵਰ ਬੀ ਅ ਸਕਸੈਸਫੁਲ ਟ੍ਰੇਡਰ। ਸੋ ਜਦੋਂ ਤੁਸੀਂ ਸਟਾਰਟ ਕਰਦੇ ਆ, ਟਰਾਈ ਉਦੋਂ ਆਪਣੇ ਜਿਹੜੇ ਡਿਸੀਜਨਸ ਹੁੰਦੇ ਆ, ਟਰਾਈ ਟੂ ਮੇਕ ਦੋਜ਼ ਡਿਸੀਜਨ ਬੇਸਡ ਔਨ ਦ ਫੈਕਟਸ। ਜਿਹੜੇ ਨੰਬਰਸ ਆਉਂਦੇ ਆ, ਇਕਨੋਮਿਕ ਇੰਡੀਕੇਟਰਸ ਆ, ਟੈਕਨੀਕਲੀ ਜੋ ਚੈੱਕ ਕਰਦੇ ਆ, ਸਪੋਰਟ, ਰੈਜ਼ਿਸਟੈਂਸ, ਕੈਂਡਲਸ, ਕਨਫਰਮੇਸ਼ਨਸ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਅੱਜ ਟੀਚ ਕਰਨੀਆਂ ਆ। We keep up with the time. Yeah. So technical analysis ਜਿਹੜੇ ਹੁੰਦੇ ਆ, ਇਹ we are not necessarily focused on the reason of any ਇਹਦੇ ਵਿੱਚ ਕੁਝ ਪੋਲੀਟੀਕਲ ਨਹੀਂ ਹੁੰਦਾ, ਕੁਝ ਕੋਈ ਨੰਬਰਸ ਨਹੀਂ ਹੁੰਦੇ, ਕੋਈ ਇਕਨੋਮਿਕ ਕ੍ਰਾਈਸਿਸ ਨਹੀਂ ਹੁੰਦੀਆਂ। ਇਹ ਸਿਰਫ ਜਿਹੜੇ ਟੈਕਨੀਕਲ ਮਤਲਬ ਕੋਈ ਇਦਾਂ ਦਾ ਪ੍ਰਾਈਸ ਫੈਕਟਰ ਨਹੀਂ ਹੁੰਦਾ ਜਿਹੜਾ ਕਿਸੇ ਪਰਸਨ ਕਰਕੇ ਜਾਂ ਕਿਸੇ ਗਵਰਨਮੈਂਟ ਕਰਕੇ the sound might be your internet only possibly, ਮੇਬੀ ਤੁਹਾਨੂੰ ਆਪਣਾ ਇੰਟਰਨੈਟ ਚੈੱਕ ਕਰ ਲਓ, ਸ਼ਾਇਦ ਕਈ ਵਾਰ ਇਦਾਂ ਹੋ ਜਾਂਦੀ ਆ, ਸਮਟਾਈਮ ਯੂ ਕਾਲ ਲੈਸ ਰਿਸੈਪਸ਼ਨ ਜਾਂ ਲੈਸ ਇੰਟਰਨੈਟ ਸਪੀਡ ਔਰ ਸਮਥਿੰਗ, because mine is working fine. My indicator shows 5 star, 5 bars. Yeah. So yeah. ਸੋ ਟੈਕਨੀਕਲ ਜਿਹੜੇ ਆ ਇਹ ਕਿਸੇ ਵੀ ਪਰਸਨ ਜਾਂ ਕਿਸੇ ਵੀ ਕੰਟਰੀ ਦੀ ਹੈਲਥ ਜਿਹੜੀ ਆ ਉਹਦੇ ਤੇ ਡਿਪੈਂਡ ਨਹੀਂ ਹੁੰਦੇ। ਸੋ ਮੇਜਰ ਕਰੰਸੀ ਜਿਹੜੇ ਆ, ਇਹਨਾਂ ਦੀ ਜਿਹੜੀਆਂ ਕਰੰਸੀਆਂ ਹੁੰਦੀਆਂ ਮੇਨਲੀ ਜਿਹੜੇ ਟੈਕਨੀਕਲ ਬੇਸ ਹੁੰਦੇ ਆ, ਕਰੰਸੀਆਂ ਦੇ ਵਿੱਚ ਇੱਕ ਫੈਕਟਰ ਹੁੰਦੇ ਆ, ਇੱਕ ਹੁੰਦਾ ਕਿ ਨੋਟਿਸੇਬਲ ਪੈਟਰਨ ਹੁੰਦੇ ਜਿਹੜੇ ਓਵਰ ਦਾ ਟਾਈਮ ਹੈ ਉਹ ਬਣਦੇ ਰਹਿੰਦੇ ਆ, ਕਿਉਂਕਿ ਹਿਸਟੋਰੀਕਲ ਡੇਟਾ ਹੁੰਦਾ। ਜਿਹੜੇ ਟੈਕਨੀਕਲਸ ਆ ਇਸ ਬੇਸਡ ਔਨ ਦਾ ਹਿਸਟੋਰੀਕਲ ਡੇਟਾ। ਅੱਜ ਤੋਂ ਪਹਿਲਾਂ ਕੀ ਹੋ ਚੁੱਕਾ ਆ ਪਿਛਲੇ ਸਾਲਾਂ ਦੇ ਵਿੱਚ, 10 ਸਾਲਾਂ ਦੇ ਵਿੱਚ, 5 ਸਾਲਾਂ ਦੇ ਵਿੱਚ, 2 ਸਾਲਾਂ ਦੇ ਵਿੱਚ, 6 ਮਹੀਨਿਆਂ 'ਚ, 2 ਮਹੀਨਿਆਂ 'ਚ ਜੋ ਹੋਇਆ ਆ, ਉਹਦੇ ਬੇਸ ਦੇ ਉੱਤੇ ਟੈਕਨੀਕਲ ਇੰਡੀਕੇਟਰਸ ਜਿਹੜੇ ਆ ਫਾਰਮ ਹੁੰਦੇ ਆ। ਪ੍ਰਾਈਸ ਐਕਸ਼ਨ ਜਿਹੜਾ ਹੁੰਦਾ ਰੋਜ਼, ਜਿਹੜੇ ਮੇਜਰ ਕਰੰਸੀ ਰੇਟਸ ਹੁੰਦੇ ਆ, they have shown to form noticeable patterns over technical analysis attempts to forecast these patterns as a means to help set risk parameters or find profit opportunities for a trader. ਠੀਕ ਹੈ, ਇਹ ਸਿਰਫ ਆਪਾਂ ਜਦੋਂ ਟੈਕਨੀਕਲ ਐਨਾਲਿਸਿਸ ਆਪਾਂ ਸਾਡੇ ਬੇਸ ਨੇ ਇੱਕ ਫੋਰਕਾਸਟ ਹੁੰਦਾ ਜਿਹੜਾ ਅਸੀਂ ਦੇਖਦੇ ਹਾਂ ਕਿ ਇਹਦਾ ਪੁਰਾਣਾ ਪ੍ਰਾਈਸ ਪੈਟਰਨ ਕੀ ਸੀ ਤੇ what we expecting from the new price pattern, ਕਿ ਇਹ ਪੁਰਾਣੀ ਪ੍ਰਾਈਸ ਜਿਹੜੀ ਆ ਇੱਥੇ ਤੱਕ ਮੈਕਸਿਮਮ ਗਈ ਆ, ਇੱਥੇ ਤੱਕ ਮੈਕਸਿਮਮ ਡਾਊਨ ਗਈ ਆ, ਇੱਥੇ ਤੱਕ ਮੈਕਸਿਮਮ ਹਾਈ ਗਈ ਆ, ਹੁਣ ਇਹ ਦੁਬਾਰਾ ਉਸ ਟਾਰਗੇਟ ਨੂੰ ਰੀਚ ਕਰ ਰਹੀ ਆ। ਵਿਲ ਇਟ ਬ੍ਰੇਕ, ਇਹ ਬ੍ਰੇਕ ਕਰੂਗੀ ਉਸ ਪੁਰਾਣੀ ਪ੍ਰਾਈਸ ਨੂੰ ਜਾਂ ਇਹ ਰਿਵਰਸ ਕਰੂਗੀ। ਕਿੰਨੀ ਵਾਰ ਇਹ ਹੋ ਚੁੱਕਾ ਆ, ਮਤਲਬ ਉਸ ਲੈਵਲ ਦੇ ਉੱਤੇ ਜਾ ਕੇ ਪ੍ਰਾਈਸ ਕਿੰਨੀ ਵਾਰ ਵਾਪਸ ਮੁੜੀ ਆ ਜਾਂ ਕਿੰਨੀ ਵਾਰ ਰਿਵਰਸ ਕੀਤੀ ਆ। ਸੋ ਇਹ ਜਿਹੜੇ ਡਿਫਰੈਂਟ ਫੈਕਟਰ ਹੁੰਦੇ ਆ ਅਸੀਂ ਦੇਖਦੇ ਆ ਟੈਕਨੀਕਲ ਦੇ ਵਿੱਚ, ਇਹ ਸਬਜੈਕਟਿਵ ਪੈਟਰਨ ਰੈਕਗਨੀਸ਼ਨ ਹੁੰਦੇ ਆ। ਜਦੋਂ ਵੇਵ ਕਾਊਂਟਸ ਹੋ ਗਈਆਂ, ਅਸੀਂ 12 ਨੂੰ ਦੇਖਦੇ ਆ ਕਿ ਉਹ ਵੇਵਸ ਕੀ ਬਣਦੀਆਂ ਪਈਆਂ, ਉਹਨਾਂ ਦਾ ਹੈਡ ਐਂਡ ਸ਼ੋਲਡਰ ਡਿਫਰੈਂਟ ਹਰੇਕ ਕੈਂਡਲ ਜਿਹੜੀ ਆ ਵਿਕਸ ਬੋਡੀ ਪਾਰਟਸ ਜਿਹੜੇ ਮੈਂ ਤੁਹਾਨੂੰ ਅੱਗੇ ਜਾ ਕੇ ਸਮਝਾਉਣੇ ਐਨੀਵੇ। ਸੋ ਉਹ ਹਰੇਕ ਕੈਂਡਲ ਦਾ ਕੀ ਮਤਲਬ ਜਦੋਂ ਕੈਂਡਲ ਫਾਰਮ ਕਰਦੀ ਆ।
ਇਸ ਜਿਹੜੇ ਟੂਲਸ ਆ ਇਹ ਐਜ਼ ਅ ਗਾਈਡ ਆਪਾਂ ਯੂਜ਼ ਕਰਦੇ ਆ, ਇਹ 100% ਕੁਐਸਚਨ ਨਹੀਂ ਹੁੰਦਾ ਕਿਸੇ ਵੀ ਲੈਵਲ ਦੇ ਉੱਤੇ, ਨਾ ਇਹਦਾ ਫੰਡਾਮੈਂਟਲ ਨਾ ਇਹਦਾ ਟੈਕਨੀਕਲਸ। ਇਹ ਜਿਹੜੇ ਟੂਲਸ ਆ ਤੁਹਾਨੂੰ ਤੁਹਾਨੂੰ ਹੈਲਪ ਕਰਦੇ ਆ ਅੰਡਰਸਟੈਂਡ ਕਰਨ ਲਈ ਕਿ ਮਾਰਕੀਟ ਕਿੱਦਾਂ ਮੂਵ ਹੁੰਦੀ, ਕਿੱਦਾਂ ਪ੍ਰਾਈਸ ਜਿਹੜੇ ਐਕਸ਼ਨ ਹੁੰਦੇ ਆ ਉਹ ਲਿਮਿਟ ਹੁੰਦੇ ਆ, ਕਿ ਕਿਹੜੀ ਇੱਕ ਸਪੈਸੀਫਿਕ ਪ੍ਰਾਈਸ ਹੈ ਜਿੱਥੋਂ ਅੱਗੇ ਜਾ ਕੇ ਪ੍ਰਾਈਸ ਵੱਧਦੀ ਨਹੀਂ, ਜਾਂ ਕਿਹੜੀ ਇੱਕ ਪ੍ਰਾਈਸ ਹੈ ਜਿੱਥੋਂ ਅੱਗੇ ਜਾ ਕੇ ਪ੍ਰਾਈਸ ਘਟਦੀ ਨਹੀਂ। ਸੋ there are different ਫੈਕਟਰ ਜਿਹੜੇ ਤੁਸੀਂ ਚੈੱਕ ਕਰਦੇ ਆ ਤੇ ਤੁਸੀਂ ਅਜ਼ਿਊਮ ਕਰਦੇ ਆ ਕਿ the chart patterns, oh, okay, it's touching that ਇਸ ਲੈਵਲ ਤੋਂ ਪਹਿਲਾਂ ਚਾਰਟ ਉੱਪਰ ਗਿਆ ਹੀ ਨਹੀਂ ਕਦੀ, ਸੋ ਵੀ ਮੇਕ ਡਿਸੀਜਨ ਕਿ ਐਤਕੀ ਵੀ ਚਾਰਟ ਉੱਥੇ ਆ ਕੇ ਵਾਪਸ ਡਿੱਗੂਗਾ। ਸੋ ਉੱਥੇ ਅਸੀਂ ਇੱਕ ਜਿਹੜੀ ਗਲਤੀ ਕਰ ਜਾਂਦੇ ਹਾਂ, ਇੱਕ ਸਟਰੋਂਗ ਟੈਕਨੀਕਲ ਤੇ ਫੰਡਾਮੈਂਟਲ ਐਨਾਲਿਸਿਸ ਜਿਹੜਾ ਬੰਦਾ ਵਧੀਆ ਹੁੰਦਾ ਉਹ ਕੀ ਕਰਦਾ ਹੈ, ਜਦੋਂ ਉਸ ਲੈਵਲ ਤੇ ਪਹੁੰਚ ਜਾਂਦੇ ਜਿੱਥੇ ਪਹਿਲਾਂ ਵੀ ਪ੍ਰਾਈਸ ਪਹੁੰਚੀ ਹੋਈ ਆ ਪਰ ਉਤੋਂ ਉੱਤੇ ਨਹੀਂ ਕਦੀ ਗਈ, that person will check ਕਿ ਇਹਦਾ ਕੋਈ ਰਿਲੇਟਡ ਇਵੈਂਟ ਤਾਂ ਨਹੀਂ ਆਉਣ ਵਾਲਾ ਉਸ ਟਾਈਮ ਦੇ ਅਰਾਊਂਡ ਜਦੋਂ ਇਹ ਉਸ ਲੈਵਲ ਤੇ ਪਹੁੰਚੂਗੀ ਜਿੱਥੇ ਰਿਜੈਕਟ ਹੋ ਸਕਦੀ ਪ੍ਰਾਈਸ। ਜੇ ਇਵੈਂਟ ਆਉਣ ਵਾਲਾ ਹੈ, ਜਿਹੜਾ ਸਿਆਣਾ ਟ੍ਰੇਡਰ ਆ ਉਹ ਵੇਟ ਕਰੇਗਾ ਉਸ ਇਵੈਂਟ ਦੇ ਹੈਪਨ ਹੋਣ ਦੀ, ਐਂਡ ਦੈਨ ਵਿਲ ਸੀ ਕਿ ਇਹ ਉਸ ਇਵੈਂਟ ਦਾ ਰਿਜ਼ਲਟ ਕੀ ਆਇਆ, ਦੈਨ ਹਾਊ ਆਮ ਗੋਨਾ ਟੇਕ ਐਕਸ਼ਨ ਨਾਓ। ਸੋ ਬਹੁਤ ਸਾਰੇ ਲੋਕੀ ਜਿਹੜੇ ਆ ਵਧੀਆ ਟ੍ਰੇਡਰ ਆ, ਜਿਹੜੇ ਟੌਪ ਟ੍ਰੇਡਰਸ ਆ, ਦੇ ਮਿਕਸ ਫੰਡਾਮੈਂਟਲ ਐਂਡ ਟੈਕਨੀਕਲਸ ਐਂਡ ਦੈਨ ਮੇਕ ਦੇ ਡਿਸੀਜਨਸ। The technical analysis trading discipline employed to evaluate investments and identify trading opportunities. So ਆਪਾਂ trading opportunities identify ਕਰਦੇ charts ਦੇ ਵਿੱਚ, ਫੰਡਾਮੈਂਟਲ ਵਾਂਗੂ ਨਹੀਂ ਕਿ ਉਹਦੇ ਚ ਅਸੀਂ ਸਿਰਫ ਦੇਖਦੇ ਹਾਂ ਕਿ ਫੰਡਾਮੈਂਟਲ ਰਿਜ਼ਲਟ ਕੀ ਹੋਗਾ ਉਹਦੇ ਬੇਸ ਤੇ, ਨਾ ਇਹਦੇ ਚ ਅਸੀਂ ਪ੍ਰਾਈਸ ਦੇ ਬੇਸ ਦੇ ਉੱਤੇ, ਹਿਸਟੋਰੀਕਲ ਪ੍ਰਾਈਸ ਦੇ ਬੇਸ ਦੇ ਉੱਤੇ ਡਿਸੀਜਨ ਬਣਾਉਣੇ ਆ, ਜਿਹੜਾ ਚਾਰਟਸ ਪੜ੍ਹ ਕੇ ਉਹਦੇ ਕੀ ਕਿੱਦਾਂ ਚਾਰਟਸ ਆ, ਕਿੱਦਾਂ ਕੈਂਡਲਸ ਰਿਐਕਟ ਕੀਤੀਆਂ ਐਂਡ ਐਵਰੀਥਿੰਗ। ਸੋ ਨੈਸੈਸਿਟੀ ਆਫ ਟੈਕਨੀਕਲ ਐਨਾਲਿਸਿਸ, ਕਿਉਂ ਟੈਕਨੀਕਲ ਐਨਾਲਿਸਿਸ ਚਾਹੀਦਾ, ਨੈਸੈਸਿਟੀ ਕੀ ਆ? ਕਿਉਂਕਿ ਸਾਡੇ ਕੋਲ ਡੇਟਾ, ਸਾਰਿਆਂ ਨਾਲੋਂ ਇੰਪੋਰਟੈਂਟ ਚੀਜ਼ ਜਿਹੜੀ ਹੈ ਡੇਟਾ ਬਹੁਤ ਆ। ਡੇਟਾ ਜਿਹੜਾ ਆ ਇਟਸ ਇਨ ਇਟਸੈਲਫ, ਜੇ ਤੁਹਾਨੂੰ ਐਨਾਲਾਈਜ਼ ਕਰਨਾ ਹੁੰਦਾ ਡੇਟਾ, ਯੂ ਵਿਲ ਨੋ ਕਿ ਡੇਟਾ ਜਿਹੜਾ ਪੁਰਾਣਾ ਡੇਟਾ ਉਹਨੂੰ ਐਨਾਲਾਈਜ਼ ਕਰਕੇ ਅਸੀਂ ਬਹੁਤ ਵਧੀਆ ਰਿਜ਼ਲਟਸ ਦੇ ਉੱਤੇ ਪਹੁੰਚ ਜਾਂਦੇ ਹਾਂ, ਕਿਉਂਕਿ ਸਾਨੂੰ ਪਤਾ ਲੱਗ ਜਾਂਦਾ ਕਿ ਇਹਦੀ ਮੈਕਸਿਮਮ ਪ੍ਰਾਈਸ ਕੀ ਆ, ਮਿਨੀਮਮ ਪ੍ਰਾਈਸ ਕੀ ਰਹੀ ਆ ਅੱਜ ਤੱਕ ਦੀ, ਕਿੰਨੀ ਵਾਰ ਇਹ ਫਲਾਨੀ ਪ੍ਰਾਈਸ ਟੱਚ ਕੀਤਾ, ਕਿੰਨੀ ਵਾਰ ਇਹਨੇ ਕਿੱਦਾਂ ਦੇ ਪੈਟਰਨ ਬਣਾਏ ਆ, ਇਹ ਡ੍ਰੌਪ ਹੋਏ ਆ, ਇਹਦੇ ਚ ਕਿਹੜੇ ਰੀਜ਼ਨਸ ਡ੍ਰੌਪ ਹੋਏ ਆ। ਸੋ ਬਹੁਤ ਇੰਪੋਰਟੈਂਟ ਫੈਕਟਰ ਹੁੰਦੇ ਜਿਹੜੇ ਸਾਨੂੰ ਪਤਾ ਹੋਣੇ ਚਾਹੀਦੇ ਆ, ਠੀਕ ਹੈ। ਸੋ ਨਾਊਡੇਜ਼ ਬਹੁਤ ਸਾਰੇ ਟ੍ਰੇਡਰ ਜਿਹੜੇ ਆ ਦੇ ਰਿਲਾਈ ਔਨ ਟੈਕਨੀਕਲ, ਸੋ ਦੇਰ ਆਰ ਸੋ ਮੈਨੀ ਟੂਲਸ ਐਸ ਵੈਲ ਜਿਹੜੇ ਸਾਨੂੰ ਬਣੇ ਬਣਾਏ ਟੈਕਨੀਕਲਸ ਕਰਕੇ ਦਿੰਦੇ ਆ, ਯੂ ਕੈਨ ਡੂ ਮੈਨੂਅਲੀ ਐਸ ਵੈਲ। ਬਹੁਤ ਸਾਰੇ ਰੀਜ਼ਨਸ ਹੁੰਦੇ ਜਿਹਦੇ ਡਿਫਰੈਂਟ ਤਰੀਕੇ ਨਾਲ ਟੈਕਨੀਕਲ ਅੱਜ ਕੱਲ੍ਹ ਬਹੁਤ ਹੈਲਪ ਮਿਲ ਜਾਂਦੀ ਸਾਨੂੰ। Main advantage of technical analysis over fundamental is that it's used for diverse market sector and currencies simultaneously. ਜਿਹੜੇ ਟੈਕਨੀਕਲ ਆ ਇਹ ਤੁਸੀਂ ਚਾਹੇ ਕ੍ਰਿਪਟੋ ਚ ਯੂਜ਼ ਕਰ ਲਓ, ਚਾਹੇ ਫੰਡਾ ਸਟਾਕ ਮਾਰਕੀਟ ਯੂਜ਼ ਕਰ ਲਓ, ਚਾਹੇ ਫੋਰੈਕਸ ਮਾਰਕੀਟ ਯੂਜ਼ ਕਰ ਲਓ, ਦ ਵਰਕ ਸੇਮ। ਇਹ ਸਾਰੀਆਂ ਮਾਰਕੀਟ ਦੇ ਵਿੱਚ ਸੇਮ ਕੰਮ ਕਰਦੇ ਆ, ਸੇਮ ਕੈਂਡਲਸ, ਸੇਮ ਪੈਟਰਨਸ, ਸੇਮ ਪ੍ਰਾਈਸ ਐਕਸ਼ਨਸ। ਸੋ ਤੁਹਾਨੂੰ ਇਹ ਚੀਜ਼ਾਂ ਬਹੁਤ ਹੈਲਪ ਕਰਦੀਆਂ ਨੋਇੰਗ ਕਿ learning to how to do to be a good technical analysis will help you in all the factors. So ਇਸ ਕਰਕੇ ਜ਼ਿਆਦਾ ਇੰਪੋਰਟੈਂਟ ਬਣ ਜਾਂਦੇ ਆ ਟੈਕਨੀਕਲ ਕੰਪੇਅਰਿੰਗ ਟੂ ਫੰਡਾਮੈਂਟਲਸ। ਨੋਵਿਸ ਜਿਹੜੇ ਨਵੇਂ ਟ੍ਰੇਡਰ ਹੁੰਦੇ ਆ ਉਹ ਥੋੜਾ ਜਿਹਾ ਅੱਕ ਜਾਂਦੇ ਦੇਖ ਕੇ ਕਿ ਇਹਦਾ ਬਹੁਤ ਕੰਪਲੈਕਸ ਆ, ਮਤਲਬ ਯੂ نو it's not easy to understand, ਪਰ ਇਹ ਐਕਚੁਅਲੀ ਇੰਨੇ ਕੰਪਲਿਕੇਟਡ ਹੈ ਨਹੀਂ, ਕਿਉਂਕਿ ਕਈ ਵਾਰ ਇਹ ਡਿਪੈਂਡ ਕਰਦਾ ਸਾਨੂੰ ਟੀਚ ਕੌਣ ਕਰ ਰਿਹਾ, ਇਹ ਡਿਪੈਂਡ ਕਰਦਾ ਤੁਸੀਂ ਕਿੱਥੋਂ ਲਰਨ ਕਰ ਰਹੇ ਆ। ਸੋ ਜਦੋਂ ਤੁਸੀਂ ਲਰਨ ਕਰਦੇ ਆ ਇਹ ਚੀਜ਼ਾਂ ਤੁਹਾਨੂੰ ਇਹ ਦੇਖਣੀਆਂ ਪੈਣੀਆਂ ਕਿ ਉਹ ਬੰਦਾ ਕਿੰਨਾ ਕੰਪਲੀਕੇਟਡ ਤਰੀਕੇ ਦੇ ਨਾਲ ਤੁਹਾਨੂੰ ਸਿਖਾ ਰਿਹਾ, ਕਿੰਨੇ ਕੁ ਇੰਡੀਕੇਟਰ ਯੂਜ਼ ਕਰ ਰਿਹਾ, ਆਹ ਇੰਡੀਕੇਟਰ ਯੂਜ਼ ਕਰ ਲਓ, ਉਹ ਕਰ ਲਓ। ਨੋ, ਯੂ ਨੀਡ ਟੂ ਕੀਪ ਇਟ ਸਿੰਪਲ। ਜਿੰਨਾ ਸਿੰਪਲ ਰੱਖੋਗੇ ਆਪਣੀ ਟ੍ਰੇਡਿੰਗ ਨੂੰ, ਓਨਾ ਹੀ ਵਧੀਆ ਤਰੀਕੇ ਦੇ ਨਾਲ ਤੁਸੀਂ ਇਹਨੂੰ ਟੈਕਨੀਕਲ ਐਨਾਲਿਸਿਸ ਦੇ ਵਿੱਚ ਗਰੋ ਸਕਦੇ। ਪਰ ਅਗੇਨ ਇਟਸ ਨੋਟ 100%, ਨਥਿੰਗ ਇਜ਼ 100%। ਕੋਈ ਵੀ ਚੀਜ਼ ਮਾਰਕੀਟ ਦੇ ਵਿੱਚ 100% ਨਹੀਂ ਹੁੰਦੀ, ਇਹ ਚੀਜ਼ ਹਮੇਸ਼ਾ ਯਾਦ ਰੱਖਿਓ। ਮੋਸਟਲੀ ਸਾਰੇ ਜਿਹੜੇ ਫੋਰੈਕਸ ਬ੍ਰੋਕਰ ਹੁੰਦੇ ਆ ਦੇ ਪ੍ਰੋਵਾਈਡ ਯੂ ਚਾਰਟਸ, ਜਿੰਨੇ ਵੀ ਆਪਾਂ ਪਲੇਟਫਾਰਮ ਯੂਜ਼ ਕਰਦੇ ਆ ਉਹ ਚਾਰਟ ਸਾਰੇ ਫ੍ਰੀ ਹੁੰਦੇ ਆ। ਦੇਰ ਆਰ ਚਾਰਟਿੰਗ ਸੌਫਟਵੇਅਰਸ, ਟ੍ਰੇਡਿੰਗ ਵਿਊ ਜਾਂ ਹੋਰ ਵੀ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਸਾਨੂੰ ਚਾਰਟਸ ਪ੍ਰੋਵਾਈਡ ਕਰਦੀਆਂ। ਇਹ ਰੀਅਲ ਟਾਈਮ ਅਪਡੇਟ ਹੁੰਦੇ ਆ ਚਾਰਟਸ, ਸੋ ਜਿਹਨਾਂ ਨੂੰ ਨਹੀਂ ਪਤਾ ਚਾਰਟਸ ਜਿਹੜੇ ਆ ਕਰੰਟ ਪ੍ਰਾਈਸ ਜਿਹੜੀ ਹੁੰਦੀ ਆ ਉਸ ਹਿਸਾਬ ਨਾਲ ਅਪਡੇਟ ਹੁੰਦੇ ਆ, ਐਂਡ ਦੈਨ ਹਿਸਟੋਰੀਕਲ ਡੇਟਾ ਜਿਹੜਾ ਉਹਨਾਂ ਦਾ ਆਟੋਮੈਟਿਕਲੀ ਸਟੋਰਡ ਹੁੰਦਾ ਆ। ਇਟ ਡਜ਼ਨਟ ਮੈਟਰ ਤੁਸੀਂ ਚਾਹੇ ਟ੍ਰੇਡਿੰਗ ਵਿਊ ਤੇ ਦੇਖ ਰਹੇ ਆ ਚਾਰਟ, ਤੁਸੀਂ ਚਾਹੇ ਮੈਟਾ ਟ੍ਰੇਡ ਚ ਦੇਖ ਰਹੇ ਆ ਜਾਂ ਕਿਸੇ ਹੋਰ ਆਨਲਾਈਨ ਪਲੇਟਫਾਰਮ ਤੇ ਦੇਖ ਰਹੇ ਆ, ਚਾਰਟਸ ਦੀ ਜਿਹੜੀ ਹਿਸਟੋਰੀਕਲ ਪ੍ਰਾਈਸ ਹੈ ਇਟ ਵਿਲ ਬੀ ਸੇਮ, ਬਿਕੋਜ਼ ਉਹ ਜੋ ਡੇਟਾ ਹੈਗਾ ਉਹ ਹੈਗਾ ਇਟ ਐਗਜ਼ਿਸਟਡ ਇਨ ਆਲ ਪਲੇਟਫਾਰਮਸ ਸੇਮ ਵੇ। ਇਟ ਕੁਡ ਬੀ ਡਿਫਰੈਂਟ ਵੇ ਆਫ ਲੁਕਿੰਗ ਐਟ ਚਾਰਟ ਕਿ
ਟ੍ਰੇਡਿੰਗ ਵਿਊ ਤੇ ਪ੍ਰਾਈਸ ਡਿਫਰੈਂਟ ਹੈ, ਡਿਪੈਂਡ ਔਨ ਦਾ ਬ੍ਰੋਕਰਸ ਕੰਟਰੈਕਟ। ਮੈਟਾ ਟ੍ਰੇਡਰ ਦੇ ਪ੍ਰਾਈਸ ਡਿਫਰੈਂਟ ਹੈ, ਡਿਪੈਂਡ ਔਨ ਯੋਰ ਬ੍ਰੋਕਰਸ ਕੰਟਰੈਕਟ। ਸੋ ਇਹਦਾ ਪ੍ਰਾਈਸ ਐਕਸ਼ਨ ਕਈ ਵਾਰ ਡਿਫਰੈਂਟ ਹੁੰਦੇ ਆ, ਪਰ ਦੇ ਡਿਪੈਂਡ ਔਨ ਦਾ ਕੰਟਰੈਕਟ। ਸੋ ਉਹ ਤੁਹਾਨੂੰ ਯਾਦ ਰੱਖਣਾ ਪੈਣਾ ਕਿ ਹਮੇਸ਼ਾ ਕੰਟਰੈਕਟ ਜਿਹੜਾ ਆ ਸਹੀ ਸਿਲੈਕਟ ਕੀਤਾ ਹੋਣਾ ਚਾਹੀਦਾ, ਤਾਂ ਕਿ ਯੂ ਕੈਨ ਸੀ ਦਾ ਰੀਅਲ ਪ੍ਰਾਈਸ ਇਨ ਟ੍ਰੇਡਿੰਗ ਵਿਊ ਕੰਪੇਅਰਿੰਗ ਟੂ ਯੋਰ ਬ੍ਰੋਕਰ। ਸੋ ਡੈਮੋ ਪ੍ਰੈਕਟਿਸ ਜਦੋਂ ਆਪਾਂ ਕਰਦੇ ਹਾਂ, ਇਹਨਾਂ ਦਾ ਮੇਨ ਪਰਪਸ ਇਹੀ ਹੁੰਦਾ ਹੈ ਡੈਮੋ ਦਾ। ਡੈਮੋ ਦੇ ਵਿੱਚ ਤੁਸੀਂ ਟੈਕਨੀਕਲਸ ਨੂੰ ਬਹੁਤ ਸਹੀ ਤਰੀਕੇ ਨਾਲ ਅਜਮਾ ਸਕਦੇ ਆ। ਜਦੋਂ ਤੁਸੀਂ ਲਰਨ ਕਰੋਗੇ ਅੱਜ ਆਹ ਚੀਜ਼ਾਂ, ਫਿਰ ਇਹਨੂੰ ਡੈਮੋ ਦੇ ਵਿੱਚ ਜਾਇਓ ਆਪਣੇ ਅਕਾਊਂਟਸ ਦੇ ਵਿੱਚ। ਡੈਮੋ ਦੇ ਵਿੱਚ ਜਾ ਕੇ ਤੁਸੀਂ ਇਹ ਚੀਜ਼ਾਂ ਇੰਪਲੀਮੈਂਟ ਕਰ ਸਕਦੇ ਕਿ ਹਾਂ ਭਾਜੀ ਨੇ ਕਿਹਾ ਸੀ ਆਹ ਕੈਂਡਲਾਂ ਦੇਖਣੀਆਂ, ਆਹ ਕੈਂਡਲਾਂ ਦੇਖਣੀਆਂ, ਇਹ ਮੈਂ ਦੇਖੀਆਂ, ਮੈਂ ਟ੍ਰੇਡ ਲਿਆ। ਦੈਨ ਯੂ ਸੀ, ਰਾਈਟ ਇਟ ਡਾਊਨ, ਆਪਣਾ ਟ੍ਰੇਡਿੰਗ ਜਰਨਲ ਬਣਾਇਓ, ਰਾਈਟ ਇਟ ਡਾਊਨ ਕਿ ਹਾਂ ਮੈਂ ਆਹ ਕੈਂਡਲਾਂ ਦੇਖ ਕੇ ਟ੍ਰੇਡਿੰਗ ਲਿਆ ਸੀ, ਕਿਹੜੀ ਕੈਂਡਲ ਤੇ ਟ੍ਰੇਡ ਲਿਆ ਸੀ, ਕਿੰਨੀ ਕਨਫਰਮੇਸ਼ਨ ਦੇਖੀ ਸੀ, ਐਂਡ ਦੈਨ ਪ੍ਰੋਫਿਟ ਹੋਇਆ ਜਾਂ ਲਾਸ ਹੋਇਆ। ਸੋ ਬਹੁਤ ਕੁਝ ਹੁੰਦਾ ਹੈ। ਫੈਮਿਲਾਈਜ਼ ਕਰਨਾ ਆਪਣੇ ਆਪ ਨੂੰ ਚਾਰਟਸ ਦੇ ਨਾਲ ਬਹੁਤ ਵਧੀਆ ਚੀਜ਼ ਹੈ ਇਹ। ਸੌਰੀ। So charts provide detail about forex fluctuations during specific period of time. ਕਿੱਦਾਂ ਉਹ ਕਰੰਸੀ ਜਿਹੜੀਆਂ ਮੂਵ ਹੁੰਦੀਆਂ ਆ, ਫਲਕਚੁਏਟ ਹੁੰਦੀਆਂ ਆ ਇੱਕ ਸਪੈਸਿਫਿਕ ਪੀਰੀਅਡ ਦੇ ਵਿੱਚ। ਇਹ ਚਾਰਟ ਨੂੰ ਤੁਸੀਂ ਡਿਫਰੈਂਟ ਟਾਈਮ ਫਰੇਮ ਦੇ ਵਿੱਚ ਦੇਖ ਸਕਦੇ ਆ। ਲਾਸਟ 5 ਮਿੰਟ ਚ ਕੀ ਹੋਇਆ ਸੀ, ਉਹ ਪੂਰੀ ਕੈਂਡਲ ਤੁਹਾਨੂੰ ਰਿਪਰੈਜ਼ੈਂਟ ਕਰੇਗੀ। ਲਾਸਟ 1 ਘੰਟੇ ਚ, ਲਾਸਟ ਅੱਧੇ ਘੰਟੇ ਚ, 4 ਘੰਟੇ ਚ, ਪੂਰੇ ਦਿਨ ਚ, ਇੱਕ ਵੀਕ ਦੇ ਵਿੱਚ ਕਿੰਨੀ ਪ੍ਰਾਈਸ ਮੂਵਮੈਂਟ ਹੋਈ ਆ, ਇਟ ਕੈਨ ਸ਼ੋ ਯੂ ਜਸਟ ਇਨ ਵਨ ਕੈਂਡਲ। ਸੋ ਤੁਸੀਂ ਉਹ ਸਾਰੇ ਟਾਈਮ ਸਕੇਲ ਚੇਂਜ ਕਰ ਸਕਦੇ ਹੋ। Prices can be charted. Prices can be charted on simple line graphs. So ਇਹਦੇ ਚ different graphs ਹੁੰਦੇ ਆ। ਲਾਈਨ ਗ੍ਰਾਫ ਵੀ ਹੁੰਦੇ ਜਿਹੜੇ ਸਾਨੂੰ ਦੱਸਦੇ ਆ ਕਿ ਡਾਇਰੈਕਸ਼ਨ ਦੇਖ ਸਕਦੇ ਆ, ਇਹ ਪ੍ਰਾਈਸ ਉੱਪਰ ਨੂੰ ਜਾਈ ਜਾ ਰਹੀ ਹੈ ਜਾਂ ਕਿੰਨੇ ਚਿਰ ਹੋ ਗਿਆ ਇਹਨੂੰ ਉੱਪਰ ਨੂੰ ਜਾਂਦੀ ਨੂੰ। ਬਾਰ ਚਾਰਟਸ ਆ ਜਾਂ ਕੈਂਡਲ ਸਟਿਕ ਚਾਰਟਸ ਆ ਜਿਹੜੇ ਆਪਾਂ ਦੇਖ ਸਕਦੇ ਆ। ਸੋ ਮੋਸਟ ਸਾਰਿਆਂ ਨਾਲੋਂ ਜ਼ਿਆਦਾ ਜਿਹੜਾ ਮੋਸਟ ਚਾਰਟ ਜਿਹੜਾ ਆਪਾਂ ਯੂਜ਼ ਕਰਦੇ ਆ ਕੈਂਡਲ ਸਟਿਕ ਆ, ਬਿਕੋਜ਼ ਇਟਸ ਕੋਲ ਲੋਟ ਆਫ ਡਾਟਾ ਇਨ ਦੇयर। ਕੈਂਡਲ ਸਟਿਕ ਚਾਰਟ ਦੇ ਵਿੱਚ ਬਹੁਤ ਸਾਰਾ ਡਾਟਾ ਹੁੰਦਾ ਹੈ। ਇੱਕ ਮਿੰਟ ਜਸਟ ਗਾਇਸ, ਲੈਟ ਮੀ ਜਸਟ ਚੈੱਕ ਇਟ ਆਊਟ। Sorry, it's gone cold. ਸੋ ਆਪਾਂ ਗੱਲ ਕਰਾਂਗੇ ਕੈਂਡਲ ਸਟਿਕਸ ਬਾਰੇ ਤੇ ਕਿੱਦਾਂ ਇਹਨਾਂ ਨੂੰ ਯੂਜ਼ ਕਰਨਾ ਹੈ ਕੈਂਡਲ ਸਟਿਕਸ ਨੂੰ। ਸੋ ਠੀਕ ਹੈ, ਦਿਸ ਇਜ਼ ਹਾਊ ਦ ਕੈਂਡਲ ਸਟਿਕਸ ਲੁੱਕ ਲਾਈਕ। ਬਹੁਤ ਇੰਪੋਰਟੈਂਟ ਆ, ਪਤਾ ਹੋਣਾ ਚਾਹੀਦਾ ਕਿ ਮਤਲਬ ਕੀ ਆ ਇਸ ਲਾਈਨ ਦਾ, ਵਿਕ ਦਾ, ਕਿਉਂ ਬਣਦੀ ਆ, ਆ ਬੋਡੀ, ਰੀਅਲ ਬੋਡੀ, ਇਹਦਾ ਕੀ ਮਤਲਬ ਆ। ਠੀਕ ਹੈ, ਸੋ ਸਾਰਿਆਂ ਨੂੰ ਇੰਪੋਰਟੈਂਟ ਜਦੋਂ ਆਪਾਂ ਕੈਂਡਲ ਸਟਿਕ ਦੇਖਦੇ ਹਾਂ। ਸੋ ਹਰੇਕ ਕੈਂਡਲ ਸਟਿਕ ਜਿਹੜੀ ਆ ਇਸ ਸਿਚੁਏਸ਼ਨ ਦੇ ਵਿੱਚ ਹੁੰਦੀ ਆ। either there's a wick on the top, the bottom, ਜਾਂ ਹੈ ਨਹੀਂ ਗੀ, ਜਾਂ completely wick ਹੈ ਨਹੀਂ ਗੀ, ਪਰ ਕੁਛ ਨਾ ਕੁਛ ਹੋਣਾ ਆ। ਉੱਪਰ ਥੱਲੇ ਬੋਡੀ ਦੇ ਵਿਕ ਲੱਗੇ ਬਣੀ ਆ, ਫੁੱਲ ਬੋਡੀ ਬਣੀ ਹੋਈ ਆ। ਠੀਕ ਆ, ਦੇ ਆਰ ਡਿਫਰੈਂਟ, ਸਾਰੇ ਡਿਫਰੈਂਟ ਪਿਕਚਰਸ ਬਣੀਆਂ ਹੁੰਦੀਆਂ, ਡਿਫਰੈਂਟ ਸ਼ੇਪਸ ਹੁੰਦੀਆਂ ਆ। ਕੀ ਮਤਲਬ ਆ ਇਹਦਾ, ਐਕਚੁਅਲ ਕੀ ਮਤਲਬ ਆ। ਸੋ ਜਦੋਂ ਆਪਾਂ ਵਿਕ ਦੇਖਦੇ ਆ, ਠੀਕ ਹੈ, ਇੱਥੋਂ ਵਿਕ, ਇਹਦਾ ਮਤਲਬ ਇਹ ਆ ਕਿ ਇਹ ਜਦੋਂ ਜਿੱਦਾਂ ਹੁਣ ਮੰਨ ਲਓ 1 ਘੰਟੇ ਦੇ ਚਾਰਟ ਦੀ ਐਗਜ਼ਾਮਪਲ ਲੈ ਕੇ ਚੱਲਦੇ ਆਪਾਂ। 1 ਘੰਟੇ ਦੇ ਚਾਰਟ ਦੇ ਵਿੱਚ ਜਦੋਂ ਘੰਟਾ ਸ਼ੁਰੂ ਹੋਇਆ, ਜਿਹੜੀ ਪ੍ਰਾਈਸ ਸੀ ਇੱਥੇ ਸੀ, ਅੱਪਰ, ਜਿੱਥੇ ਉੱਪਰ ਟੌਪ, ਸੌਰੀ, ਸੋ ਇਹਦੀ ਇਸ, ਸੌਰੀ, I talk about this candle example, ਮੈਂ ਆਪਣੀ ਸਟਾਰਟ ਕਰ ਲਈ ਸੀ। ਸੋ ਇਸ ਕੈਂਡਲ ਦੇ ਹਿਸਾਬ ਨਾਲ ਜਦੋਂ ਇਹ ਕੈਂਡਲ ਓਪਨ ਹੋਈ, ਇਹਦੀ ਪ੍ਰਾਈਸ ਇਸ ਲੈਵਲ ਤੇ ਸੀ। ਠੀਕ ਹੈ, ਇੱਥੇ ਓਪਨ ਹੋਈ ਆ ਐਸ ਵੀ ਸੈਡ ਓਪਨ। ਫਿਰ ਪ੍ਰਾਈਸ ਜਿਹੜੀ ਆ ਲੋ ਗਈ। ਠੀਕ ਹੈ, ਇੰਨੀ ਲੋ ਗਈ, ਪਰ ਦੈਨ ਇਟ ਰਿਵਰਸ ਬੈਕ, ਵਾਪਸ ਇੱਥੇ ਆ ਕੇ ਉੱਪਰ ਨੂੰ ਗਈ। ਦੈਨ ਇਟ ਕੈਰੀ ਔਨ ਗੋਇੰਗ ਅਪ। ਉਸ 1 ਘੰਟੇ ਦੇ ਵਿੱਚ ਕੀ ਕੀ ਹੋਇਆ ਇਸ ਕੈਂਡਲ ਦੇ ਵਿੱਚ, ਜਦੋਂ ਪ੍ਰਾਈਸ ਉੱਪਰ ਨੂੰ ਗਈ, ਦੈਨ ਜਦੋਂ ਘੰਟਾ ਖਤਮ ਹੋਣ ਵਾਲਾ ਸੀ, ਪ੍ਰਾਈਸ ਕੇਮ ਬੈਕ ਡਾਊਨ ਤੇ ਇੱਥੇ ਆ ਕੇ ਬੰਦ ਹੋ ਗਈ ਪ੍ਰਾਈਸ। ਮਤਲਬ ਇਹ ਜਿਹੜੀ ਕੈਂਡਲਸ ਦਾ 1 ਘੰਟਾ ਪੂਰਾ ਹੋ ਗਿਆ। ਸੋ ਰਿਪੀਟ ਅਗੇਨ, ਜਦੋਂ ਘੰਟਾ ਸ਼ੁਰੂ ਹੋਇਆ ਕੈਂਡਲ ਦੀ ਪ੍ਰਾਈਸ ਇੱਥੇ ਸੀ, ਫਿਰ ਪ੍ਰਾਈਸ ਡਾਊਨ ਗਈ, ਗੋਨ ਬੈਕ ਅਪ, ਪਰ ਜਦੋਂ ਘੰਟਾ ਫਿਨਿਸ਼ ਹੋਣ ਵਾਲਾ ਸੀ, ਪ੍ਰਾਈਸ ਜਿਹੜੀ ਆ ਇੱਥੇ ਫਿਨਿਸ਼ ਹੋਈ। ਸੋ ਪ੍ਰਾਈਸ ਜਦੋਂ ਘੰਟਾ ਸ਼ੁਰੂ ਹੋਇਆ, ਜਿੱਥੇ ਪ੍ਰਾਈਸ ਐਂਟਰ ਹੋਈ ਤੇ ਜਿੱਥੇ ਪ੍ਰਾਈਸ ਫਿਨਿਸ਼ ਹੋਈ ਉਸ ਘੰਟੇ ਦੀ, ਇਟ ਬਿਕਮਸ ਅ ਬੋਡੀ। ਤੇ ਜਿਹੜਾ ਉਸ ਟਾਈਮ ਦੇ ਵਿੱਚ 1 ਘੰਟੇ ਦੇ ਵਿੱਚ ਹਾਈਐਸਟ ਪੁਆਇੰਟ ਸੀ ਤੇ ਲੋਐਸਟ ਪੁਆਇੰਟ ਸੀ, that becomes a wick, ਪੂੰਛ, ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਪੂੰਛ ਬਣ ਗਈ, ਵਿਕ ਬਣ ਗਈ। ਠੀਕ ਹੈ, ਸੋ ਵੀ ਆਲਵੇਸ ਸੇ ਵਿਕਸ ਜਿਹੜੀਆਂ ਪੂੰਛਾਂ ਹੁੰਦੀਆਂ ਆ, ਐਂਡ ਦੈਨ ਦ ਬੋਡੀ।
ਹੁਣ ਦੂਜੇ ਘੰਟੇ ਦੇ ਵਿੱਚ ਕੀ ਆ, ਦੂਜੇ ਘੰਟੇ ਦੇ ਵਿੱਚ ਜਦੋਂ ਇੱਥੇ ਕੈਂਡਲ ਫਿਨਿਸ਼ ਹੋਈ, ਇਹ ਕੈਂਡਲ ਹੁਣ ਦੂਜੇ ਘੰਟੇ 'ਚ ਐਂਟਰ ਹੋ ਗਈ ਤੇ ਇੱਥੇ ਦੂਜੇ ਘੰਟੇ ਦੇ ਵਿੱਚ ਇੱਥੇ ਓਪਨ ਹੋ ਗਈ। ਸੋ ਕਿਉਂਕਿ ਪ੍ਰਾਈਸ ਪਹਿਲਾਂ ਉੱਪਰ ਨੂੰ ਜਾ ਰਹੀ ਸੀ, ਇਹਨੇ ਫਿਰ ਟਰਾਈ ਕੀਤੀ ਉੱਪਰ ਨੂੰ ਜਾਣ ਦੀ, ਠੀਕ ਹੈ, ਪਰ ਉਸ ਘੰਟੇ ਦੇ ਵਿੱਚ ਪ੍ਰਾਈਸ ਥੱਲੇ ਨੂੰ ਡਿੱਗ ਪਈ ਫਿਰ, then it carry on coming down, it came to this level। ਸੋ ਜਦੋਂ ਦੂਜਾ ਘੰਟਾ ਖਤਮ ਹੋਣ ਵਾਲਾ ਸੀਗਾ, ਪ੍ਰਾਈਸ ਫੇਰ ਥੋੜੀ ਵਧੀ, ਇੱਥੇ ਆ ਕੇ ਖਤਮ ਹੋ ਗਈ, ਮਤਲਬ ਇਟ ਮੂਵ ਟੂ ਦ ਨੈਕਸਟ ਕੈਂਡਲ। ਸੋ ਓਪਨ ਬੋਡੀ ਬਣ ਗਈ, ਓਪਨ ਇੱਥੇ ਹੋਈ ਪ੍ਰਾਈਸ ਘੰਟੇ ਦੇ ਪਹਿਲੇ ਸੈਕਿੰਡ ਦੇ ਵਿੱਚ, ਤੇ ਘੰਟੇ ਦੇ ਲਾਸਟ ਸੈਕਿੰਡ ਦੇ ਵਿੱਚ ਪ੍ਰਾਈਸ ਇੱਥੇ ਬੰਦ ਹੋਈ, ਤੇ ਉਸ ਘੰਟੇ ਦੇ ਵਿੱਚ ਪ੍ਰਾਈਸ ਸਾਰਿਆਂ ਨਾਲੋਂ ਲੋਅਰ ਇੰਨੀ ਗਈ ਸੀਗੀ ਤੇ ਸਾਰਿਆਂ ਨਾਲੋਂ ਹਾਈਅਰ ਇੰਨੀ ਗਈ ਸੀ। ਸੋ ਜਿਹੜੀ ਬੋਡੀ ਆ ਉਹ ਓਪਨ ਤੇ ਕਲੋਜ਼ ਦੇ ਵਿੱਚ ਰਹਿ ਗਈ, ਤੇ ਜਿਹੜੀ ਵਿਕ ਆ ਉਹ ਹਾਈਐਸਟ ਤੇ ਲੋਐਸਟ ਦੇ ਵਿੱਚ ਰਹਿ ਗਈ। ਸੋ ਇਹ ਬਹੁਤ ਇੰਪੋਰਟੈਂਟ ਹੈ ਅੰਡਰਸਟੈਂਡ ਕਰਨਾ ਕਿ ਕਿੱਦਾਂ ਕੈਂਡਲ ਨੂੰ ਇਹਨੂੰ ਰੀਡ ਕਰਨਾ ਹੈ। ਸੋ ਇਹਨਾਂ ਨੂੰ ਕੀ ਕਰਨ ਦੇ ਯੂਜ਼ ਕਰ ਸਕਦੇ ਆ ਆਪਾਂ, ਕਿਸੇ ਵੀ ਟਾਈਮ ਫਰੇਮ ਦੇ ਵਿੱਚ ਇਹਨਾਂ ਨੂੰ ਯੂਜ਼ ਕਰ ਸਕਦੇ ਆ। 1 ਦਿਨ, 1 ਘੰਟਾ, 30 ਮਿੰਟ, 5 ਮਿੰਟ, 1 ਮਿੰਟ, 15 ਮਿੰਟ। ਇਹ ਸਿਰਫ ਸਾਨੂੰ ਪ੍ਰਾਈਸ ਐਕਸ਼ਨ ਡਿਸਕ੍ਰਾਈਬ ਕਰਦੀਆਂ, ਉਸ ਟਾਈਮ ਫਰੇਮ ਦੇ ਵਿੱਚ ਕੀ ਪ੍ਰਾਈਸ ਐਕਸ਼ਨ ਹੋਇਆ, ਮਤਲਬ 1 ਘੰਟੇ ਦੇ ਵਿੱਚ ਕਿੰਨੀ ਪ੍ਰਾਈਸ ਚੇਂਜ ਹੋਈ ਆ। ਸੋ ਦੈਟਸ ਵਾਟ ਦ ਮੀਨਿੰਗ ਆਫ ਕੈਂਡਲ ਇਜ਼। ਇਹ ਕੈਂਡਲ ਦਾ ਮਤਲਬ ਇਹ ਆ ਕਿ 1 ਘੰਟੇ ਦੇ ਵਿੱਚ ਕੀ ਚੇਂजेस ਆਏ ਉਸ ਪ੍ਰਾਈਸ ਦੇ ਵਿੱਚ, ਠੀਕ ਹੈ। ਸੋ ਦੇ ਬਹੁਤ ਸਾਰੇ ਡਿਫਰੈਂਟ ਕੈਂਡਲਸਟਿਕ ਪੈਟਰਨਸ ਆ, ਪਰ ਜਿਹੜੇ 8 ਮੇਨ ਆ, not even 6, there are 8 main candlesticks। ਮੈਂ sorry, I added last 2 yesterday evening, so ਮੈਂ ਐਡ ਕਰਨਾ ਜਿੱਥੇ ਭੁੱਲ ਗਿਆ, but there's 8 of them I'm going to show you today। ਮੈਂ ਅੱਜ ਤੁਹਾਨੂੰ ਦਿਖਾਉਣੇ ਆ। doji candles, near doji group, engulfing candles, evening stars, harami candles, tweezer candles, inside candles, outside candles, ਠੀਕ ਹੈ। ਸੋ ਪਹਿਲਾਂ ਆਪਾਂ ਡੋਜੀ ਗਰੁੱਪ, ਜਿਹੜਾ ਸਾਰਿਆਂ ਨਾਲੋਂ ਇੰਪੋਰਟੈਂਟ ਪਾਰਟ ਆ, ਜਿਹੜਾ ਸਾਰਿਆਂ ਨਾਲੋਂ ਇੰਪੋਰਟੈਂਟ ਗਰੁੱਪ ਆਫ ਕੈਂਡਲਸ ਆ, ਉਹ ਹੈਗਾ ਡੋਜੀ। ਡੋਜੀ ਯੂ ਵਿਲ ਕਮ ਅਕ੍ਰੋਸ ਲੋਡਸ ਆਫ them। ਡੋਜੀ ਕੈਂਡਲਸ ਵਿਦਾਊਟ ਅ ਬੋਡੀ, ਜਸਟ ਅ ਟੇਲ। ਇਹਦੇ ਚ ਕੋਈ ਬੋਡੀ ਨਹੀਂ ਹੁੰਦੀ, ਮਤਲਬ ਜਦੋਂ ਇਹਦਾ ਘੰਟਾ ਸ਼ੁਰੂ ਹੋਇਆ, ਇੱਥੇ ਪ੍ਰਾਈਸ ਸਟਾਰਟ ਹੋਈ, then it's gone down, then it's gone up, ਪਰ ਜਦੋਂ ਘੰਟਾ ਖਤਮ ਹੋਣ ਵਾਲਾ ਸੀ ਲਾਸਟ ਸੈਕਿੰਡ ਦੇ ਵਿੱਚ, it came back to the same price where it started and move on to the next one। ਹੁਣ ਇੱਥੇ ਨੈਕਸਟ ਵਨ ਜਾ ਕੇ ਸਟਾਰਟਡ ਹੇਅਰ, ਪ੍ਰਾਈਸ ਇੱਥੇ ਸਟਾਰਟ ਹੋਈ, ਦੈਨ ਪ੍ਰਾਈਸ ਗੋਨ ਡਾਊਨ, ਪਰ ਜਦੋਂ ਘੰਟਾ ਖਤਮ ਹੋਣ ਵਾਲਾ ਸੀ, ਪ੍ਰਾਈਸ ਕੇਮ ਬੈਕ ਅਪ, ਉੱਥੇ ਵਾਪਸ ਆ ਗਈ, ਇੱਥੇ ਖਤਮ ਹੋ ਗਈ, ਦੈਨ ਮੂਵ ਟੂ ਦ ਨੈਕਸਟ ਵਨ, ਠੀਕ ਹੈ। ਨੈਕਸਟ ਵਨ ਦੇ ਵਿੱਚ ਪ੍ਰਾਈਸ ਉੱਪਰ ਨੂੰ ਗਈ, ਪਰ ਪ੍ਰਾਈਸ ਘੰਟਾ ਖਤਮ ਹੋਣ ਤੋਂ ਪਹਿਲਾਂ ਵਾਪਸ ਫੇਰ ਉਸੇ ਲੈਵਲ ਤੇ ਆ ਗਈ, ਦੈਨ ਇਟ ਮੂਵਸ ਟੂ ਨੈਕਸਟ ਵਨ। ਸੋ ਇਸ ਲੈਵਲ ਦੇ ਉੱਤੇ ਆ ਗਏ, ਪ੍ਰਾਈਸ ਜਿੱਥੇ ਐਂਟਰ ਹੋਈ ਉਹ ਘੰਟਾ ਪ੍ਰਾਈਸ ਉੱਥੇ ਹੀ ਰਹੀ, देयर वाज नो मूवमेंट एट ऑल बिकॉज देयर वाज नो लिक्विडिटी इन द मार्केट। ਔਰ ਕਈ ਵਾਰੀ ਹੌਲੀਡੇ ਹੁੰਦਾ ਹੈ ਜਾਂ ਮਾਰਕੀਟ ਦੇ ਵਿੱਚ ਐਕਟੀਵਿਟੀ ਘੱਟ ਹੁੰਦੀ ਆ, ਸੋ that is when these candles were made। ਸੋ ਇਹ ਇੰਪੋਰਟੈਂਟ ਹੁੰਦਾ ਹੈ ਇਹਨਾਂ ਨੂੰ ਜਾਣਨਾ। ਹੈਮਰ ਤੇ ਹੈਂਗਿੰਗ ਮੈਨ, ਹੈਮਰ ਤੇ ਹੈਂਗਿੰਗ ਮੈਨ ਜਿਹੜੇ ਹੁੰਦੇ ਆ, ਸੌਰੀ ਪਹਿਲਾਂ ਤਾਂ ਮੈਂ ਤੁਹਾਨੂੰ ਆਹ ਸਮਝਾਉਣ ਲਵਾਂ। ਸੋ ਇਹਦੇ ਚ ਬੇਸਿਕਲੀ ਵਿਕਸ ਹੁੰਦੀਆਂ ਆ, ਬਣੀਆਂ ਹੋਈਆਂ ਬਹੁਤ ਜ਼ਿਆਦਾ, ਠੀਕ ਹੈ। ਸੋ ਇਸ ਕਰਕੇ ਆਪਾਂ ਇਹਨਾਂ ਨੂੰ ਡਿਫਰੈਂਟ ਨੇਮ ਦਿੰਦੇ ਆ। ਲੌਂਗ ਲੈਗ ਡੋਜੀ, ਕਿਉਂਕਿ ਇਹਦੀਆਂ ਵਿਕ ਜਿਹੜੀਆਂ ਆ ਬਹੁਤ ਲੰਬੀਆਂ ਲੰਬੀਆਂ ਆ ਤੇ ਬੋਡੀ ਹੈ ਨਹੀਂ। ਡਰੈਗਨ ਫਲਾਈ, ਜਿਹਦੀ ਉੱਪਰ ਬੋਡੀ ਹੁੰਦੀ ਆ ਪਰ ਥੱਲੇ ਵਿਕ ਥੱਲੇ ਲੌਂਗ ਹੁੰਦੀ ਹੈ। ਗ੍ਰੇਵਸਟੋਨ ਵਾਂਗੂ ਹੁੰਦੀ ਡੋਜੀ, ਜਿੱਥੇ ਇੱਕ ਲੰਬੀ ਲਾਈਨ ਹੁੰਦੀ ਆ ਪਰ ਐਂਡ ਦੇ ਅੱਗੇ ਜਿੱਥੇ ਪ੍ਰਾਈਸ ਫਿਨਿਸ਼ ਤੇ ਐਂਟਰ ਹੁੰਦੀ ਆ, ਐਂਟਰ ਤੇ ਫਿਨਿਸ਼ ਹੁੰਦੀ ਆ। ਫੋਰ ਪ੍ਰਾਈਸ ਡੋਜੀ, ਜਿੱਥੇ ਪ੍ਰਾਈਸ ਮੂਵਮੈਂਟ ਹੋਈ ਨਹੀਂ ਕੰਪਲੀਟਲੀ, ਉੱਥੇ ਰਹੀ ਜਿੱਥੇ ਐਂਟਰ ਹੋਈ ਸੀ ਪ੍ਰਾਈਸ। ਸੋ ਇਹਦੇ ਵਿੱਚ ਇੱਕ ਹੋਰ ਜਿਹੜਾ ਗਰੁੱਪ ਹੁੰਦਾ, ਪਹਿਲੇ ਚ ਬੋਡੀ ਹੈ ਨਹੀਂ ਸੀ, ਇਹਦੇ ਚ ਥੋੜੀ ਬੋਡੀ ਹੁੰਦੀ ਹੈ। ਹੈਮਰ ਇਹਨੂੰ ਸਾਦੇ ਆ ਥੋੜਾ, ਠੀਕ ਹੈ। ਹੈਂਗਿੰਗ ਮੈਨ, ਜਿੱਥੇ ਬੰਦਾ ਲਮਕਦਾ ਬੰਦਾ, ਮਤਲਬ ਉਹਨੂੰ ਬਣਾਇਆ ਤੇ ਤਾਂ ਆਪਾਂ ਹੈਂਗਮੈਨ ਗੇਮ ਖੇਡਦੇ ਹੁੰਦੇ ਸੀ। ਸੋ ਦਿਸ ਇਜ਼ ਵਾਟ ਐਗਜ਼ੈਕਟਲੀ ਰਿਪਰੈਜ਼ੈਂਟ ਦਾ। ਸੋ ਹੈਮਰ, hanging man, so where the wick is longer than the body, they look at the same but are positioned among in different candles differently, ठीक है। so same ਲੱਗਦੇ same ਹੀ ਆ, ਇੱਕ bearish ਹੈ ਇੱਕ bullish ਆ, ਪਰ they depend on ਕਿ ਉਹ ਕਿਹੜੀਆਂ ਕੈਂਡਲਾਂ ਦੇ along ਉਹਨਾਂ ਨੂੰ ਦੇਖ ਸਕਦੇ ਆ। ਸੋ ਜੇ bearish ਪੈਟਰਨ ਆ ਰਿਹਾ, ਚਾਰਟ ਪ੍ਰਾਈਸ ਥੱਲੇ ਨੂੰ ਜਾ ਰਹੀ ਹੈ ਕਨਸਟੈਂਟਲੀ, ਠੀਕ ਹੈ। ਜਦੋਂ ਚਾਰਟ ਕਨਸਟੈਂਟਲੀ ਬਣ ਰਿਹਾ ਆ, ਸੋ ਜਿੰਨੀ ਵੀ ਪ੍ਰਾਈਸ ਡਿਫਰੈਂਸ, ਪ੍ਰਾਈਸ ਐਕਸ਼ਨ ਹੁੰਦਾ ਆ, ਪ੍ਰਾਈਸ ਚੇਂਜ ਹੁੰਦੀ ਆ, ਉਹਨੇ ਕੈਂਡਲ ਫਾਰਮ ਕਰੀ ਜਾਣੀ ਹੈ। ਸੋ ਪ੍ਰਾਈਸ ਸਟਾਰਟ ਇੱਥੇ ਹੋਈ 1 ਘੰਟੇ ਚ, ਇੱਥੇ ਹੋਈ 1 ਘੰਟੇ ਚ, 2 3 4 5 6 7 8 ਘੰਟਿਆਂ ਦੇ ਵਿੱਚ
ਪ੍ਰਾਈਸ ਇੱਥੋਂ ਲੈ ਕੇ ਇੱਥੇ ਤੱਕ ਪਹੁੰਚੀ। ਸੋ ਇੱਕ ਇੱਕ ਘੰਟੇ ਦਾ ਰਿਪਰੈਜ਼ੈਂਟ ਕਰਦੀਆਂ ਸਾਨੂੰ ਇਦਾਂ। ਤੁਸੀਂ 5 ਮਿੰਟ ਵੀ ਕਰ ਸਕਦੇ ਆ, 10 ਮਿੰਟ ਵੀ ਕਰ ਸਕਦੇ ਆ। ਸੋ ਉਹਨੇ ਮਿੰਟਾਂ ਦੇ ਵਿੱਚ ਇਹ ਕੈਂਡਲਾਂ ਜਿਹੜੀਆਂ ਆ ਤੁਹਾਨੂੰ ਕਿੰਨੀ ਪ੍ਰਾਈਸ ਚੇਂਜਸ ਹੋਈਆਂ ਆ ਉਹ ਦੱਸਦੀਆਂ ਆ। ਠੀਕ ਹੈ, ਹੁਣ ਇਹ ਬੇਰਿਸ਼ ਮੋਡ ਸੀ, ਮਤਲਬ ਮਾਰਕੀਟ ਥੱਲੇ ਨੂੰ ਆ ਰਹੀ ਸੀਗੀ, ਪਰ ਐਂਡ ਤੇ ਆ ਕੇ ਸਾਨੂੰ ਜਿਹੜੀ ਆ ਹੈਂਗਮੈਨ ਡੋਜੀ ਬਣ ਗਈ। ਹੈਂਗਮੈਨ ਹੁੰਦੀ ਆ ਜਦੋਂ ਰੈੱਡ ਬਣੀਆਂ ਕੈਂਡਲਾਂ ਆ ਰਹੀਆਂ ਤੇ ਐਂਡ ਤੇ ਆ ਕੇ ਇਹ ਜਿਹੜੀ ਆ ਗ੍ਰੀਨ ਫਾਰਮ ਹੋ ਗਈ, ਮਤਲਬ ਆਪੋਜ਼ਿਟ ਕਲਰ ਦੇ ਵਿੱਚ ਫਾਰਮ ਹੋ ਗਈ। ਆਪੋਜ਼ਿਟ ਕਲਰ ਦੇ ਵਿੱਚ ਫਾਰਮ ਹੋਣ ਤੋਂ ਬਾਅਦ ਫਿਰ ਦੂਜੀ ਤੇ ਤੀਜੀ। ਸੋ ਜਦੋਂ ਵੀ ਨਾਰਮਲੀ ਤੁਸੀਂ ਚਾਰਟ ਦੇ ਵਿੱਚ ਇਹ ਕੈਂਡਲਾਂ ਦੇਖਦੇ ਆ, ਯੂ ਲੁੱਕ ਐਟ ਦਿਸ ਕੈਂਡਲ, ਕਿ ਪਹਿਲਾ ਪੈਟਰਨ ਜਿਹੜਾ ਸੀ ਆਪੋਜ਼ਿਟ ਸੀਗਾ, ਥੱਲੇ ਨੂੰ ਆ ਰਿਹਾ ਸੀ। ਸੋ ਇੱਕਦਮ ਹੀ ਗ੍ਰੀਨ ਕੈਂਡਲ ਬਣ ਗਈ, ਉਹ ਵੀ ਡੋਜੀ ਕੈਂਡਲ ਆ। ਐਂਡ ਦੈਨ ਨਾਓ ਤੁਸੀਂ ਦੂਜੀ ਤੇ ਤੀਜੀ ਕੈਂਡਲ ਵੇਟ ਕਰਨੀ ਆ ਉਹਦੀ। ਸੋ ਚਾਰਟ ਦਾ ਟਾਈਮ ਸੇਮ ਰੱਖਣਾ, 1 ਘੰਟਾ ਦੇਖ ਰਿਹਾ ਤਾਂ 1 ਘੰਟਾ ਹੀ ਦੇਖਣਾ, ਅੱਧਾ ਘੰਟਾ ਦੇਖ ਰਿਹਾ ਤਾਂ ਅੱਧਾ ਘੰਟਾ ਹੀ ਰੱਖਣਾ। ਸੋ ਅਗਲੀਆਂ ਦੋ ਕੈਂਡਲਸ ਜਿਹੜੀਆਂ ਆ ਦੇ ਵਿਲ ਰਿਪਰੈਜ਼ੈਂਟ ਯੋਰ ਕੰਫਰਮੇਸ਼ਨ। ਠੀਕ ਹੈ, ਸੋ ਜਦੋਂ ਆਪਾਂ ਇਹਨਾਂ ਨੂੰ ਹੈਮਰ ਨੂੰ ਦੇਖ ਕੇ ਟ੍ਰੇਡ ਲੈਣਾ ਆ, ਆਪਾਂ ਪਹਿਲਾਂ ਦੇਖਣੀ ਆ ਸੋ ਮੈਨੀ ਰੈਡ ਕੈਂਡਲਸ, ਫਿਰ ਦੇਖਣੀ ਗ੍ਰੀਨ ਕੈਂਡਲ ਆਈ ਜਿਹੜੀ ਲੌਂਗ ਲੈ ਕੇ ਆ ਪਰ ਉੱਪਰ ਬੋਡੀ ਛੋਟੀ ਆ। ਸੋ ਉਹਦੇ ਵਿੱਚ ਕੀ ਹੁੰਦਾ ਕਿ ਉਦੋਂ ਬਾਅਦ ਦੂਜੀ ਕੈਂਡਲ ਤੇ ਤੀਜੀ ਕੈਂਡਲ ਬੜੀਆਂ ਸੇਮ ਕਲਰ ਦੀਆਂ, ਮਤਲਬ ਮਾਰਕੀਟ ਜਿਹੜੀ ਆ ਸ਼ੋ ਕਰਦੀ ਹੈ ਕਿ ਅਸੀਂ ਹੁਣ ਵਾਪਸ ਚੱਲਦੇ ਆ, ਵਾਪਸ ਪ੍ਰਾਈਸ ਜਿਹੜੀ ਆ ਉੱਪਰ ਨੂੰ ਚੱਲੀ ਆ। ਤੁਸੀਂ ਇੱਥੇ ਜਾ ਕੇ ਟ੍ਰੇਡ ਲੈ ਸਕਦੇ ਆ ਤੀਜੀ ਕੈਂਡਲ ਦੇ ਵਿੱਚ, ਯੂ ਕੈਨ ਬਾਏ ਦੈਟ। ਜਿਹੜਾ ਸੈਲ ਹੁੰਦਾ ਆ ਉਹਦਾ ਦੇਖਣਾ ਹੁੰਦਾ ਕਿ ਆਪੋਜ਼ਿਟ, ਉਹਦੇ ਚ ਕੀ ਹੁੰਦਾ ਆ ਕਿ ਮਾਰਕੀਟ ਉੱਪਰ ਨੂੰ ਜਾ ਰਹੀ ਆ ਪਹਿਲਾਂ, ਫਿਰ ਇੱਕਦਮ ਹੀ ਆ ਕੇ ਉੱਥੇ ਹੈਮਰ ਬਣ ਗਿਆ। ਹੈਮਰ ਬਣਨ ਤੋਂ ਬਾਅਦ ਹੈਮਰ ਜਿਹੜਾ ਹੁੰਦਾ ਆ ਬੇਰਿਸ਼ ਆ, ਹੈਂਗਮੈਨ ਜਿਹੜਾ ਹੁੰਦਾ ਆ ਬੁਲਿਸ਼ ਆ। ਸੋ ਹੈਮਰ ਬਣਨ ਤੋਂ ਬਾਅਦ ਸੌਰੀ ਹੈਂਗਮੈਨ ਜਿਹੜਾ ਆ ਬੇਰਿਸ਼ ਆ। ਸੋ ਪਹਿਲਾਂ ਬੁਲਿਸ਼ ਮਾਰਕੀਟ ਆ, ਸੋ ਦੈਨ ਵੀ ਹੈਡ ਹੈਂਗਿੰਗ ਮੈਨ ਕਮਿੰਗ ਇਨ, ਐਂਡ ਹੈਂਗਿੰਗ ਮੈਨ ਜਦੋਂ ਆਇਆ ਉਸ ਤੋਂ ਬਾਅਦ ਦੂਜੀ ਕੈਂਡਲ ਤੀਜੀ ਕੈਂਡਲ, ਯੂ ਟੇਕ ਅ ਟ੍ਰੇਡ देयर ਐਂਡ ਦੈਨ ਇਟ ਵਿਲ ਕੈਰੀ ਔਨ। ਸੋ ਇਦਾਂ ਮਾਰਕੀਟ ਦੇ ਵਿੱਚ ਇਹ ਚੀਜ਼ਾਂ ਦੇਖ ਕੇ ਜਦੋਂ ਆਪਾਂ ਟ੍ਰੇਡ ਲੈਂਦੇ ਆ, ਦਿਸ ਇਜ਼ ਵਾਟ ਵੀ ਨੀਡ ਟੂ ਸੀ। ਸੋ ਇਹਦਾ ਸਿਰਫ ਇੱਕੋ ਪੈਟਰਨ ਆ, ਬਿਕੋਜ਼ ਆਪਣੇ ਕੋਲ ਬਹੁਤ ਸਾਰੇ ਇਦਾਂ ਦੇ ਪੈਟਰਨ ਆ ਜਿਹੜੇ ਦੇਖਣੇ ਆ ਆਪਾਂ ਤੇ ਟ੍ਰੇਡ ਲੈਣੇ ਆ। ਸੋ ਲੌਂਗ ਸ਼ੈਡੋ ਵਿਕ, ਉਹ ਵਿਕ ਜਿਹੜੀ ਆ ਉਹ ਅਪ ਟੂ 2 ਜਾਂ 3 ਗੁਣਾ ਬੋਡੀ ਤੋਂ ਵੱਡੀ ਹੁੰਦੀ ਆ। ਠੀਕ ਆ, ਸੋ ਜਿਹੜੀ ਵਿਕ ਹੁੰਦੀ ਆ ਨਾਰਮਲੀ ਜਿੰਨੀ ਵੀ ਬੋਡੀ ਆ ਨਾ ਉਹ ਤੋਂ ਦੁੱਗਣੀ ਜਾਂ ਤਿੱਗਣੀ ਹੁੰਦੀ ਆ, ਮਤਲਬ 2-3 ਗੁਣਾ ਵੱਡੀ ਹੁੰਦੀ ਆ। ਲਿਟਲ ਔਰ ਨੋ ਅਪਰ ਵਿਕ, ਸੋ ਉੱਪਰ ਜਾ ਕੇ ਕੋਈ ਵਿਕ ਹੁੰਦੀ ਆ ਜਾਂ ਨਹੀਂ ਹੁੰਦੀ ਉਹ ਜ਼ਰੂਰੀ ਨਹੀਂ। ਸੋ ਹੈਂਗਮੈਨ ਇਦਾਂ ਆ, ਹੈਮਰ ਇਦਾਂ, ਹੈਮਰ ਮਤਲਬ ਉਹਦੇ ਕੰਪਲੀਟਲੀ ਵਿਕ ਹੈ ਨਹੀਂ, ਹੈਂਗਮੈਨ ਦੇ ਉੱਤੇ ਥੋੜੀ ਜਿਹੀ ਵਿਕ ਬਣੀ ਹੋਈ ਆ। The real body of is in the upper third of the trading range। ਠੀਕ ਹੈ, ਸੋ ਉੱਪਰਲੇ ਹਿੱਸੇ ਦੇ ਵਿੱਚ ਆ, not ਥੱਲੇ ਜਾਂ not ਗੱਬੇ, ਉੱਪਰਲੇ ਹਿੱਸੇ ਦੇ ਵਿੱਚ ਬੋਡੀ ਬਣੀ ਹੋਈ ਆ, ਤਾਂ ਇਹਨੂੰ ਆਪਾਂ ਕਾਊਂਟ ਕਰਨਾ ਇਸ ਕ੍ਰਾਈਟੇਰੀਆ ਨੂੰ, ਇਹਦੇ ਵਿੱਚ ਆਉਣ ਦੇ ਲਈ। ਠੀਕ ਆ, ਸੋ ਜੇ ਬੇਰਿਸ਼ ਮਾਰਕੀਟ ਆਉਂਦੀ ਆ ਤਾਂ ਜਿਹੜੀ ਆ ਹੈਮਰ ਆ ਉਹ ਬੁਲਿਸ਼ ਮਤਲਬ ਗ੍ਰੀਨ ਹੋਊਗਾ, ਜੇ ਬੁਲਿਸ਼ ਆ ਰਹੀ ਆ ਤਾਂ ਹੈਂਗਮੈਨ ਬਣ ਜਾਊਗਾ ਤੇ ਉਹ ਰੈੱਡ ਹੋਊਗਾ, ਹੁਣ ਥੱਲੇ ਨੂੰ ਜਾਣ ਦਾ ਸਾਈਨ ਦੇਣਾ। ਸੋ ਇਹਦਾ ਮਤਲਬ ਜੇ ਰੈੱਡ ਕੈਂਡਲ ਆਈਆਂ ਪਹਿਲਾਂ ਦੇਖ ਲਈ, ਇਹਦਾ ਮਤਲਬ ਇਹ ਸਾਈਨ ਹੈ ਕਿ ਹੁਣ ਮਾਰਕੀਟ ਨੇ ਸਲੋ ਡਾਊਨ ਹੋ ਗਈ ਆ। ਸੋ ਨਾਓ ਇਟ ਮਾਈਟ ਬੀ ਰਿਵਰਸਲ। ਸੋ ਅਸੀਂ ਇੱਥੇ ਨਹੀਂ ਟ੍ਰੇਡ ਲੈਣਾ, ਅਸੀਂ ਵੇਟ ਕਰਨੀ ਦੂਜੀ ਕੈਂਡਲ ਤੇ ਤੀਜੀ ਕੈਂਡਲ ਫਾਰਮ ਹੋਣ ਦੀ। ਜੋ ਤੀਜੀ ਕੈਂਡਲ ਫਾਰਮ ਹੋਈ ਦੈਟ ਇਜ਼ ਵੈਨ ਵੀ ਕੈਨ ਐਂਟਰ, ਕਿ ਕਨਫਰਮਿੰਗ ਕਿ ਹਾਂ ਇਹ ਟ੍ਰੇਡ ਕਨਫਰਮ ਕਰਦਾ ਪਿਆ ਹੁਣ ਕਿ ਮਾਰਕੀਟ ਜਿਹੜੀ ਆ ਰਿਵਰਸ ਟ੍ਰੈਂਡ ਦੇ ਵਿੱਚ ਚਲ ਗਈ ਆ। The hammer is a bullish reversal pattern that forms during downtrend। ਸੋ ਹੈਮਰ ਜਿਹੜਾ ਆ ਜਦੋਂ ਬੇਰਿਸ਼ ਮਾਰਕੀਟ ਚੱਲ ਰਹੀ ਹੁੰਦੀ ਆ ਉਦੋਂ ਫਾਰਮ ਹੁੰਦਾ ਹੈ, ਮਤਲਬ ਇਹ ਸਾਨੂੰ ਦੱਸਦਾ ਸਾਈਨ ਕਿ ਮੈਂ ਹੁਣ ਬੁਲਿਸ਼ ਹੋਣ ਲੱਗਾ ਆ। ਮਤਲਬ ਜਦੋਂ ਇਹ ਆ ਗਿਆ ਹੈਮਰ, ਵੇਟ, ਦੈਨ ਉਸ ਤੋਂ ਬਾਅਦ ਸੈਕਿੰਡ ਕੈਂਡਲ ਦੇਖਣੀ ਆ, ਥਰਡ ਕੈਂਡਲ ਦੇਖਣੀ, ਤੇ ਥਰਡ ਕੈਂਡਲ ਦੇ ਵਿੱਚ ਤੁਸੀਂ ਐਂਟਰ ਕਰ ਸਕਦੇ ਟ੍ਰੇਡ ਦੇ ਵਿੱਚ। Just because you see hammer from the downtrend doesn't mean you automatically place a buy order। ਠੀਕ ਆ, ਸੋ ਇਹਦਾ ਮਤਲਬ ਇਹ ਨਹੀਂ ਕਿ ਜੇ ਆਪਾਂ ਹੈਮਰ ਦੇਖ ਲਿਆ ਤਾਂ ਆਪਾਂ ਆਟੋਮੈਟਿਕਲੀ ਬਾय ਆਰਡਰ ਪਲੇਸ ਕਰ ਦੇਣਾ। ਸੋ ਇਹ ਇੰਪੋਰਟੈਂਟ ਚੀਜ਼ ਆ, ਆਪਾਂ ਉਹਦੀ ਕਨਫਰਮੇਸ਼ਨ ਵੇਟ ਕਰਨੀ 2 ਤੇ 3। ਜੋ ਤੀਜੀ ਕੈਂਡਲ ਵੀ ਸੇਮ ਸਪੋਰਟ ਆ ਗਈ ਜਦੋਂ ਮੰਨ ਲਓ ਘੰਟਾ ਹੋ ਗਿਆ, 2 ਘੰਟੇ ਹੋ ਗਏ, ਤੀਜੀ ਕੈਂਡਲ ਨੂੰ ਵੀ ਅੱਧਾ ਘੰਟਾ ਹੋ ਗਿਆ, ਐਂਡ ਦੈਨ ਇਜ਼ ਸਪੋਰਟਿੰਗ ਕੀ ਇਜ਼ ਸਟਿਲ ਗ੍ਰੀਨ, ਐਂਡ ਦੈਨ ਵੀ ਐਂਟਰ ਇਨ ਦੈਟ ਟ੍ਰੇਡ ਐਂਡ ਦੈਟਸ ਇਟ, ਦੈਨ ਇਟ ਜਸਟ ਕੈਰੀ ਔਨ। ਜਿਹੜਾ ਹੈਂਗਮੈਨ ਆ ਉਹ ਬੇਰਿਸ਼ ਆ। ਠੀਕ ਆ, ਬੇਰਿਸ਼ ਆ ਮਤਲਬ ਕਿ ਜਿਹੜਾ ਪਹਿਲਾਂ ਬੁਲਿਸ਼ ਟ੍ਰੈਂਡ ਆ ਰਿਹਾ, ਮਾਰਕੀਟ ਦੀ ਪ੍ਰਾਈਸ ਉੱਪਰ ਨੂੰ ਵੱਧ ਰਹੀ ਆ। ਠੀਕ ਆ, ਫਿਰ ਹੈਂਗਮੈਨ ਉੱਥੇ ਸਾਨੂੰ ਮਿਲ ਗਿਆ ਕਿ ਹਾਂ ਹੈਂਗਮੈਨ ਦਾ ਸਾਈਨ ਕ੍ਰੀਏਟ ਹੋ ਗਿਆ। ਸੋ ਉੱਥੇ ਹੀ ਸਾਈਨ ਕ੍ਰੀਏਟ ਹੋ ਗਿਆ, ਦੈਨ ਅਸੀਂ ਦੂਜੀ ਕੈਂਡਲ ਦੀ ਵੇਟ ਕਰਨੀ ਐਂਡ ਤੀਜੀ ਕੈਂਡਲ ਦੀ ਵੇਟ ਕਰਨੀ। ਜੇ ਤਿੰਨੋਂ ਕੈਂਡਲ ਸੇਮ ਕਲਰ ਦੀਆਂ ਆ ਦੈਨ ਅਸੀਂ ਤੀਜੀ ਕੈਂਡਲ ਦੇ ਵਿੱਚ ਐਂਟਰ ਕਰਨਾ। ਸੋ ਐਗਜ਼ਾਮਪਲ ਕਨਫਰਮੇਸ਼ਨ ਦੀ ਇਹੀ ਆ
ਪਹਿਲਾ, ਦੂਜਾ, ਤੀਜਾ। ਸੋ ਮੋਸਟਲੀ ਜਿਹੜੇ ਅਗਰੈਸਿਵ ਟ੍ਰੇਡਰ ਹੁੰਦੇ ਆ ਦੂਜੀ ਕੈਂਡਲ ਤੇ ਐਂਟਰ ਕਰ ਜਾਂਦੇ, ਜਦੋਂ ਦੂਜੀ ਕੈਂਡਲ ਫਿਨਿਸ਼ ਹੁੰਦੀ ਆ ਦੇ ਐਂਟਰ ਇਨ ਅ ਟ੍ਰੇਡ। ਪਰ ਐਜ਼ ਅ ਸੇਫ ਟ੍ਰੇਡਰ ਮੈਂ ਜਿਹੜਾ ਤੁਹਾਨੂੰ ਮੈਥਡ ਟੀਚ ਕਰੂੰਗਾ ਕਿ ਵੇਟ ਫॉर द ਸੈਕਿੰਡ ਟੂ ਫਿਨਿਸ਼ ਐਂਡ ਦੈਨ ਐਂਟਰ ਇਨ ਅ ਥਰਡ ਕੈਂਡਲ, ਫਸਟ ਹਾਫ ਆਫ ਥਰਡ ਕੈਂਡਲ। ਤੁਸੀਂ 15-20 ਮਿੰਟ ਵੇਟ ਕਰਕੇ ਤੁਸੀਂ ਐਂਟਰ ਕਰ ਸਕਦੇ ਆ। ਜੇ 15 ਮਿੰਟ ਦੀ ਕੈਂਡਲ ਦੇਖ ਰਹੇ ਆ ਤੁਸੀਂ 5 ਮਿੰਟ ਵੇਟ ਕਰੋ, ਐਂਟਰ ਕਰ ਲਓ। ਜੇ ਘੰਟੇ ਦੀ ਕੈਂਡਲ ਦੇ ਰਹੇ ਆ ਤੁਸੀਂ 20 ਮਿੰਟ 30 ਮਿੰਟ ਦੇਖ ਕੇ ਉਹਦੇ ਚ ਐਂਟਰ ਕਰ ਲਓ। ਸੋ ਦੈਟਸ ਹਾਊ ਯੂ ਕੈਨ ਐਂਟਰ ਆਪਣਾ ਟ੍ਰੇਡ ਲੈ ਸਕਦੇ ਹੋ। Hammer and hangman should give you heads up that the market is slowing and be setting up for the reversal. So ਇਹਨਾਂ ਦਾ ਮਤਲਬ ਇਹੀ ਆ ਕਿ ਜਦੋਂ ਇਹ ਕੈਂਡਲ ਮਿਲ ਗਈ, ਇਹਦਾ ਮਤਲਬ ਇਹ ਆ ਕਿ ਮਾਰਕੀਟ ਹੁਣ ਸਲੋ ਹੋ ਰਹੀ ਆ ਤੇ ਹੁਣ ਹੋ ਸਕਦਾ ਕਿ ਜਿਹੜਾ ਟ੍ਰੈਂਡ ਪਹਿਲਾਂ ਆ ਰਿਹਾ ਆ ਉਹ ਚੇਂਜ ਹੋਣ ਵਾਲਾ ਆ। Almost always goes in the direction if opens on opposite side of the wick. ठीक है, tail usually represent the reversal except when the reversal covers the tail. ਸੋ ਨੋਰਮਲੀ ਜਦੋਂ ਟੇਲ ਦੇਖਦੇ ਆ ਤਾਂ ਮਤਲਬ ਹੁੰਦਾ ਕਿ ਰਿਵਰਸਲ ਅਸੈਪਟ ਹੋ ਗਿਆ। ਸੋ ਇਸ ਤੋਂ ਬਾਅਦ ਦੂਜੀ ਕੈਂਡਲ ਦੇਖਣੀ ਆ ਤੇ ਤੀਜੀ ਵੀ ਕੈਨ ਜਸਟ ਐਂਟਰ ਇਨ ਦ ਟ੍ਰੇਡ। ਠੀਕ ਹੈ, ਸੋ ਇਨਵਰਟਡ ਹੈਮਰ ਐਂਡ ਸ਼ੋਵਲ। ਸੋ ਪਹਿਲਾਂ ਜਿਹੜੇ ਸੀ ਹੈਂਗਮੈਨ ਐਂਡ ਹੈਮਰ ਉੱਪਰ ਸੀਗੀਆਂ, ਇਹਦੇ ਵਿੱਚ ਥੱਲੇ ਆ ਜਾਂਦੀਆਂ। ਸੋ ਇਹਨੂੰ ਸਾਦੇ ਆ ਇਨਵਰਟਡ ਹੈਮਰ ਤੇ ਸ਼ੋਵਲ। ਸ਼ੋਵਲ ਜਿੱਦਾਂ ਆਪਾਂ ਐਕਚੁਅਲੀ ਸ਼ੋਵਲ ਹੁੰਦੀ ਆ। ਸੋ ਇਹ ਵੀ ਕੰਪਲੀਟਲੀ ਇਦਾਂ ਹੁੰਦੇ ਆ, ਇਹ ਆਪੋਜ਼ਿਟ ਡਾਇਰੈਕਸ਼ਨ ਫਾਰਮ ਕਰਦੇ ਆ, ਪਰ ਇਹ ਲੋਅਰ ਪਾਰਟ ਹੁੰਦਾ ਆ ਬੋਡੀ, ਇਹਦੀ ਬੋਡੀ ਜਿਹੜੀ ਆ ਲੋਅਰ ਪਾਰਟ ਤੇ ਹੁੰਦੀ ਆ। ਤੇ ਜੀ ਇਹਦੀ ਜਿਹਨੂੰ ਸ਼ੋਵਲ ਕਹਿੰਦੇ ਆ, ਸ਼ੂਟਿੰਗ ਸਟਾਰ ਹੁੰਦਾ ਆ, ਇਹਦੀ ਬੋਡੀ ਜਿਹੜੀ ਆ ਲੋਅਰ ਪਾਰਟ ਤੇ ਹੁੰਦੀ। ਸੋ ਇਹ ਬਹੁਤ ਇੰਪੋਰਟੈਂਟ ਆ ਇਹ ਚੀਜ਼ਾਂ ਦੇਖਣੀਆਂ। ਠੀਕ ਹੈ, ਸ਼ੋਵਲ ਐਂਡ ਸ਼ੂਟਿੰਗ ਸਟਾਰ ਮਤਲਬ ਬੋਡੀ ਜਿਹੜੀ ਟੇਲ ਆ ਉੱਪਰਲੀ ਬੋਡੀ ਤੇ ਆ, ਜਿਹੜੀ ਬੋਡੀ ਆ ਥੱਲੇ ਆ ਉਹਦੇ, then it just carries on. There you go. The inverted hammer occurs when price has been falling, suggests the possibility of reversal. Its long upper shadow shows the price was trying to go higher, suggesting the slowdown of the current direction and reversal potential. ठीक है, so मतलब ਉਹ ਤੁਹਾਨੂੰ ਦੱਸਦੀ ਹੈ ਕਿ ਜਿਹੜਾ ਪਹਿਲਾ ਟ੍ਰੈਂਡ ਆ ਰਿਹਾ ਆ, ਇਹ ਜਿਹੜੀ ਪ੍ਰਾਈਸ ਜਿਹੜੀ ਕੈਂਡਲ ਆ ਇਹ ਦਿਖਾ ਰਹੀ ਹੈ ਕਿ ਪਹਿਲਾਂ ਰਿਵਰਸ ਹੋਇਆ ਟ੍ਰੈਂਡ, ਟਰਾਈ ਕੀਤੀ ਰਿਵਰਸ ਹੋਣ ਦੀ, ਪਰ ਜਦੋਂ ਇਹ ਕਲੋਜ਼ ਹੋਈ ਆ ਇਟ ਕਨਵਰਟਡ ਇਨਟੂ ਆਪੋਜ਼ਿਟ ਰਿਵਰਸਲ, ਕਿ ਇਹਦਾ ਸਲੋ ਡਾਊਨ ਹੋਣ ਦਾ ਸਾਈਨ ਹੈ। ਸ਼ੋਵਲ ਵੀ ਇਦਾਂ ਹੀ, ਸ਼ੂਟਿੰਗ ਸਟਾਰ ਇਹਨੂੰ ਕਹਿੰਦੇ ਆ, ਇਹ ਵੀ ਇਦਾਂ ਹੀ ਆ। ਸੋ ਇਹਦੇ ਚ ਮਾਰਕੀਟ ਬੁਲਿਸ਼ ਹੋ ਰਹੀ ਆ, ਪਰ ਜਦੋਂ ਇਹ ਐਂਡ ਤੇ ਤੁਸੀਂ ਸਪੌਟ ਕਰ ਲਈ ਸ਼ੂਟਿੰਗ ਸਟਾਰ, and then you wait for the second candle and enter in the third one if it's forming the same color. Engulfing candles, ਇਹ ਥੋੜੀਆਂ ਡਿਫਰੈਂਟ ਨੇ। ਇਹਦੇ ਚ ਦੋ ਕੈਂਡਲਾਂ ਹੁੰਦੀਆਂ ਚੈੱਕ ਕਰਨ ਲਈ, ਦੋ ਕੈਂਡਲਾਂ ਹਮੇਸ਼ਾ ਇਕੱਠੀਆਂ ਫਾਰਮ ਹੁੰਦੀਆਂ ਜਦੋਂ ਬੁਲਿਸ਼ ਇੰਗਲਫਿੰਗ ਤੇ ਬੇਰਿਸ਼ ਇੰਗਲਫਿੰਗ ਫਾਰਮ ਹੁੰਦੀ ਹੈ। ਬੁਲਿਸ਼ ਦੇ ਵਿੱਚ ਪਹਿਲਾਂ ਬੁਲਿਸ਼ ਬੇਰਿਸ਼ ਪੈਟਰਨ ਜਿਹੜਾ ਹੁੰਦਾ, ਪਹਿਲੇ ਬੇਰਿਸ਼ ਕੈਂਡਲ ਆਉਂਦੀ ਹੈ, ਫਿਰ ਬੁਲਿਸ਼ ਕੈਂਡਲ ਆਉਂਦੀ ਹੈ। ਬੇਰਿਸ਼ ਦੇ ਵਿੱਚ ਪਹਿਲਾਂ ਬੁਲਿਸ਼ ਕੈਂਡਲ ਹੁੰਦੀ ਆ ਤੇ ਫਿਰ ਬੇਰਿਸ਼ ਕੈਂਡਲ ਫਾਰਮ ਹੁੰਦੀ ਆ। ਸੋ ਬੇਰਿਸ਼ ਇੰਗਲਫਿੰਗ, ਬੁਲਿਸ਼ ਇੰਗਲਫਿੰਗ। ਸੋ ਜਿਹੜੀ ਵੀ ਬੁਲਿਸ਼ ਆ ਮਤਲਬ ਸੈਕਿੰਡ ਕੈਂਡਲ ਬੁਲਿਸ਼ ਹੁੰਦੀ ਆ, ਬੇਰਿਸ਼ ਆ ਤਾਂ ਸੈਕਿੰਡ ਕੈਂਡਲ ਬੇਰਿਸ਼ ਹੁੰਦੀ ਆ। So we only look at the bodies to determine engulfing candles. It is where the body of the current candle completely swallow the body of previous candle. So ਇਹ ਉਹ ਏਰੀਆ ਜਿੱਥੇ ਪਹਿਲੀ ਕੈਂਡਲ ਦੀ ਬੋਡੀ ਜਿਹੜੀ ਆ completely swallowed by second candle. So ਇਹ ਤਾਂ ਵੈਲਿਡ ਆ ਇਹ। ਸੋ ਜੇ ਆਪ ਇਹਦੀ ਬੋਡੀ ਉੱਪਰ ਥੱਲੇ ਹੋਈ ਆ ਇਸ ਕੈਂਡਲ ਦੇ ਮੈਚ ਤੋਂ ਨਹੀਂ ਹੁੰਦੀ ਪਈ, that means it's invalid. ਸੋ ਜਦੋਂ ਇਹ ਦੋ ਕੈਂਡਲਾਂ ਬਣੀਆਂ ਆ ਪਰ ਪਹਿਲੀ ਕੈਂਡਲ ਦੀ ਬੋਡੀ ਦੂਜੀ ਕੈਂਡਲ ਨੇ ਖਾ ਲਈ ਆ ਐਗਜ਼ੈਕਟਲੀ ਕੰਪਲੀਟਲੀ, that means it's valid. So now you waiting for third, to second and third, and then you enter. ਇੱਥੇ ਵੀ ਇਦਾਂ ਆ ਬੇਰਿਸ਼ ਦੇ ਵਿੱਚ। ਸੋ ਬੇਰਿਸ਼ ਦੇ ਵਿੱਚ ਪਹਿਲਾਂ ਬੁਲਿਸ਼ ਮੋਮੈਂਟਮ ਚੱਲ ਰਿਹਾ ਆ, ਸੋ ਬੁਲਿਸ਼ ਰੁਕਿਆ, ਦੈਨ ਬੇਰਿਸ਼ ਕੈਂਡਲ ਜਿਹੜੀ ਆ ਉਹਨੇ ਇਹਨੂੰ ਖਾ ਲਿਆ ਪਹਿਲੀ ਕੈਂਡਲ ਨੂੰ ਕੰਪਲੀਟਲੀ। ਠੀਕ ਆ, ਵੱਡੀ ਹੋ ਗਈ ਉਹਦੇ ਤੋਂ। ਸੋ ਈਟ ਨੇ, ਦੈਨ ਯੂ ਵੇਟ ਫॉर द ਸੈਕਿੰਡ ਐਂਡ ਥਰਡ ਐਂਡ ਦੈਨ ਯੂ ਐਂਟਰ ਇਨ। ਠੀਕ ਹੈ, ਇਦਾਂ ਹੀ ਬੇਰਿਸ਼ ਇੰਗਲਫਿੰਗ ਸੇਮ ਪੈਟਰਨ, ਸਿਰਫ ਇਹਨਾਂ ਨੂੰ ਸਪੌਟ ਕਰਨਾ ਪੈਂਦਾ ਚਾਰਟ ਤੇ। ਇਹ ਤੁਸੀਂ ਕੀ ਕਰ ਸਕਦੇ ਆ, ਹਲ ਤਾਂ ਹੋਰ ਵੀ ਬਹੁਤ ਹੈ ਪੈਟਰਨਸ, ਤੁਸੀਂ ਇਹਨਾਂ ਨੂੰ ਪ੍ਰਿੰਟ ਕਰ ਸਕਦੇ ਆ। ਯੂ ਕੈਨ ਪ੍ਰਿੰਟ them and then you can sorry, ਤੁਸੀਂ ਪ੍ਰਿੰਟ ਕਰਕੇ ਇਹਨੂੰ ਆਪਣੇ ਕੰਪਿਊਟਰ ਦੇ ਮੂਹਰੇ ਰੱਖ ਸਕਦੇ ਆ ਤਾਂ ਕਿ ਤੁਹਾਨੂੰ ਯਾਦ ਰਵੇ ਕਿ ਇਹਨਾਂ ਦੇ ਹੋਣ ਦਾ ਮਤਲਬ ਕੀ ਆ when we going to enter in the market. Yeah, engulfing candle is more significant if it happens near the support level. So ਜੇ support level ਦੇ near happen ਹੁੰਦਾ ਆ, ਇਹ ਬਹੁਤ ਜ਼ਿਆਦਾ helpful ਹੁੰਦੀ ਹੈ। It's even more significant if it hits near another high or low. ਠੀਕ ਹੈ, ਜੇ high or low ਹੋਵੇ ਉੱਥੇ form ਹੋਵੇ then it's even more beneficial as well. So ਇਹ ਚੀਜ਼ਾਂ ਦੇਖਣੀਆਂ ਤੁਹਾਨੂੰ ਆਉਣੀਆਂ ਚਾਹੀਦੀਆਂ
ਹਾਈ ਲੋ ਕਿੱਦਾਂ ਦੇਖਣੇ ਆ, ਸਪੋਰਟ ਰੈਜ਼ਿਸਟੈਂਸ ਕਿੱਦਾਂ ਦੇਖਣੀ ਆ, ਜਿਹੜੇ ਮੈਂ ਤੁਹਾਨੂੰ ਲੇਟਰ ਔਨ ਦੱਸਣੇ ਆ। ਸੋ ਯੂ ਵਿਲ ਲਰਨ ਐਵਰੀਥਿੰਗ ਟੁਡੇ। ਈਵਨਿੰਗ ਸਟਾਰ, you know, that's important as well. There we go. So bullish pattern ਬਣਿਆ ਆ। ਸੋ ਈਵਨਿੰਗ ਸਟਾਰ ਜਿਹਦੇ ਦੋਨਾਂ ਪਾਸੇ ਸਾਡੇ ਕੋਲ ਵੇਖਿਆ ਬੋਡੀ ਆ, ਪਰ ਸਮਾਲ ਵਿਕ, ਬੋਡੀ ਦੇ ਸੇਮ ਦੋਨਾਂ ਸਾਈਜ਼, ਸੇਮ ਸਾਈਜ਼ ਐਸ ਬੋਡੀ ਆ ਜਿਹੜੀ ਵਿਕਸ ਆ। ਤੇ ਉਸ ਤੋਂ ਬਾਅਦ ਜਿਹੜਾ ਆ ਈਵਨਿੰਗ ਸਟਾਰ, then it get the second candle. The evening star is topping pattern. It is identified by the last candle in the pattern opening below the previous day small real body. ठीक है, so ਆ ਕੱਲ ਜਦੋਂ ਮਾਰਕੀਟ ਖਤਮ ਹੋਈ ਸੀ, ਆਹ ਕੈਂਡਲ ਬਣੀ ਸੀਗੀ, ਫਾਰਮ ਬਣੀ ਸੀ। ਇਸ ਅੱਜ ਦੇ ਦਿਨ ਜਿਹੜੀ ਨਵੀਂ ਕੈਂਡਲ ਫਾਰਮ ਹੋਈ ਆ, ਇਹਦੀ ਬੋਡੀ ਜਿਹੜੀ ਆ ਉਹ ਤੋਂ ਡਾਊਨ ਫਾਰਮ ਹੋਈ ਆ। ਸੋ ਇਹ ਚੀਜ਼ਾਂ ਦੇਖਣੀਆਂ ਸ਼ੁਰੂ ਕਰ ਦਿਓ ਮੈਪਸ ਦੇ ਚਾਰਟਸ ਦੇ ਵਿੱਚ। ਸੋ ਜਦੋਂ ਵੀ ਤੁਸੀਂ ਇਹ ਕੈਂਡਲ ਦੇਖੀ, ਅੱਜ ਮਾਰਕੀਟ ਬੰਦ ਹੋਈ, ਦੂਜੇ ਦਿਨ ਮਾਰਕੀਟ ਓਪਨ ਹੋਈ, ਤਾਂ ਸੀ ਵਿਚ ਕੈਂਡਲ ਇਜ਼ ਦ ਫਰਸਟ ਵਨ ਟੂ ਫਾਰਮ ਇਨ ਦੈਟ ਡੇ। ਜਿਹੜੀ ਕੈਂਡਲ ਫਰਸਟ ਵਨ ਫਾਰਮ ਹੋਈ ਆ, ਉਹਦੇ ਤੇ ਪਹਿਲੀ ਕੈਂਡਲ ਦੇ ਦਿਨ ਦੀ ਕੈਂਡਲ ਦੇ ਵਿੱਚ ਕਿੰਨਾ ਫਰਕ ਹੈ। ਸੋ ਵੈਨ ਯੂ ਸੀ ਦ ਡਿਸਟੈਂਸ, ਦੈਟ ਇਜ਼ ਯੋਰ ਈਵਨਿੰਗ ਸਟਾਰ ਨਾਈਟ। ਬੇਰਿਸ਼ ਹਰਾਮੀ, ਬੇਰਿਸ਼ ਹਰਾਮੀ ਜਿਹੜੀ ਆ, ਇਹ ਸਮੋਲ ਬਲੈਕ ਜਾਂ ਰੈਡ ਰੀਅਲ ਬੋਡੀ ਹੁੰਦੀ ਆ, ਕੰਪਲੀਟਲੀ ਇਨਸਾਈਡ ਦਾ ਪ੍ਰੀਵੀਅਸ। ਠੀਕ ਆ, ਇੰਗਲਫਿੰਗ ਦੇ ਵਿੱਚ ਪਹਿਲਾਂ ਛੋਟੀ ਕੈਂਡਲ ਸੀ, ਦੂਜੀ ਕੈਂਡਲ ਉਹਨੂੰ ਟੇਕ ਅਪ ਕਰਦੀ ਸੀ। ਇਹਦੇ ਚ ਪਹਿਲਾਂ ਵੱਡੀ ਕੈਂਡਲ ਹੈ, ਦੂਜੀ ਕੈਂਡਲ ਛੋਟੀ ਆ, ਇਟ ਸਟੇਜ਼ ਵਿਦ ਇਨ ਦਾ ਬੋਡੀ ਆਫ ਦਾ ਅਦਰ ਕੈਂਡਲ, ਪ੍ਰੀਵੀਅਸ ਕੈਂਡਲ। ਸੋ ਇਹਦੇ ਚ ਉਲਟਾ ਹੁੰਦਾ ਹਰਾਮੀ ਦੇ ਵਿੱਚ। ਬੁਲਿਸ਼ ਦੇ ਹਰਾਮੀ ਦੇ ਵਿੱਚ ਪਹਿਲਾਂ ਬੇਰਿਸ਼ ਕੈਂਡਲ ਆ, ਸੋ ਲਾਸਟ ਕੈਂਡਲ ਵੀ ਬੇਰਿਸ਼ ਆ, ਪਰ ਜਿਹੜੀ ਉਹਦੀ ਬੁਲਿਸ਼ ਕੈਂਡਲ ਬਣੀ ਆ, ਉਹ ਵਿਦ ਇਨ ਉਹਦੀ ਬੋਡੀ ਆ। ਸੋ ਇਹਦਾ ਮਤਲਬ ਇਹ ਨਹੀਂ ਕਿ ਇਟ ਹੈਜ਼ ਟੂ ਸਟਾਰਟ ਸੇਮ, ਇਟ ਹੈਜ਼ ਟੂ ਸਟਾਰਟ ਉੱਥੇ ਸਟਾਰਟ ਹੋ ਕੇ ਉਸ ਪਹਿਲੀ ਬੋਡੀ ਦੇ ਪਹਿਲਾਂ ਹੀ, ਮਤਲਬ ਉਹਦੇ ਵਿੱਚ ਵਿੱਚ ਫਿਨਿਸ਼ ਹੋਣੀ ਚਾਹੀਦੀ ਆ। ਫਿਰ ਉਦੋਂ ਉਹਨੂੰ ਅਸੀਂ ਕਹਿੰਦੇ ਆ ਐਜ਼ ਅ ਕੁਆਲੀਫਾਈਡ ਬੁਲਿਸ਼ ਹਰਾਮੀ। ਠੀਕ ਹੈ, ਬੇਰਿਸ਼ ਹਰਾਮੀ, ਬੁਲਿਸ਼ ਹਰਾਮੀ, ਮਤਲਬ ਇੱਥੋਂ ਬੁਲਿਸ਼ ਪੈਟਰਨ ਬਣ ਲੱਗਾ ਆ, ਇੱਥੋਂ ਬੇਰਿਸ਼ ਪੈਟਰਨ ਬਣ ਲੱਗਾ। ਬੇਰਿਸ਼ ਹਰਾਮੀ ਕ੍ਰੋਸ ਜਿਹਨੂੰ ਕਹਿੰਦੇ ਆ, ਜਿੱਦਾਂ ਆਪਾਂ ਦੱਸਿਆ ਸੀ ਡੋਜੀ ਦਾ, ਹਨਾ, ਬਟ ਇਟਸ ਕਾਲਡ ਓ ਗॉड, ਐਨੀਬਡੀ ਕੈਨ ਗਿਵ ਮੀ ਨੇਮ, ਕੀ ਇਹਨੂੰ ਸਾਡੇ ਡੋਜੀ ਗਰੁੱਪ ਦੀ ਕੈਂਡਲ ਆ ਇਹ। long leg doji. Yeah, you can just say gravestone as well. Long leg doji is more suitable ਕਿਉਂਕਿ ਦੋਨੇ ਪਾਸੇ ਲੈਗਸ ਆ ਇਹਦੀਆਂ ਬਣੀਆਂ ਹੋਈਆਂ। ਗ੍ਰੇਵਸਟੋਨ ਇਸ ਜਿੱਥੇ ਇੱਕ ਪਾਸੇ ਸ਼ੁਰੂ ਹੁੰਦੀ ਆ, ਸੌਰੀ ਦ ਬਾਟਮ ਪਾਰਟ ਤੇ ਸ਼ੁਰੂ ਹੁੰਦੀ ਆ, ਤਾਂ ਉੱਪਰ ਵਾਲੀ ਜਿਹੜੀ ਆ ਉਹ ਕੀ ਸਕਦੇ ਉਹਨੂੰ, ਜਿਹੜੀ ਫਲਾਈ ਵਾਲੀ ਹੁੰਦੀ ਆ, ਕੀ ਨਾਂ, ਯੂ ਕੈਨ ਮੇਕ ਯੂਰ ਓਨ ਨੇਮਸ, ਤੁਸੀਂ ਆਪਣੇ ਨਾਂ ਰੱਖ ਸਕਦੇ ਆ, ਜ਼ਰੂਰੀ ਨਹੀਂ ਹੁੰਦਾ ਕਿ ਤੁਹਾਨੂੰ ਉਹ ਯਾਦ ਰੱਖਣਾ। ਯੂ ਕੈਨ ਜਸਟ ਮੇਕ ਯੂਰ ਨੇਮ ਅਕੋਰਡਿੰਗ ਟੂ ਯੂਰ ਓਨ ਕਨਵੀਨੀਅੰਸ। ਠੀਕ ਹੈ, bearish Harami cross, a bullish Harami cross occurs in a downtrend where the down candle is followed by doji. The doji is within the real body of the prayer session. The implications are the same as the bullish Harami. ठीक है? Yeah, dragonfly. Yeah. So tweezers. Next part is tweezers. So tweezer भी candles ही देंगे। ਮੈਂ ਕਦੀ ਹਰਾਮੀ ਦੀਆਂ ਯੂਜ਼ ਨਹੀਂ ਕੀਤੀਆਂ। ਆ ਮੋਸਟਲੀ ਯੂਜ਼ ਟਵੀਜ਼ਰਸ, ਆ ਸੀਨ ਅ ਲੋਟ, ਸੀਨ ਡੋਜੀ ਗਰੁੱਪ, ਹੈਮਰ, ਸ਼ੋਵਲ, shooting star, evening star, us used all of them, but these ones, harami cross and bearish harami cross, ਮੈਂ ਕਦੇ use ਨਹੀਂ ਕੀਤੀਆਂ, ਪਰ I came across a lot of them when I was reading about candle patterns and stuff. tweezers, so tweezers ਜਿੱਦਾਂ ਇਹਨਾਂ ਦਾ ਨਾਮ ਆ, ਠੀਕ ਆ, ਸੋ ਦੋਨੋਂ ਜਿਹੜੀਆਂ ਕੈਂਡਲਸ ਆ same size but different colors, same size different colors, same bodies, same legs different colors. So legs can be different, doesn't matter, bodies same होनी चाहिए। ठीक है, extended uptrend or downtrend, giving heads up that it may be reversal happening। जो ये चीज कैंडल फॉर्म करदियां हैं, ਇਹਦਾ ਮਤਲਬ ਇਹ ਹੁੰਦਾ ਕਿ the uptrend or downtrend going to form, ਇਹ ਛੇਤੀ ਹੁਣ ਮਾਰਕੀਟ ਜਿਹੜੀ ਆ ਰਿਵਰਸ ਹੋਣ ਵਾਲੀ ਹੈ, ਜਿੱਥੇ ਵੀ ਪੈਟਰਨ ਨੂੰ ਇਹ ਫੋਲੋ ਕਰ ਰਹੀ ਹੈ ਪਹਿਲਾਂ। ਠੀਕ ਹੈ, so it doesn't matter if there's a wick or not। so wick ਦਾ ਨਹੀਂ matter, body ਆ। so
ਸੋ ਪੋਜੀਸ਼ਨ ਜਿਹੜੀ ਬੋਡੀ ਦੀ ਉਹ ਇੱਕ ਦੂਜੇ ਦੇ ਨਾਲ ਹੋਣੀ ਚਾਹੀਦੀ, ਥੋੜਾ ਬਹੁਤਾ ਛੋਟਾ ਵੱਡਾ ਹੁੰਦਾ ਚੱਲੂਗਾ, ਪਰ not too big difference। ਸੋ ਜਦੋਂ ਇਹ ਫਾਰਮ ਹੁੰਦੀ ਹੈ ਯੂ ਕੈਨ ਜਸਟ ਸੀ ਕਿ ਇਹ ਟਵੀਜ਼ਰਾਂ ਆਉਂਦੀਆਂ ਪਈਆਂ ਇੱਥੇ। Sorry guys, I think the most effective tweezers have the following characteristics, ਜਿਹੜੇ ਜ਼ਿਆਦਾ ਇੰਪੋਰਟੈਂਟ ਜਿਹੜੀ ਦੇਖਣਾ ਦੇ ਟਵੀਜ਼ਰ ਦੇਖਣੀ ਹੈ। ਜਿਹੜੀ ਪਹਿਲੀ ਕੈਂਡਲ ਹੁੰਦੀ ਆ, ਸੇਮ ਓਵਰਆਲ ਟ੍ਰੈਂਡ ਐਸ ਦਾ ਸੇਮ ਓਵਰਆਲ ਟ੍ਰੈਂਡ, ਠੀਕ ਹੈ। ਸੋ ਪਹਿਲੀ ਕੈਂਡਲ ਜਿਹੜੀ ਆ ਓਵਰਆਲ ਟ੍ਰੈਂਡ ਜਿਹੜਾ ਚੱਲ ਰਿਹਾ ਬੇਰਿਸ਼ ਉਹਨੂੰ ਫੋਲੋ ਕਰਦੀ ਆ। ਸੈਕੰਡ ਕੈਂਡਲ ਜਿਹੜੀ ਆ ਆਪੋਜ਼ਿਟ ਟ੍ਰੈਂਡ ਹੁੰਦਾ ਆ, ਠੀਕ ਆ। ਥਰਡ ਜਿਹੜੀ ਚੀਜ਼ ਹੁੰਦੀ ਆ, ਬੋਡੀਆਂ ਸੇਮ ਹੁੰਦੀਆਂ, ਵਿਕਸ ਡਸਨਟ ਮੈਟਰ, ਬੋਡੀਆਂ ਸੇਮ ਹੁੰਦੀਆਂ। ਸੋ ਪਹਿਲੀ ਕੈਂਡਲ ਜਿਹੜੀ ਆ ਜੇ ਬੁਲਿਸ਼ ਪੈਟਰਨ ਚੱਲ ਰਿਹਾ ਤਾਂ ਬੁਲਿਸ਼ ਹੀ ਹੋਊਗੀ, ਤੇ ਦੂਜੀ ਕੈਂਡਲ ਜਿਹੜੀ ਆ ਉਹ ਬੇਰਿਸ਼ ਫਾਰਮ ਹੋਊਗੀ, ਸੇਮ ਬੋਡੀ ਸਾਈਜ਼। ਦੈਨ ਉਸ ਤੋਂ ਬਾਅਦ ਸੈਕੰਡ ਐਂਡ ਥਰਡ ਕੈਂਡਲ ਫॉर ਕੰਫਰਮੇਸ਼ਨ। ਸੋ ਦੂਜਾ ਤੇ ਤੀਜਾ ਕੈਂਡਲ ਲੈਣਾ ਕੰਫਰਮੇਸ਼ਨ ਦਾ। ਦੈਟਸ ਇਟ, ਦਿਸ ਇਜ਼ ਹਾਊ ਸਿੰਪਲ ਦ ਟ੍ਰੇਡਿੰਗ ਇਜ਼। ਸੋ ਤੁਹਾਨੂੰ ਬਹੁਤ ਇੰਡੀਕੇਟਰਸ ਵਗੈਰਾ ਦੀ ਲੋੜ ਨਹੀਂ। ਹਾਂ ਇਹ ਜ਼ਰੂਰ ਹੈ ਕਿ ਜਦੋਂ ਇਹ ਪੈਟਰਨ ਤੁਸੀਂ ਸਪੌਟ ਜ਼ਰੂਰ ਕਰੋਗੇ ਸਾਰੇ ਪੈਟਰਨ ਚਾਰਟਸ ਦੇ ਵਿੱਚ, ਪਰ ਪ੍ਰੋਬਲਮ ਇਹ ਆਊਗੀ ਕਿ ਤੁਹਾਡੇ ਤੋਂ ਵੇਟ ਨਹੀਂ ਹੋਣੀ ਕਿ ਮੈਨੂੰ ਕੰਫਰਮੇਸ਼ਨ ਲੈਣੀ ਆ, ਦੂਜੀ ਕੈਂਡਲ ਕਦੋਂ ਆਉਣੀ, ਤੀਜੀ ਕੈਂਡਲ ਕਦੋਂ ਆਉਣੀ ਆ। ਬਿਕੋਜ਼ ਜਦੋਂ ਇਹ ਚੀਜ਼ਾਂ ਤੁਹਾਨੂੰ ਦਿਸਣ ਲੱਗ ਪਈਆਂ, ਆਲ ਯੂ ਹੈਵ ਟੂ ਡੂ ਇਜ਼ ਪੁੱਟ ਦਾ ਅਲਾਰਮ ਔਨ ਯੋਰ ਫੋਨ। ਆਪਣੀ ਗੂਗਲ ਤੇ ਅਲਾਰਮ ਲਾ ਲਓ ਕਿ ਹੇ ਗੂਗਲ ਰਿਮਾਈਂਡ ਮੀ ਟੂ ਚੈੱਕ USD JPY ਇਨ 2 hours ਟਾਈਮ। ਸੋ ਉਹ ਆਪਣੇ ਆਪ ਹੀ ਤੁਹਾਨੂੰ ਅਲਾਰਮ ਵੱਜਣ ਲੱਗ ਪੈਣੇ ਆ, ਠੀਕ ਆ। ਸਾਨੂੰ ਇਹ ਚੀਜ਼ਾਂ ਆਦਤ ਪਾਉਣੀ ਪੈਣੀ ਆ ਕਿ ਤੁਹਾਨੂੰ ਟ੍ਰੇਡ ਜ਼ਰੂਰੀ ਨਹੀਂ ਉਦੋਂ ਹੀ ਮਿਲੇਗਾ। ਟ੍ਰੇਡ ਕੈਨ ਬੀ ਗੈਟਿੰਗ ਰੈਡੀ ਫॉर ਯੂ ਇਨ 2 or 3 hours ਟਾਈਮ, ਠੀਕ ਹੈ। ਸੋ ਤੁਸੀਂ ਉਹਦਾ ਅਲਾਰਮ ਲਾ ਸਕਦੇ ਹੋ ਤਾਂ ਕਿ ਤੁਹਾਨੂੰ ਪੱਲਾ ਆ ਜਾਵੇ ਕਿ 2 ਘੰਟੇ ਬਾਅਦ ਜਾਂ 3 ਘੰਟੇ ਬਾਅਦ ਜਿਹੜੀ ਅਗਲੀ ਕੈਂਡਲ ਫਾਰਮ ਹੋਣੀ ਹੈ ਉਹ ਕਿੱਦਾਂ ਫਾਰਮ ਹੋਣੀ ਹੈ। The inside up candlestick formation is trend reversal। ਸੋ ਇਹ ਇਨਸਾਈਡ ਅਪ ਹੈ, ਇਹਨੂੰ ਹਰਾਮੀ ਵੀ ਜਿਹਨੂੰ ਆਪਾਂ ਕਹਿ ਦਿੰਦੇ ਆ ਮੋਸਟਲੀ, ਠੀਕ ਹੈ। ਸੋ ਇਨਸਾਈਡ ਕੈਂਡਲਸ ਅਪ, ਇਨਸਾਈਡ ਕੈਂਡਲਸ ਡਾਊਨ, ਇਹਨੂੰ ਉਹਦੇ ਨਾਲ ਕੰਪੇਅਰ ਕਰ ਸਕਦੇ ਆ ਕਿ ਪਹਿਲੀ ਕੈਂਡਲ ਜਿਹੜੀ ਆ ਇਸ ਸਾਈਨ ਆਫ ਟ੍ਰੈਂਡ, ਤੇ ਦੂਜੀ ਜਿਹੜੀ ਆ ਸਾਈਨ ਆਫ ਚੇਂਜ ਟ੍ਰੈਂਡ। ਪਹਿਲੀ ਜਿਹੜੀ ਆ ਸਾਈਨ ਆਫ ਟ੍ਰੈਂਡ, ਦੂਜੀ ਜਿਹੜੀ ਆ ਸਾਈਨ ਆਫ ਚੇਂਜ ਟ੍ਰੈਂਡ। Here we go। ਆਊਟਸਾਈਡ ਕੈਂਡਲਸ ਆ, ਸੋ ਪਹਿਲਾਂ ਬੇਰਿਸ਼ ਟ੍ਰੈਂਡ ਚੱਲ ਰਿਹਾ ਆ, ਉਹਦੀ ਬੋਡੀ ਜਿਹੜੀ ਛੋਟੀ ਆ ਦੂਜੀ ਕੈਂਡਲ ਨਾਲੋਂ। ਸੋ ਦੂਜੀ ਕੈਂਡਲ ਨੇ ਉਹਦੀ ਸਾਰੀ ਬੋਡੀ ਜਿਹੜੀ ਆ ਈਟ ਨੇ। ਸੋ ਇਹਦੇ ਚ ਇਦਾਂ ਹੀ ਆ, ਬੁਲਿਸ਼ ਟ੍ਰੈਂਡ ਆ, ਪਹਿਲੀ ਜਿਹੜੀ ਕੈਂਡਲ ਇੱਥੇ ਫਿਨਿਸ਼ ਹੋ ਗਈ, ਦੂਜੀ ਕੈਂਡਲ ਨੇ ਉਹ ਸਾਰੀ ਬੋਡੀ ਖਾ ਕੇ ਇਟਸ ਗ੍ਰੋਨ। ਸੋ ਪਰ ਆਪੋਜ਼ਿਟ ਟ੍ਰੈਂਡ ਆ। ਸੋ ਜੇ ਬੁਲਿਸ਼ ਆ ਤਾਂ ਲਾਸਟ ਕੈਂਡਲ ਜਿਹੜੀ ਬੁਲਿਸ਼ ਆ, ਦੈਨ ਸੈਕੰਡ ਕੈਂਡਲ ਬੇਰਿਸ਼ ਆ, ਸ਼ੋਇੰਗ ਦ ਕੀ ਟ੍ਰੈਂਡ ਇਹ ਰਿਵਰਸ ਹੋਣ ਲੱਗਾ। This is exactly same। ਤੁਸੀਂ ਇਹਦੀ ਟਾਈਮਿੰਗ ਕੋਈ ਵੀ ਹੋ ਸਕਦੀ ਹੈ, ਡਿਪੈਂਡ ਕਰਦਾ ਤੁਹਾਡਾ ਟ੍ਰੇਡਿੰਗ ਸਟਾਈਲ। ਤੁਸੀਂ ਟ੍ਰੇਡਿੰਗ ਸਟਾਈਲ ਤੇ ਡਿਪੈਂਡ ਕਰਦਾ ਤੁਸੀਂ ਕਿੰਨੇ ਚਿਰ ਦਾ ਟ੍ਰੇਡਰ। ਤੁਸੀਂ ਥੋੜੇ ਘੰਟੇ ਟ੍ਰੇਡਿੰਗ ਕਰਨੀ ਹੈ, ਯੂ ਲੁੱਕ ਫॉर 15 ਮਿੰਟ, ਹਾਫ ਐਨ ਆਵਰ, 1 ਆਵਰ ਚਾਰਟਸ। ਜੇ ਤੁਸੀਂ ਜ਼ਿਆਦਾ ਡੇ ਟ੍ਰੇਡਿੰਗ ਲੈਣੀ ਆ, ਲੌਂਗਰ ਟਰਮ, ਜਿੱਦਾਂ ਤੁਹਾਡਾ ਚਾਰਟ ਟ੍ਰੇਡ ਪੂਰਾ ਦਿਨ ਚੱਲੇ, ਯੂ ਟੁਕ ਅਪ ਦ 4 ਆਵਰ ਚਾਰਟ, ਯੂ ਨੋ 1 ਆਵਰ ਚਾਰਟ। ਜੇ ਤੁਸੀਂ ਚਾਹੁੰਦੇ ਤੁਹਾਡੇ ਮਲਟੀਪਲ ਡੇਜ਼ ਦੇ ਜਾਂ ਵੀਕਸ ਦੇ ਹਿਸਾਬ ਨਾਲ ਟ੍ਰੇਡ ਚੱਲੇ, ਯੂ ਲੁੱਕ ਫॉर ਡੇਲੀ ਜਾਂ ਵੀਕਲੀ ਕੈਂਡਲਾਂ। ਸੋ ਉਸ ਹਿਸਾਬ ਨਾਲ ਤੁਸੀਂ ਆਪਣੀ ਟਾਈਮਿੰਗ ਐਡਜਸਟ ਕਰ ਸਕਦੇ ਆ। ਇਹਦੇ ਚ ਕੋਈ ਡੈਫੀਨੇਸ਼ਨ ਨਹੀਂ, ਹਰੇਕ ਟਾਈਮ ਦੇ ਵਿੱਚ ਤੁਹਾਨੂੰ ਸਾਰੇ ਪੈਟਰਨ ਮਿਲਣਗੇ, ਐਂਡ ਆਲ ਥੀਸ ਪੈਟਰਨਸ ਆਰ ਵੈਲਿਡ ਇਨ ਐਵਰੀ ਟਾਈਮ ਫਰੇਮ। ਇਹ ਸਾਰੇ ਪੈਟਰਨ ਜਿਹੜੇ ਆ ਹਰੇਕ ਟਾਈਮ ਫਰੇਮ ਦੇ ਵਿੱਚ ਵੈਲਿਡ ਆ, ਐਜ਼ ਲੌਂਗ ਐਜ਼ ਤੁਸੀਂ ਇਹ ਪੈਟਰਨਸ ਨੂੰ ਸਪੌਟ ਕਰਦੇ ਆ, ਵੇਟ ਕਰਦੇ ਆ ਸੈਕੰਡ ਐਂਡ ਥਰਡ ਕੈਂਡਲ ਦੀ ਐਂਟਰ ਹੋਣ ਦੇ ਲਈ। ਸੋ ਕੰਫਰਮੇਸ਼ਨ ਜਿਹੜੀ ਹੁੰਦੀ ਆ, ਨੋਟ ਆ ਜਿਹੜਾ ਸਿਰਫ ਸਾਈਨ ਆ ਕਿ ਕੈਂਡਲ ਚੇਂਜ ਹੋਣ ਵਾਲੀ ਆ, ਪਰ ਜਿਹੜਾ ਉਹਦੀ ਕਨਫਰਮੇਸ਼ਨ ਹੈ ਦੂਜੀ ਤੇ ਤੀਜੀ ਕੈਂਡਲ ਸਾਨੂੰ ਦਿੰਦੀ ਆ ਕਿ ਹਾਂ ਇਹ ਕੈਂਡਲ ਜਿਹੜੀ ਆ ਸਹੀ ਸੀਗੀ, 2 ਕੈਂਡਲਾਂ ਫਾਰਮ ਹੋਈਆਂ, ਕਿਉਂਕਿ ਉਸ ਤੋਂ ਬਾਅਦ ਸਾਨੂੰ ਟ੍ਰੈਂਡ ਰਿਵਰਸਲ ਦੀ ਕਨਫਰਮੇਸ਼ਨ ਮਿਲ ਗਈ, ਠੀਕ ਹੈ। ਇਸ ਦਾ ਸਾਈਜ਼ ਆਫ ਦ ਪ੍ਰੀਵੀਅਸ ਕੈਂਡਲ ਉਹਦੇ ਚ ਉਲਟਾ ਹੁੰਦਾ ਆ, ਠੀਕ ਹੈ। ਵੱਡੀ ਕੈਂਡਲ ਪਹਿਲਾਂ ਹੁੰਦੀ ਆ, ਦੂਜੀ ਕੈਂਡਲ ਛੋਟੀ ਹੁੰਦੀ ਆ। ਇਹਦੇ ਚ ਪਹਿਲੀ ਕੈਂਡਲ ਛੋਟੀ ਆ, ਦੂਜੀ ਕੈਂਡਲ ਵੱਡੀ ਆ। ਸੋ ਆਪੋਜ਼ਿਟ ਦੋਨੇ ਹੀ ਇੱਕ ਦੂਜੇ ਤੋਂ ਆ, ਠੀਕ ਹੈ। ਸੋ ਦੈਟਸ ਦ ਕੈਂਡਲਸ ਜਿਹੜੀਆਂ ਅਸੀਂ ਕੈਂਡਲਸ ਪੜ੍ਹਨੀਆਂ ਚਾਰਟਸ ਦੇ ਵਿੱਚ ਮੇਨਲੀ ਦੇਖ ਕੇ। ਨਾਓ ਵੀ ਗੋ ਮੋਰ ਬਿਟ ਆਫ ਟੈਕਨੀਕਲ ਪਾਰਟ, ਸਪੋਰਟ ਐਂਡ ਰੈਜ਼ਿਸਟੈਂਸ। ਜਦੋਂ ਆਪਾਂ ਚਾਰਟਸ ਦੇ ਵਿੱਚ ਦੇਖਦੇ ਹਾਂ ਕਿੱਦਾਂ ਸਪੋਰਟ ਐਂਡ ਰੈਜ਼ਿਸਟੈਂਸ ਦੇ ਬੇਸ ਤੇ ਜਦੋਂ ਅਸੀਂ ਇਹ ਕੈਂਡਲਸ ਸਪੋਰਟ ਕਰਨ ਲੱਗ ਪਏ,
ਨੈਕਸਟ ਥਿੰਗ ਯੂ ਨੀਡ ਟੂ ਨੋ ਇਜ਼ ਸਪੋਰਟ ਐਂਡ ਡਾਇਰੈਕਸ਼ਨ ਰੈਜ਼ਿਸਟੈਂਸ, ਕਿਉਂਕਿ ਇਹ ਜਿੰਨੇ ਵੀ ਪੈਟਰਨਸ ਆ ਮੋਸਟਲੀ ਇਹ ਸਪੋਰਟ ਫਾਰਮ ਹੁੰਦੇ ਆ ਨੀਅਰ ਟੂ ਦ ਸਪੋਰਟ ਔਰ ਰੈਜ਼ਿਸਟੈਂਸ ਏਰੀਆਜ਼, ਕਿਉਂਕਿ ਜੇ ਇਹ ਪੈਟਰਨ ਦੀ ਕੰਫਰਮੇਸ਼ਨ ਤੁਹਾਨੂੰ ਮਿਲਦੀ ਆ ਐਂਡ ਦੈਨ ਉਹ ਮੈਚ ਕਰਦੇ ਆ ਸਪੋਰਟ ਜਾਂ ਰੈਜ਼ਿਸਟੈਂਸ ਨਾਲ, ਉਹ ਤੁਹਾਡੀ ਕੰਫਰਮੇਸ਼ਨ ਜਿਹੜੀ ਆ ਹੋਰ ਵੀ ਵਧੀਆ ਕਰ ਦਿੰਦੇ ਆ। ਮੀਨਸ ਜੇ ਇਹ ਪੈਟਰਨਸ ਕੋਈ ਵੀ ਕੈਂਡਲ ਤੁਹਾਨੂੰ ਮਿਲਦੀ ਆ ਸਪੋਰਟ ਐਂਡ ਰੈਜ਼ਿਸਟੈਂਸ ਏਰੀਆ ਦੇ ਪੈਟਰਨ ਦੇ ਅਰਾਊਂਡ, ਸਾਨੂੰ ਮਾਈਟ ਵੀ ਥਰਡ ਕੈਂਡਲ ਵੇਟ ਕਰਨ ਦੀ ਲੋੜ ਨਹੀਂ, ਕਿਉਂਕਿ ਜੇ ਆਲਰੇਡੀ ਸਪੋਰਟ ਆ ਉੱਥੇ ਤੁਹਾਨੂੰ ਸਿਰਫ ਦੂਜੀ ਕੈਂਡਲ ਦੀ ਵੇਟ ਕਰਨ ਦੀ ਲੋੜ ਆ। ਜੇ ਦੂਜੀ ਕੈਂਡਲ ਵੀ ਫਾਰਮਿੰਗ ਲਾਈਕ ਦਿਸ ਕਨਫਰਮਿੰਗ ਕਿ ਹਾਂ ਇਹ ਟ੍ਰੈਂਡ ਰਿਵਰਸਲ ਹੋ ਰਿਹਾ, ਯੂ ਐਂਟਰ ਇਨ ਅ ਟ੍ਰੇਡ, ਦਿਸ ਇਜ਼ ਕਾਲਡ ਐਗਰੈਸਿਵ ਟ੍ਰੇਡਿੰਗ। ਪਰ ਇਹ ਐਗਰੈਸਿਵ ਟ੍ਰੇਡਿੰਗ ਤਾਂ ਹੀ ਕਰ ਸਕਦੇ ਜੇ ਤੁਸੀਂ ਸਪੋਰਟ ਐਂਡ ਰੈਜ਼ਿਸਟੈਂਸ ਨੂੰ ਅੰਡਰਸਟੈਂਡ ਕਰਦੇ ਆ। ਸੋ ਸਪੋਰਟ ਐਂਡ ਰੈਜ਼ਿਸਟੈਂਸ ਹੈ ਕੀ ਆ, ਇਹਦਾ ਕਨਸੈਪਟ ਕੀ ਆ? So basically, undoubtedly, two of the most highly discussed attributes of technical analysis. ਸਾਰਿਆਂ ਨਾਲੋਂ ਜ਼ਿਆਦਾ important ਤੇ ਸਾਰਿਆਂ ਨਾਲੋਂ ਜ਼ਿਆਦਾ discuss ਜਿਹੜੇ ਆ technical analysis ਆ, ਇਹ ਚਾਰਟ ਪੈਟਰਨ ਨੂੰ ਐਨਾਲਾਈਜ਼ ਕਰਨ ਦੇ ਕੰਮ ਆਉਂਦੇ ਆ ਸਾਡੇ, ਠੀਕ ਆ। ਇਹ ਹੁੰਦਾ ਕਿ ਜਦੋਂ ਨਾਰਮਲੀ ਪ੍ਰਾਈਸ ਲੈਵਲ ਜਿਹੜੇ ਆ ਨਾ, ਜਿਹੜੇ ਐਜ਼ ਅ ਬੈਰੀਅਰ ਐਕਟ ਕਰਦੇ ਆ, ਮਤਲਬ ਜਦੋਂ ਹਾਈਐਸਟ ਪ੍ਰਾਈਸ ਜਿਹੜੀ ਆ ਉਹ ਇੱਕ ਹਾਈਐਸਟ ਪ੍ਰਾਈਸ ਹੈ, ਉਹ ਬੈਰੀਅਰ ਬਣ ਜਾਂਦੀ ਹੈ ਕਿ ਇਹ ਤੋਂ ਹਾਈਐਸਟ ਅੱਜ ਤੱਕ ਇਹ ਪ੍ਰਾਈਸ ਗਈ ਨਹੀਂ, ਜਾਂ ਜੇ ਇਹ ਤੋਂ ਗਈ ਵੀ ਆ ਪਹਿਲਾਂ ਪਰ ਇਸ ਲੈਵਲ ਦੇ ਉੱਤੇ ਆ ਕੇ ਇਸ ਪ੍ਰਾਈਸ ਉੱਤੇ ਆ ਕੇ ਕਿੰਨੀ ਵਾਰ ਡਿਕਲਾਈਨ ਹੋਈ ਹੈ ਇਹਦੀ ਪ੍ਰਾਈਸ, ਉਹ ਬੈਰੀਅਰ ਬਣ ਗਿਆ। ਉਹ ਕਿੰਨੀ ਵਾਰ ਹੋਈ ਆ? 5 ਵਾਰੀ ਹੋਈ, 6 ਵਾਰੀ ਹੋਈ, 10 ਵਾਰੀ ਹੋਈ ਪਹਿਲਾਂ। ਸੋ ਇਹ ਇੰਪੋਰਟੈਂਟ ਆ ਦੇਖਣਾ ਕਿ ਪਹਿਲਾਂ ਇਹ ਪ੍ਰਾਈਸ ਜਿਹੜੀ ਆ ਇਸ ਲੈਵਲ ਤੇ ਕਿੰਨੀ ਵਾਰ ਰਿਜੈਕਟ ਹੋ ਚੁੱਕੀ ਹੈ, ਠੀਕ ਹੈ। ਸੋ ਉਹਨੂੰ ਆਪਾਂ ਕਹਿੰਦੇ ਆ ਜਦੋਂ ਤਾਂ ਪ੍ਰਾਈਸ ਹਾਈਐਸਟ ਜਾਂਦੀ ਆ, ਹਾਈਐਸਟ ਪ੍ਰਾਈਸ ਕਿੰਨੀ ਵਾਰ ਮੈਕਸਿਮਮ ਹਾਈਐਸਟ ਜਾ ਕੇ ਵਾਪਸ ਮੁੜੀ ਆ ਉਸ ਲੈਵਲ ਤੋਂ, ਇਸ ਕਾਲਡ ਰੈਜ਼ਿਸਟੈਂਸ ਏਰੀਆ, ਕਿ ਜਿੱਥੇ ਪ੍ਰਾਈਸ ਰੈਜ਼ਿਸਟ ਕਰਦੀ ਆ ਉਹ ਤੋਂ ਉੱਪਰ ਅੱਜ ਤੱਕ ਕਦੀ ਗਈ ਨਹੀਂ। ਸੋ ਦੈਨ ਸਪੋਰਟ ਜਿਹੜੀ ਹੁੰਦੀ ਆ, ਜਿੱਥੇ ਪ੍ਰਾਈਸ ਜਿਹੜੀ ਆ ਹਮੇਸ਼ਾ ਲੋਐਸਟ ਜਾਂਦੀ ਆ ਪਰ ਇਸ ਤੋਂ ਜ਼ਿਆਦਾ ਲੋਐਸਟ ਅੱਜ ਤੱਕ ਪ੍ਰਾਈਸ ਗਈ ਨਹੀਂ ਕਦੀ, ਸੋ ਉਹ ਉਹਦੀ ਸਪੋਰਟ ਬਣ ਜਾਂਦੀ ਆ, ਠੀਕ ਆ। ਕਾਫੀ ਡਿਫਰੈਂਟ ਤਰੀਕੇ ਹੁੰਦੇ ਆ, ਤੁਸੀਂ ਸਪੋਰਟ ਲਾਈਨ ਟ੍ਰੈਂਡ ਲਾਈਨ ਬਣਾ ਕੇ ਉਹਨੂੰ ਦੇਖ ਸਕਦੇ ਆ, ਜਾਂ ਅੱਜ ਕੱਲ ਇੰਡੀਕੇਟਰਸ ਵੀ ਆਉਂਦੇ ਜਿਹੜੇ ਤੁਹਾਨੂੰ ਸਪੋਰਟ ਐਂਡ ਰੈਜ਼ਿਸਟੈਂਸ ਈਜ਼ੀਲੀ ਦੱਸ ਦਿੰਦੇ ਆ ਉਹਦੀ। So support is a price level where downtrend can be expected to pause due to a concentration of demand or buying interest, ਠੀਕ ਹੈ। ਸੋ ਜਿਹੜਾ ਸਪੋਰਟ ਹੁੰਦੀ ਆ ਉਹ ਲੈਵਲ ਹੁੰਦਾ ਜਿੱਥੇ ਪ੍ਰਾਈਸ ਘਟੀ ਆ ਮगर ਉਸ ਤੋਂ ਅੱਗੇ ਨਹੀਂ ਗਈ, 2 ਵਾਰੀ, 3 ਵਾਰੀ, 4 ਵਾਰੀ, 5 ਵਾਰੀ, ਠੀਕ ਹੈ, 6 ਵਾਰੀ। ਰੈਜ਼ਿਸਟੈਂਸ ਜਿਹੜੀ ਹੁੰਦੀ ਆ ਉਹਦੀ ਪ੍ਰਾਈਸ ਵਧਣ ਦੀ ਟਰਾਈ ਕੀਤੀ ਆ ਪਰ ਉਹ ਤੋਂ ਜ਼ਿਆਦਾ ਕਦੀ ਵੀ ਅੱਜ ਤੱਕ ਵਧੀ ਨਹੀਂ, ਮਤਲਬ ਉਸ ਲੈਵਲ ਦੇ ਜਾ ਕੇ ਹਮੇਸ਼ਾ ਡਿਕਲਾਈਨ ਹੋ ਜਾਂਦੀ ਆ। ਸੋ ਦੈਟ ਬਿਕਮਸ ਅ ਰੈਜ਼ਿਸਟੈਂਸ। ਸੋ ਇਹ ਸਪੋਰਟ ਐਂਡ ਰੈਜ਼ਿਸਟੈਂਸ ਆਰ ਵੈਰੀ ਇੰਪੋਰਟੈਂਟ ਪਾਰਟ ਆਫ ਯੋਰ ਟ੍ਰੇਡਿੰਗ ਸਟ੍ਰੈਟਜੀ ਐਵਰੀ ਡੇ। ਇਹਦਾ ਮਤਲਬ ਅਸੀਂ ਹਰ ਰੋਜ਼ ਸਾਨੂੰ ਦੇਖਣਾ ਹੀ ਪੈਂਦਾ ਆ, ਬਿਫੋਰ ਈਵਨ ਟੇਕ ਐਨੀ ਟ੍ਰੇਡ ਵੀ ਲੁੱਕ ਐਟ ਇਟ ਕਿ ਸਪੋਰਟ ਤੇ ਤਾਂ ਨਹੀਂ, ਇਹ ਲੁੱਕ ਐਟ ਇਟ ਇਹ ਰੈਜ਼ਿਸਟੈਂਸ ਤੇ ਤਾਂ ਨਹੀਂ। ਸੋ ਇਟ ਬਿਕਮਸ ਈਵਨ ਅ ਮੋਰ ਇੰਪੋਰਟੈਂਟ ਪਾਰਟ, ਸਾਰਿਆਂ ਨਾਲੋਂ ਇੰਪੋਰਟੈਂਟ ਪਾਰਟ ਉਹਦਾ ਬਣ ਜਾਂਦਾ। ਹੋਰੀਜ਼ੋਨਟਲ ਸਪੋਰਟ ਲਾਈਨ ਜਿਹਨੂੰ ਆਪਾਂ ਸਪੋਰਟ ਲਾਈਨ ਕਹਿ ਦਿੰਦੇ ਆ। ਸੋ ਹੋਰੀਜ਼ੋਨਟਲ ਸਪੋਰਟ ਲਾਈਨ ਦੇ ਵਿੱਚ ਇਹ ਹੁੰਦਾ ਆ ਕਿ ਹਾਊ ਮੈਨੀ ਟਾਈਮਸ ਦ ਪ੍ਰਾਈਸ ਹੈਜ਼ ਬੀਨ ਗੋਇੰਗ ਲੋਅਰ, ਪਰ ਉਸ ਤੋਂ ਜ਼ਿਆਦਾ ਲੋਅਰ ਨਹੀਂ ਗਈ। ਪਰ ਯੂ ਕੈਨ ਸੀ ਇੱਥੋਂ ਪਹਿਲਾਂ ਪ੍ਰਾਈਸ ਪਿੱਛੋਂ ਥੱਲੇ ਘਟੀ, ਉਹ ਵੱਧ ਕੇ ਆਈ ਆ, ਪਰ ਵੱਧ ਕੇ ਆਈ ਆ ਪਹਿਲਾਂ ਇੱਕ ਵਾਰੀ ਉੱਥੇ ਜਾ ਕੇ ਵਧੀ ਆ, ਫਿਰ ਦੂਜੀ ਵਾਰ ਉਸ ਲੈਵਲ ਤੇ ਆਈ ਆ, ਫਿਰ ਤੀਜੀ ਵਾਰ ਆਈ ਆ, ਫਿਰ ਚੌਥੀ ਵਾਰ ਆਈ। ਹੁਣ ਇਹ ਬਿਕੋਜ਼ ਪਰਮਾਨੈਂਟ ਬਣ ਗਈ ਹੁਣ ਇਹ, ਕਿ ਮਤਲਬ ਇਹ ਤੋਂ ਥੱਲੇ ਹੁਣ ਪ੍ਰਾਈਸ ਜਾ ਹੀ ਨਹੀਂ ਰਹੀ ਛੇਤੀ ਕੀਤੇ। ਰੈਜ਼ਿਸਟੈਂਸ ਲਾਈਨ ਆਪੋਜ਼ਿਟ ਆ ਕਿ ਉੱਪਰ ਨੂੰ ਪ੍ਰਾਈਸ ਜਾ ਰਹੀ ਆ ਪਰ ਘਟ ਗਈ ਇੱਥੋਂ ਆ ਕੇ, ਫੇਰ ਉੱਪਰ ਨੂੰ ਵਧੀ, ਫੇਰ ਘਟ ਗਈ, ਫੇਰ ਉੱਪਰ ਨੂੰ ਵਧੀ, ਫੇਰ ਘਟ ਗਈ, ਫੇਰ ਉੱਪਰ ਨੂੰ ਵਧ ਰਹੀ ਆ। ਸੋ ਪੋਸੀਬਿਲਿਟੀ ਆ ਕਿ ਇਹ ਫੇਰ ਇੱਥੋਂ ਡ੍ਰੌਪ ਹੋ ਜਾਏਗੀ। ਸੋ ਇਸ ਤਰੀਕੇ ਦੇ ਨਾਲ ਅਸੀਂ ਇਹਨੂੰ ਹਮੇਸ਼ਾ ਆਪਣੇ ਜਿਹੜੇ ਐਵਰੀਡੇ ਟ੍ਰੇਡਿੰਗ ਸਟ੍ਰੈਟਜੀ ਆ ਉਹਦੇ ਲਈ ਅਸੀਂ ਯੂਜ਼ ਕਰ ਸਕਦੇ ਹਾਂ ਸਪੋਰਟ ਐਂਡ ਰੈਜ਼ਿਸਟੈਂਸ। How to draw support line? Simple, trend line ਚ ਜਾਓ, make a one straight trend line and look for it। ਜਦੋਂ ਤੁਸੀਂ ਟ੍ਰੈਂਡ ਲਾਈਨ ਨੂੰ ਉੱਪਰ ਥੱਲੇ ਕਰੋਗੇ, ਕੈਂਡਲਸ ਨੂੰ ਜ਼ੂਮ ਆਊਟ ਕਰ ਦਿਓ ਮੈਪ ਨੂੰ, ਤੇ ਜਦੋਂ ਤੁਸੀਂ ਦੇਖੋਗੇ ਕਿ ਕਿੰਨੀ ਵਾਰ ਇਹ ਪਹਿਲਾਂ ਪ੍ਰਾਈਸ ਐਕਸ਼ਨ ਇਸ ਲੈਵਲ ਉੱਤੇ ਬਣਿਆ। ਇਟਸ ਵੈਰੀ ਸਿੰਪਲ, ਮੈਂ ਤੁਹਾਨੂੰ ਦਿਖਾਊਂਗਾ ਵੀ ਲੇਟਰ ਔਨ ਬਣਾ ਕੇ ਚਾਰਟ ਦੇ ਉੱਤੇ, ਪਰ ਬਹੁਤ ਸਿੰਪਲ ਆ ਇਹ ਚੀਜ਼ਾਂ ਆਇਡੈਂਟੀਫਾਈ ਕਰਨੀਆਂ, ਠੀਕ ਹੈ। ਆਪਾਂ ਵੀ ਨੋਰਮਲੀ ਡੋਂਟ ਲੁੱਕ ਐਟ ਦ ਵਿਕਸ, ਵੀ ਲੁੱਕ ਐਟ ਦ ਬੋਡੀਜ਼। ਵਿਕਸ ਐਂਡ ਬੋਡੀਜ਼ ਨੂੰ ਕੰਬਾਈਨ ਵੀ ਕਰ ਸਕਦੇ ਆ, ਠੀਕ ਹੈ। ਸੋ ਇਹ ਜਦੋਂ ਨਾਰਮਲੀ ਜਿਹੜਾ ਵਿਕਸ ਨਹੀਂ ਹੈ ਸਾਨੂੰ ਦੱਸਦੀਆਂ ਆ ਕਿ ਜ਼ਰੂਰੀ ਨਹੀਂ ਕਿ ਪ੍ਰਾਈਸ ਇੱਥੋਂ ਹੀ ਮੁੜ ਜਾਊਗੀ, ਇਟ ਕੈਨ ਗੋ ਸਟਿਲ ਲਿਟਲ ਬਿਟ ਡਾਊਨ ਪਰ ਇਟ ਵਿਲ ਕਮ ਬੈਕ ਅਪ। ਸੋ ਐਜ਼ ਲੌਂਗ ਐਜ਼ ਬੋਡੀ ਇਜ਼ ਫਾਰਮਡ ਅਬਵ ਦੈਟ ਲਾਈਨ, ਦੈਟਸ ਮੋਰ ਇੰਪੋਰਟੈਂਟ। ਉਹ ਸਾਰਿਆਂ ਨੂੰ ਇੰਪੋਰਟੈਂਟ ਹੁੰਦਾ ਜ਼ਿਆਦਾ ਦੇਖਣ ਲਈ। ਇੱਥੇ ਰੈਜ਼ਿਸਟੈਂਸ ਲਾਈਨ ਹੁੰਦੀ ਆ, ਰੈਜ਼ਿਸਟੈਂਸ ਲਾਈਨ ਹੁੰਦੀ ਹੈ ਜਿੱਥੇ ਪ੍ਰਾਈਸ ਰਿਜੈਕਟ ਹੋਈ ਆ ਕਿੰਨੀ ਵਾਰ ਉੱਪਰ ਜਾ ਕੇ,
ठीक है, 1 2 3 सो ये जरूरी नहीं कि विक्स आ, इट ऑल डिपेंड ऑन कैंडल बॉडीज ਜਿਹੜੀ ਆ ਮੇਨ ਪੁਆਇੰਟ ਆ ਸਾਡਾ, ਪਰ ਵਿਕਸ ਕੈਨ ਗੋ ਹਾਇਰ ਐਸ ਵੈਲ, ਕਿਉਂਕਿ ਹੋ ਸਕਦਾ ਕਿ ਵਿਕਸ ਨਾ ਮੈਚ ਕਰਨ ਪਰ ਬੋਡੀਜ਼ ਸਾਰੀਆਂ ਕੈਂਡਲਾਂ ਦੀ ਉਸ ਲੈਵਲ ਦੇ ਉੱਤੇ ਰਿਜੈਕਟ ਹੋਣੀ ਚਾਹੀਦੀਆਂ। ठीक है, so body, wick, then hair as well, wick gone over पर body थल्ले रही, body थल्ले रही, पर wick gone over, body थल्ले रही, so means ये ਜਿਹੜੀ main ਉਹਦੀ ਆ resistance level ਬਣ ਗਿਆ। ਠੀਕ ਹੈ, ਸੋ ਇਹਦੇ ਚ ਇੱਕ ਜਿਹੜੀ ਚੀਜ਼ ਸਾਰਿਆਂ ਨੂੰ ਇੰਪੋਰਟੈਂਟ ਦੀ ਕਾਲ ਬ੍ਰੇਕਆਊਟ। ਸੋ ਕਿਹੜੇ ਟਾਈਮਾਂ ਦੇ ਉੱਤੇ ਸਪੋਰਟ ਐਂਡ ਰੈਜ਼ਿਸਟੈਂਸ ਜਿਹੜੀ ਆ ਬ੍ਰੇਕਆਊਟ ਕਰਦੀ ਆ, ਕੀ ਦੇਖਣਾ ਹੁੰਦਾ ਆਪਾਂ ਕਿ ਕਦੋਂ ਇਹ ਬ੍ਰੇਕਆਊਟ ਕਰਦੀ ਆ। ਸੋ ਨੋਰਮਲੀ ਜਿਹੜਾ ਪੈਟਰਨ ਹੁੰਦਾ, ਜਿੱਦਾਂ ਫੋਰ ਐਗਜ਼ਾਮਪਲ ਆਹ ਪੈਟਰਨ ਆ, ਸੋ ਇੱਥੇ ਦੇਖੋ ਪਹਿਲਾਂ ਪ੍ਰਾਈਸ ਆਈ ਇੱਥੇ ਤੱਕ ਰਿਜੈਕਟ ਹੋ ਗਈ, ਫਿਰ ਪ੍ਰਾਈਸ ਗਈ ਇੱਥੇ ਤੱਕ, ਫਿਰ ਰਿਜੈਕਟ ਹੋ ਗਈ, ਫਿਰ ਪ੍ਰਾਈਸ ਰਿਜੈਕਟ, ਫਿਰ ਰਿਜੈਕਟ, ਫਿਰ ਰਿਜੈਕਟ। ਪਰ ਇੱਕ ਚੀਜ਼ ਜਿਹੜੀ ਇਹਦੇ ਚ ਮਾਡਰਨ ਜਿਹੜੀ ਚੀਜ਼ ਨੋਟ ਕੀਤੀ ਆ ਕਿ ਜਿੰਨੀ ਵਾਰ ਪ੍ਰਾਈਸ ਰਿਜੈਕਟ ਹੋਈ ਆ ਉਨੀ ਵਾਰ ਦ ਲੋਐਸਟ ਪ੍ਰਾਈਸ ਜਿਹੜੀ ਆ ਉਹ ਘਟਣ ਮਤਲਬ ਘਟਣਾ ਬੰਦ ਹੋ ਗਈ। ਸੋ ਇੱਥੇ ਰਿਜੈਕਸ਼ਨ ਹੋਈ, ਫਿਰ ਉਦੋਂ ਜ਼ਿਆਦਾ ਨਹੀਂ ਘਟੀ, ਫਿਰ ਰਿਜੈਕਟ ਹੋਈ, ਫਿਰ ਸਟੇਡ ਅਪ, ਇੱਥੇ ਰਿਜੈਕਟ ਹੋਈ, ਫਿਰ ਪ੍ਰਾਈਸ ਨਹੀਂ ਘਟੀ, ਇੱਥੇ ਰਿਜੈਕਟ ਹੋਈ, ਫਿਰ ਸੋ ਮਤਲਬ ਪ੍ਰਾਈਸ ਸਟਬਨ ਹੋਣ ਲੱਗ ਪਈ ਕਿ ਮੈਂ ਥੱਲੇ ਨਹੀਂ ਜਾਣਾ, ਹੁਣ ਤਾਂ ਮੈਂ ਇਹ ਪ੍ਰਾਈਸ ਨੂੰ ਤੋੜ ਕੇ ਹਿਲਣਾ, ਐਂਡ ਦੈਨ ਐਟ ਦ ਐਂਡ ਦੇ ਹੈਡ ਅ ਬ੍ਰੇਕਆਊਟ। ਸੋ ਇਦਾਂ ਦੇ ਟਾਈਮ ਦੇ ਉੱਤੇ ਇਹ ਚੀਜ਼ਾਂ ਦੇਖਣੀਆਂ ਹੁੰਦੀਆਂ ਜਦੋਂ ਆ ਛੋਟੀ ਛੋਟੀਆਂ ਕੈਂਡਲਾਂ ਬਣ ਲੱਗ ਪੈਣਾ। ਦੇਖੋ ਇਹ ਛੋਟੀ ਛੋਟੀਆਂ ਕੈਂਡਲਾਂ ਰੈਡ ਐਂਡ ਗ੍ਰੀਨ ਕੈਂਡਲਸ ਮੀਨਸ ਵਨ ਥਿੰਗ ਕਿ ਇੱਥੇ ਜਿਹੜੇ ਟ੍ਰੇਡਰਸ ਆ ਦੇ ਸਟਰਗਲਿੰਗ, ਦੇ ਫਾਈਟਿੰਗ ਵਿਦ ਈਚ ਅਦਰ ਟੂ ਟੇਕ ਦ ਟ੍ਰੇਡ। ਇਹ ਆਪਣੇ ਬਾਇਰਸ ਐਂਡ ਸੈਲਰਸ ਜਿਹੜੇ ਆ ਇੱਕ ਦੂਜੇ ਨਾਲ ਲੜ ਰਹੇ ਹੁੰਦੇ ਆ, ਤੇ ਉਹ ਫਿਰ ਜਦੋਂ ਇੰਟਰਸਟ ਘਟ ਜਾਂਦਾ, ਮੂਵਮੈਂਟ ਘਟ ਜਾਂਦੀ ਹੈ, ਫਿਰ ਉਹਨਾਂ ਦਾ ਇੰਟਰਸਟ ਘਟ ਜਾਂਦਾ, ਤਾਂ ਫਿਰ ਛੋਟੀ ਛੋਟੀਆਂ ਕੈਂਡਲਾਂ ਬਣਨ ਲੱਗ ਪੈਂਦੀਆਂ ਕਿਉਂਕਿ ਬਹੁਤ ਜ਼ਿਆਦਾ ਪੈਸਾ ਨਹੀਂ ਆਉਂਦਾ ਉਸ ਪੇਅਰ ਦੇ ਵਿੱਚ। ਸੋ ਜਦੋਂ ਇਦਾਂ ਛੋਟੀ ਛੋਟੀ ਕੈਂਡਲਾਂ ਬਣਨ ਲੱਗ ਪੈਂਦੀਆਂ, ਦੈਟ ਮੀਨਸ ਕਿ ਦੇयर इज नो ਮਚ ਐਕਟੀਵਿਟੀ। ਫਿਰ ਇੱਕਦਮ ਸਡਨਲੀ ਕੋਈ ਇਵੈਂਟ ਹੋਇਆ ਜਾਂ ਕੋਈ ਫੰਡਾਮੈਂਟਲ ਇਵੈਂਟ ਹੋਇਆ ਆ, ਦੇ ਕਮ ਇਨ ਪੰਪ ਅਪ ਐਂਡ ਦੈਨ ਉਹਨਾਂ ਨੇ ਸਾਰੀ ਪ੍ਰਾਈਸ ਬੈਰੀਅਰ ਜਿਹੜਾ ਪਹਿਲਾਂ ਸੀ ਤੋੜ ਦਿੱਤਾ। ਸੋ ਇਹਦਾ ਮਤਲਬ ਇਹ ਨਹੀਂ ਕਿ ਸਪੋਰਟ ਰੈਜ਼ਿਸਟੈਂਸ ਦੀ ਪ੍ਰਾਈਸ ਕਦੀ ਟੁੱਟਦੀ ਨਹੀਂ, ਇਟ ਗੈਟ ਬ੍ਰੇਕਨ ਆਲਵੇਜ਼ ਐਵਰੀ ਡੇ ਡਿਫਰੈਂਟ ਵੇਜ਼। ਪਰ ਜਿੰਨੀ ਵਾਰ ਤੁਸੀਂ ਦੇਖਦੇ ਆ, ਐਸ ਲੌਂਗ ਐਸ ਤੁਸੀਂ ਵੇਟ ਕਰਦੇ ਆ ਕਿ ਹਾਂ ਇਹ ਇੱਥੇ ਤੱਕ ਟੱਚ ਕਰਕੇ ਰਿਜੈਕਟ ਕਰੇ, ਮਤਲਬ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਨਫਰਮੇਸ਼ਨ ਇਹ ਹੈ ਕਿ ਇੱਥੇ ਆਉਂਦੀ ਆ ਪ੍ਰਾਈਸ, ਯੂ ਵੇਟ ਫॉर these little dojis to be formed ਕਿ ਇੱਥੇ ਕੋਈ ਪ੍ਰਾਈਸ ਕਿੱਦਾਂ ਦੀ ਬਣ ਰਹੀ ਸੀ। ਉਸ ਤੋਂ ਬਾਅਦ ਦੂਜੀ ਕੈਂਡਲ, ਤੀਜੀ ਕੈਂਡਲ ਕਨਫਰਮੇਸ਼ਨ ਲੈ ਕੇ, ਸੋ ਯੂ ਕੈਨ ਸੀ ਹੇਅਰ this is evening star is ਨਹੀਂ, it's evening star, no, evening star ਨਹੀਂ, this one is so ਇਹਦੇ ਵਿੱਚ ਬੇਸਿਕਲੀ ਪ੍ਰਾਈਸ ਜਿਹੜੀ ਆ ਬੋਡੀ ਤੋਂ ਡਿਫਰੈਂਟ ਆ, ਸੋ ਦੈਟਸ ਵੀ ਕਾਲਡ, ਮੈਂ ਇੱਕ ਨਾਂ ਜਿੱਤੇ ਭੁੱਲ ਜਾਂਦੇ ਆ, ਓ ਸੌਰੀ, this one here, bearish evening star, so it's evening star candle ਆ ਉੱਥੇ। So yeah, evening star. So you can see different patterns. So everywhere ਤੁਸੀਂ ਜਦੋਂ ਜਾਂਦੇ ਆ ਨਾ, ਜਦੋਂ ਰਿਜੈਕਸ਼ਨ ਹੋਣ ਵਾਲੀ ਹੁੰਦੀ ਆ, ਉੱਥੇ ਡਿਫਰੈਂਟ ਹੀ ਪੈਟਰਨ ਫਾਰਮ ਹੋਣ ਲੱਗ ਪੈਂਦਾ ਹਮੇਸ਼ਾ। ਸੋ all you have to do is ਸਿਰਫ ਵੇਟ ਕਰਨ ਦੀ ਲੋੜ ਆ। ਸੋ ਆ ਦੇਖੋ ਪਹਿਲੀ ਕੈਂਡਲ ਰਿਜੈਕਟ ਹੋਈ, ਦੂਜੀ ਗ੍ਰੀਨ ਆ, ਸੋ ਇਟਸ ਇਨਵੈਲਿਡ। ਸੋ ਇੱਥੇ ਆ ਕੇ ਆ ਦੇਖੋ ਕੈਂਡਲ ਬਣੀ, ਪਹਿਲੀ ਕੈਂਡਲ ਨੇ ਇੱਕ ਦੈਟਸ ਗ੍ਰੀਨ, ਸੋ ਦੈਟਸ ਇਨਵੈਲਿਡ। ਸੋ ਮੀਨਸ ਉਹਨੇ ਸਾਨੂੰ ਸਾਈਨ ਦਿੱਤਾ ਆ ਕਿ this is not going to drop very heavily, this is not going to drop very heavily, ਕਿਉਂਕਿ every time ਉਹ confirmation ਸਾਨੂੰ ਤਿੰਨ ਕੈਂਡਲ ਲਾਈਨ ਨਹੀਂ ਮਿਲਦੀ, we not going to enter in a trade। ਪਰ ਇੱਥੇ ਦੇਖੋ, ਸੋ ਇੱਥੇ ਆ ਦੇਖੋ ਛੋਟੀਆਂ ਕੈਂਡਲਾਂ ਬਣੀ ਗਈਆਂ, ਸੋ ਵੀ ਜਸਟ ਕੀਪਿੰਗ ਐਨ ਆਈ, ਦੈਨ ਦ ਬਿਗ ਕੈਂਡਲ ਤਿੰਨ ਕੈਂਡਲਾਂ ਦੀ confirmation ਮਿਲ ਗਈ, you enter in the third candle and there you go, you made the money। ਠੀਕ ਹੈ, ਇੱਥੇ ਵੀ ਇਦਾਂ ਹੀ ਆ ਦੇਖੋ ਪਹਿਲੀ ਕੈਂਡਲ, ਸੋ that's we got two candles pair ਇੱਥੇ, we had a bullish trend ਸੀਗਾ, ਫਿਰ bearish trend ਮਿਲਿਆ, bearish ਤੀਜੀ ਕੈਂਡਲ ਚ ਐਂਟਰ ਹੋਏ, then we made money, ਤੀਜੀ ਕੈਂਡਲ ਚ ਐਂਟਰ ਹੋ ਗਏ। ਠੀਕ ਹੈ, ਸੋ ਜਿੱਥੇ ਸਾਨੂੰ ਕਨਫਰਮ ਟ੍ਰੈਂਡ ਮਿਲਦਾ ਆ ਉੱਥੇ we can make money, and these are the real charts, ਆ real chart candles ਹੈ, ਬਣਾਈਆਂ ਨਹੀਂ ਕਿਸੇ ਨੇ, so they are like screenshots of real charts, all we done is spotted them and then just screenshotted it, and ਇੱਥੇ ਦੇਖੋ ਆ ਦੇਖੋ
ਇਹ ਬ੍ਰੇਕਡਾਊਨ ਆ। ਬ੍ਰੇਕਡਾਊਨ ਹੁੰਦਾ ਕਿ ਜਦੋਂ ਸਪੋਰਟ ਲਾਈਨ ਜਿਹੜੀ ਬ੍ਰੇਕ ਹੁੰਦੀ ਆ। ਸੋ ਇਹਦੇ ਵਿੱਚ ਵੀ ਸਾਰਿਆਂ ਨਾਲ ਕਾਮਨ ਸਾਈਨ ਕੀ ਸੀਗਾ, ਪ੍ਰਾਈਸ ਥੱਲੇ ਗਈ ਉੱਪਰ ਆਈ, ਥੱਲੇ ਗਈ ਉੱਪਰ ਆਈ, ਥੱਲੇ ਗਈ ਪਰ ਉੱਪਰ ਨਹੀਂ ਆਈ ਬਹੁਤ ਜ਼ਿਆਦਾ, ਥੱਲੇ ਗਈ ਉੱਪਰ ਨਹੀਂ ਆਈ ਬਹੁਤ ਜ਼ਿਆਦਾ, ਫਿਰ ਥੱਲੇ ਗਈ ਪਰ ਟਰਾਈ ਕੀਤੀ ਉੱਪਰ ਆਉਣ ਦੀ ਪਰ ਇਟ ਡਿਡਨਟ ਰੀਚ देयर। ਦੈਨ ਨਾਓ ਦਿਸ ਟਾਈਮ ਇਟ ਕੇਮ ਡਾਊਨ। ਆ ਦੇਖੋ ਇੱਥੇ ਕੋਈ ਫੰਡਾਮੈਂਟਲ ਇਵੈਂਟ ਹੋਇਆ ਜਦੋਂ ਆ ਵੱਡਾ ਡ੍ਰੌਪ ਆਇਆ ਇੱਥੇ, and then ਹੁਣ ਪ੍ਰਾਈਸ ਇਥੋਂ ਉੱਪਰ ਜਾਣ ਦੀ ਟਰਾਈ ਕਰ ਰਹੀ ਆ ਪਰ ਇਟਸ ਸਟਰਗਲਿੰਗ। ਸੋ that means something going to happen। so 1 2 and 3 ਆ ਦੇਖੋ ਜੇ ਇੱਥੇ ਸੈਲ ਟ੍ਰੇਡ ਲਿਆ ਹੁੰਦਾ that was a massive drop here। ਸੋ ਜਿੰਨੇ ਵੀ ਮੈਂ ਤੁਹਾਨੂੰ ਦੱਸਿਆ ਸਾਈਨ ਹਲੇ ਤੱਕ, if you look at these charts, it's confirming everything। so we've seen bullish candle, bearish ਮਤਲਬ ਕਿ opposite ਹੋਣ ਵਾਲੀ ਆ, ਦੂਜੀ ਕੈਂਡਲ ਦੀ ਕਨਫਰਮੇਸ਼ਨ ਕੀਤੀ, ਤੀਜੀ ਤੇ ਐਂਟਰ ਹੋਏ and here we go, it just carries on। That's it। It's a matter of spotting। ਸਿਰਫ ਇਹਨਾਂ ਨੂੰ ਟਾਈਮ ਲੱਗਦਾ ਸਪੋਟ ਕਰਨ ਦੇ ਲਈ ਇਹਨਾਂ ਕੈਂਡਲਸ ਨੂੰ। ਜਦੋਂ ਤੁਸੀਂ ਸਪੋਟ ਕਰ ਲੈਂਦੇ ਟਾਈਮ and that is when you make money। and patience, ਇਹਨਾਂ ਦੇ ਲਈ patience ਚਾਹੀਦਾ। ਜੇ patience ਨਹੀਂ ਹੈਗਾ you out of it। ਠੀਕ ਹੈ। ਸੋ ਆ ਹੁੰਦੀ ਆ ਦੇਖੋ ਇੱਥੇ ਫੇਕ ਬ੍ਰੇਕਆਊਟ ਜਿਹਨੂੰ ਸਾਦੇ ਆ, ਫਾਲਸ ਬ੍ਰੇਕਆਊਟ ਅਬਵ ਪ੍ਰੀਅਰ ਸਵਿੰਗ। ਸੋ ਪਹਿਲਾਂ ਕਈ ਵਾਰ ਪ੍ਰਾਈਸ ਜਿਹੜੀ ਆ ਉਹ ਬ੍ਰੇਕਆਊਟ ਕਰ ਦਿੰਦੀ ਹੈ ਕਿਉਂਕਿ ਇੱਥੇ ਆਲਰੇਡੀ ਛੋਟੀ ਜਿਹੀ ਸਪੋਰਟ ਹੈ, ਜਿਵੇਂ ਦੋ ਪ੍ਰਾਈਸ ਐਕਸ਼ਨ ਸੀ, ਉਹਨੇ ਸਪੋਰਟ ਕੀਤਾ। ਸੋ ਮਾਈਟ ਵੀ ਦੇ ਵੀ ਥਿੰਕ ਕਿ ਟ੍ਰੇਡਰ ਨੇ ਸੋਚਣਾ ਪੈਣਾ ਕਿ ਲਾਸਟ ਟਾਈਮ ਇੱਥੋਂ ਰਿਜੈਕਟ ਹੋਈ ਸੀ, ਠੀਕ ਹੈ, ਸੋ ਇਸ ਵਾਰ ਵੀ ਰਿਜੈਕਟ ਹੋ ਗਈ। ਪਰ ਜਿਹੜਾ ਵਧੀਆ ਟ੍ਰੇਡਰ ਹੈ ਉਹ ਕਰੂਗਾ, ਉਹ ਵੇਟ ਕਰੂਗਾ, ਉਹ ਦੇਖੂਗਾ ਕਿ ਇੱਥੇ ਕੋਈ ਕੈਂਡਲ ਤਾਂ ਫਾਰਮ ਨਹੀਂ ਹੋਈ, ਕੋਈ ਸਲੋ ਡਾਊਨ ਹੀ ਨਹੀਂ ਹੋਇਆ, ਕੈਂਡਲਾਂ ਵੀ ਵੱਡੀਆਂ ਵੱਡੀਆਂ ਫਾਰਮ ਹੋ ਰਹੀਆਂ, ਮੀਨਸ ਇਸ ਬ੍ਰੇਕਆਊਟ। ਸੋ ਇੱਥੇ ਆ ਕੇ ਉਹ ਸਲੋ ਡਾਊਨ ਹੋਣ ਲੱਗ ਪਏ। ਸੋ ਉਹਨੇ ਬ੍ਰੇਕਆਊਟ ਕਰਤਾ, ਸਲੋ ਡਾਊਨ ਹੋਣ ਲੱਗ ਪਏ and then done the reversal from there back। There you go। This is called fake breakout। ਮਤਲਬ ਜਿੱਥੇ ਉਹਨੇ ਟਰਾਈ ਟੂ ਉਹਨੂੰ ਦਿਖਾਲਿਆ ਕਿ ਅਸੀਂ ਬ੍ਰੇਕਆਊਟ ਕਰਨ ਲੱਗੇ ਆ ਪਰ ਉਹ ਬਾਹਲੀ ਦੂਰ ਨਹੀਂ ਗਈ ਪ੍ਰਾਈਸ and then ਉਹਨੇ ਨਵੀਂ ਰੈਜ਼ਿਸਟੈਂਸ ਇੱਥੇ ਫਾਰਮ ਕਰਕੇ then he just bounced down, ਥੱਲੇ ਆ ਗਏ। ਇੱਦਾਂ ਇੱਥੇ ਆ ਫੇਕ ਬ੍ਰੇਕਆਊਟ। ਠੀਕ ਹੈ। ਸੋ ਸਪੋਰਟ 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 ਸਪੋਰਟ। ਸੋ ਨੋਰਮਲੀ ਜਿਹੜਾ ਬ੍ਰੋਕ ਟ੍ਰੇਡਰ ਆ, ਸੋ ਜਿੱਦਾਂ ਮੈਂ ਤੁਹਾਨੂੰ ਹੁਣ ਦੱਸੀਆਂ ਹਰੇਕ ਚੀਜ਼, ਸੋ ਹਰੇਕ ਚਾਰਟ ਦੇ ਵਿੱਚ ਉਹ ਕਨਫਰਮੇਸ਼ਨ ਆ। ਸੋ ਆ ਜਦੋਂ ਕੈਂਡਲ ਬਣੀ ਆ ਦੇਖੋ ਇੱਥੇ, ਠੀਕ ਹੈ, ਸੋ ਆਪਾਂ ਨੂੰ ਇਹਦੀ ਵੇਟ ਕਰਨ ਤੋਂ ਬਾਅਦ ਦੂਜੀ ਜਾਂ ਤੀਜੀ ਕੈਂਡਲ ਦੀ ਵੇਟ ਕਰਨੀ ਪੈਣੀ ਆ। there you go buy। ਠੀਕ ਹੈ। ਜਦੋਂ ਆਹ ਕੈਂਡਲ ਖਤਮ ਹੋ ਗਈ, ਨੋਰਮਲੀ ਅਗਰੈਸਿਵ ਟ੍ਰੇਡਰ ਜਿਹੜੇ ਆ ਉਹ ਇਸ ਲੈਵਲ ਤੇ, ਕਿਉਂਕਿ ਆ ਸਪੋਰਟ ਸੀ, ਸੋ ਉਹਨੇ ਜਦੋਂ ਇੱਥੇ ਕੈਂਡਲ ਵੀ ਸਪੋਰਟ ਤੇ ਬਣੀ, ਥੋੜਾ ਜਿਹਾ ਬ੍ਰੇਕਆਊਟ ਹੋਇਆ ਦੈਟਸ ਓਕੇ, ਪਰ ਉਹਨੇ ਵਾਪਸ ਸਾਨੂੰ ਫਾਰਮ ਕਰਕੇ ਦੱਸਤੀ ਕਿ ਕੈਂਡਲ ਕੀ ਦਿਸ ਇਜ਼ engulfing and then ਉਸ ਤੋਂ ਬਾਅਦ ਉਹਨੇ ਦੂਜੀ ਕੈਂਡਲ ਦੀ ਵੇਟ ਕੀਤੀ, ਯੂ ਐਂਟਰ ਇਨ ਅ ਸੈਕੰਡ ਕੈਂਡਲ and then you go up। ਜਦ ਤੁਸੀਂ ਤੀਜੀ ਕੈਂਡਲ ਤੇ ਐਂਟਰ ਕਰ ਲਓ ਯੂ ਸਟਿਲ ਗੋ ਅਪ। ਸਟਾਪ ਲਾਸ ਕਿੱਥੇ ਲਾਉਣਾ ਆ? ਆਊਟਸਾਈਡ, ਜਿੱਥੇ ਉਹ ਪਹਿਲਾਂ ਰਿਵਰਸਲ ਹੋਇਆ ਆ ਉਹ ਤੋਂ ਵੀ ਥੱਲੇ ਜਾ ਕੇ। ਸੋ ਪ੍ਰੀਵੀਅਸ ਰੈਜ਼ਿਸਟੈਂਸ ਐਂਡ ਸਪੋਰਟ, ਇਹ ਉਹ ਏਰੀਆ ਆ ਜਿੱਥੇ ਪਹਿਲੀ ਸਪੋਰਟ ਜਾਂ ਰੈਜ਼ਿਸਟੈਂਸ ਆ, ਉਹ ਜਿਹੜੀ ਪਹਿਲੀ ਰੈਜ਼ਿਸਟੈਂਸ ਆ ਉਹ ਨਵੀਂ ਸਪੋਰਟ ਬਣ ਗਈ ਆ, ਜਾਂ ਪਹਿਲੀ ਸਪੋਰਟ ਆ ਉਹ ਨਵੀਂ ਰੈਜ਼ਿਸਟੈਂਸ ਬਣ ਗਈ ਆ। ਸੋ ਨੋਰਮਲੀ ਕੀ ਹੁੰਦਾ ਕਿ ਇੱਕ ਰੈਜ਼ਿਸਟੈਂਸ ਆ ਜਿੱਥੇ ਪ੍ਰਾਈਸ ਵਧੀ ਨਹੀਂ ਪਹਿਲਾਂ, ਪਰ ਹੁਣ ਇੱਕ ਵਾਰੀ ਵੱਧ ਗਈ ਆ, ਤਾਂ ਹੁਣ ਉਹ ਜਿਹੜੀ ਪ੍ਰਾਈਸ ਆ ਪਹਿਲੀ ਰੈਜ਼ਿਸਟੈਂਸ ਸੀਗੀ ਜਿੱਥੋਂ ਵੱਧਦੀ ਨਹੀਂ ਸੀ, ਹੁਣ ਉੱਥੋਂ ਘਟਦੀ ਨਹੀਂ ਪਈ। ਸੋ ਉੱਥੇ ਜਾ ਕੇ ਉਹ ਨਵੀਂ ਸਪੋਰਟ ਲਾਈਨ ਬਣ ਗਈ ਆ। ਠੀਕ ਹੈ। ਸੋ ਇਹ ਵੀ ਬਹੁਤ ਹੁੰਦਾ ਮੈਪਸ ਦੇ ਵਿੱਚ, ਇਹ ਵੀ ਚੀਜ਼ਾਂ ਤੁਹਾਨੂੰ ਪਤਾ ਹੋਣੀ ਚਾਹੀਦੀਆਂ ਕਿ ਇਹ ਪੁਰਾਣੀ ਸਪੋਰਟ ਆ ਪਰ ਹੁਣ ਇਹ ਨਵੀਂ ਰੈਜ਼ਿਸਟੈਂਸ ਬਣ ਗਈ ਆ, ਕਿ ਪਹਿਲਾਂ ਸਪੋਰਟ ਸੀਗੀ ਪਰ ਪ੍ਰਾਈਸ ਇੱਕ ਵਾਰੀ ਡਿੱਗ ਗਈ ਥੱਲੇ, ਹੁਣ ਉਹ ਤੋਂ ਵੱਧ ਹੀ ਨਹੀਂ ਪਈ ਉੱਪਰ ਨੂੰ, ਹੁਣ ਉਹ ਹਮੇਸ਼ਾ ਥੱਲੇ ਨੂੰ ਆਈ ਜਾ ਰਹੀ ਆ। ਸੋ ਇਸ ਕਰਕੇ ਇਹਨਾਂ ਨੂੰ ਸਪੋਟ ਕਰਨਾ ਦਿਸ ਇਜ਼ ਦ ਇੰਪੋਰਟੈਂਟ। ਠੀਕ ਹੈ।